And now, news takeaway. कनेक्ट FM 91.5 ਤੇ ਸਵੇਰ ਵਾਲੇ ਸ਼ੋਅ ਵਿੱਚ ਹੁਣ ਸਮਾਂ ਹੈ ਨਿਊਜ਼ ਟੇਕ ਅਵੇ ਸੈਗਮੈਂਟ ਦਾ। ਵਾਸੂ ਕੁਮਾਰ ਜੀ ਸਟੂਡੀਓ 'ਚ ਆ ਗਏ ਨੇ। ਵਾਸੂ ਜੀ ਗੁੱਡ ਮਾਰਨਿੰਗ। ਵਿਜੇ ਜੀ ਗੁੱਡ ਮਾਰਨਿੰਗ। ਕਨੈਕਟ ਨਾਲ ਕਨੈਕਟ ਹੋਏ ਸਾਰੇ ਸੁਣਨ ਵਾਲਿਆਂ ਨੂੰ ਵੀ ਗੁੱਡ ਮਾਰਨਿੰਗ। ਹੋਰ ਕੀ ਹਾਲ ਚਾਲ? ਬਹੁਤ ਵਧੀਆ, ਤੁਸੀਂ ਸੁਣਾਓ? ਵਧੀਆ ਵਾਸੂ ਜੀ, ਠੀਕ ਠਾਕ ਆ। 1 ਮਿਲੀਅਨ ਤੋਂ ਜ਼ਿਆਦਾ ਲੋਕਾਂ ਨੇ ਐਡਵਾਂਸ ਪੋਲਿੰਗ ਦੇ ਵਿੱਚ ਵੋਟ ਪਾਤੀ। ਮੈਂ ਵੀ ਪਾਤੀ। ਤੁਸੀਂ ਲੱਖਾਂ ਚੋਂ ਇੱਕ? ਮੈਨੂੰ ਪਹਿਲਾਂ ਹੀ ਪਤਾ। 2.25 ਲੱਖਾਂ ਚੋਂ ਇੱਕ। ਬੁੱਧਵਾਰ 2.25 ਲੱਖ ਨੇ ਵੋਟ ਪਾਈ। ਟੂ ਬੀ ਵੈਰੀ ਸਪੈਸੀਫਿਕ 2,23,000 ਜੀ, ਉਹਨਾਂ ਵਿੱਚੋਂ ਮੈਂ ਵੀ ਇੱਕ। ਇਹ ਸਭ ਤੋਂ ਵੱਧ ਟਰਨ ਆਊਟ ਹੈ ਔਨ ਐਨੀ ਸਿੰਗਲ ਐਡਵਾਂਸ ਵੋਟਿੰਗ ਡੇ। ਹਾਂਜੀ। ਅੱਛਾ, ਓਵਰਆਲ ਵੀ ਜੇ ਨੰਬਰ ਵੇਖਦੇ ਹਾਂ ਵਾਸੂ ਜੀ, ਜਿੰਨੀਆਂ ਇਸ ਵੇਲੇ ਸੂਬੇ ਦੇ ਵਿੱਚ ਟੋਟਲ ਰਜਿਸਟਰਡ ਵੋਟਾਂ ਨੇ 35 ਲੱਖ ਵੋਟਾਂ ਨੇ, ਜਸਟ ਓਵਰ 3.5 ਮਿਲੀਅਨ, ਤੇ ਉਹਦੇ ਵਿੱਚੋਂ ਤਕਰੀਬਨ 28% ਵੋਟਾਂ ਭੁਗਤਾਨ ਹੋ ਚੁੱਕਾ ਆਲਰੇਡੀ। ਸੋ ਜਿਹੜੇ 6 ਦਿਨ ਸੀ ਐਡਵਾਂਸ ਪੋਲਿੰਗ ਦੇ, 28% ਪੋਲਿੰਗ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਜਿਹੜਾ ਪਿਛਲਾ ਇਲੈਕਸ਼ਨ ਹੋਇਆ ਸੀ ਕੋਵਿਡ-19 ਦੌਰਾਨ 2020 ਦੇ ਵਿੱਚ, ਉਹਦੇ ਵਿੱਚ 19% ਪੋਲਿੰਗ ਹੋਈ ਸੀ ਐਡਵਾਂਸ ਪੋਲਿੰਗ ਦੇ ਵਿੱਚ। 6,70,000 ਵੋਟਾਂ ਉਦੋਂ ਪਈਆਂ ਸੀ। ਤੇ ਇਸ ਵਾਰ ਹੁਣ ਜਿਹੜੀਆਂ ਟੋਟਲ 10,01,331 ਵੋਟਾਂ ਪਈਆਂ ਨੇ ਟੋਟਲ ਜਿਹੜੇ 6 ਦਿਨਾਂ ਦੇ ਵਿੱਚ। ਜਿਹੜੀਆਂ ਵਾਸੂ ਜੀ ਕਈ ਵੈਨਕੂਵਰ ਆਈਲੈਂਡ ਤੇ ਰਾਈਡਿੰਗਸ ਨੇ, ਉੱਥੇ ਤਾਂ 37% ਵੀ ਵੋਟਰ ਟਰਨ ਆਊਟ ਰਿਹਾ ਐਡਵਾਂਸ ਪੋਲਿੰਗ 'ਚ। ਇਹ ਉਹ ਵਾਲੀਆਂ ਰਾਈਡਿੰਗਸ ਨੇ ਜਿਹੜੀਆਂ ਜਨਰਲੀ ਤੁਸੀਂ ਇਹ ਕਹਿ ਲਓ ਕਿ NDP ਦੀਆਂ ਸੇਫ ਸੀਟਾਂ ਨੇ, ਵੈਨਕੂਵਰ ਆਈਲੈਂਡ ਵਾਲੀਆਂ। ਹੁਣ ਜਿਹੜਾ ਰਿਕਾਰਡ ਵੋਟਰ ਟਰਨ ਆਊਟ ਹੈ, ਦੋਹੋਂ ਪਾਰਟੀਆਂ ਨਾ ਆਪੋ ਆਪਣੇ ਹਿਸਾਬ ਨਾਲ ਇਹਨੂੰ, ਜਾਂ ਜਿਹੜੇ ਸਮਰਥਕ ਨੇ, ਪਾਰਟੀਆਂ ਨਹੀਂ ਕਹਿ ਰਹੀਆਂ, ਪਰ ਜਿਹੜੇ ਸਮਰਥਕ ਨੇ ਆਪੋ ਆਪਣੇ ਹਿਸਾਬ ਨਾਲ ਉਹਨੂੰ ਇੰਟਰਪ੍ਰੇਟ ਕਰ ਰਹੇ ਨੇ। ਕਈਆਂ ਦਾ ਇਹ ਕਹਿਣਾ ਵੀ ਐਡਵਾਂਸ ਵੋਟਿੰਗ ਟਰਨ ਆਊਟ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਲੋਕਾਂ ਦਾ ਉਤਸ਼ਾਹ ਰਿਹਾ, ਉਹਦੇ ਪਿੱਛੇ ਇੱਕ ਸਭ ਤੋਂ ਵੱਡਾ ਫੈਕਟਰ ਇਹ ਆ ਕਿ ਲੋਕੀ ਤਬਦੀਲੀ ਚਾਹੁੰਦੇ ਨੇ। ਕਈਆਂ ਦਾ ਇਹ ਕਹਿਣਾ ਵੀ ਨਹੀਂ, ਇਹਦੇ ਕਰਕੇ ਲੋਕਾਂ ਨੂੰ ਹੁਣ ਮੋਟੀਵੇਸ਼ਨ ਇਸ ਕਹੇ ਵੀ ਸਟੇ ਦ ਕੋਰਸ, ਵੀ ਉਹ ਵਾਲੇ ਵੋਟਰ ਵੀ ਹੋ ਸਕਦੇ ਨੇ। ਪਰ ਜਿਹੜੇ ਇਹ ਕਹਿ ਲਓ ਨਿਊਟਰਲ ਓਬਜ਼ਰਵਰਸ ਨੇ, ਐਨਾਲਿਸਟਸ ਨੇ, ਉਹਨਾਂ ਦਾ ਇਹ ਕਹਿਣਾ ਵੀ ਐਤਕੀ ਇਲੈਕਸ਼ਨਸ BC ਵੱਲੋਂ, ਕਿਉਂਕਿ ਐਡਵਾਂਸ ਵੋਟਿੰਗ ਨੂੰ ਹੋਰ ਜ਼ਿਆਦਾ ਪਹੁੰਚਯੋਗ ਬਣਾ ਦਿੱਤਾ ਗਿਆ, ਜ਼ਿਆਦਾ ਸਟੇਸ਼ਨ ਸੀਗੇ ਐਡਵਾਂਸ ਪੋਲਿੰਗ ਵਾਸਤੇ, ਨੰਬਰ ਆਫ ਡੇਜ਼ ਵੀ ਜ਼ਿਆਦਾ ਸੀਗੇ। ਸੋ ਕਿਉਂਕਿ ਐਕਸੈਸਿਬਿਲਿਟੀ ਸੀਗੀ, ਇਸ ਕਰਕੇ ਇਹ ਜਿਹੜਾ ਵੋਟਰ ਟਰਨ ਆਊਟ ਹੈ ਇਹ ਜ਼ਿਆਦਾ ਰਿਹਾ। ਹੁਣ ਕੀ ਇਹ ਇਲੈਕਸ਼ਨ ਦੇ ਨਤੀਜਿਆਂ ਦਾ ਸੰਕੇਤ ਆ? ਉਹਦੇ ਬਾਰੇ ਹੁਣ ਜਿਹੜੀਆਂ ਕਿਆਸਰਾਈਆਂ ਦਾ ਦੌਰ ਹੈ ਇਹ ਵਾਸੂ ਜੀ ਕੱਲ੍ਹ ਸ਼ਾਮ ਨੂੰ ਖਤਮ ਹੋ ਜਾਣਾ, ਕਿਉਂਕਿ ਕੱਲ੍ਹ 8 ਵਜੇ ਤੋਂ ਲੈ ਕੇ ਸਵੇਰ ਦੇ 8 ਤੋਂ ਸ਼ਾਮ ਦੇ 8 ਵਜੇ ਤੱਕ ਵੋਟਾਂ ਪੈਣੀਆਂ, ਨਤੀਜੇ ਛੇਤੀ ਆ ਜਾਣੇ ਐਤਕੀ। ਸੋ ਕਹਿ ਰਹੇ ਨੇ ਕਿ ਇਸ ਵਾਰ ਇਲੈਕਸ਼ਨਸ BC ਦਾ ਟੀਚਾ ਇਹ ਹੈ ਕਿ ਐਟਲੀਸਟ ਅੱਧੀਆਂ ਵੋਟਾਂ ਅੱਧੇ ਘੰਟੇ ਦੇ ਵਿੱਚ ਹੀ ਗਿਣ ਲਈਆਂ ਜਾਣ। ਮਤਲਬ 8:30 ਵਜੇ ਤੱਕ ਅੱਧੀਆਂ ਵੋਟਾਂ ਤਾਂ ਕਹਿੰਦੇ ਸੀ ਗਿਣ ਲੈਣੀਆਂ, ਟੀਚਾ ਇਹ ਹੈ। ਤੇ ਉਮੀਦ ਕੀਤੀ ਜਾ ਰਹੀ ਹੈ ਕਿ 98% ਆਫ ਦਾ ਟੋਟਲ ਵੋਟਸ ਉਹ ਇਲੈਕਸ਼ਨ ਨਾਈਟ ਹੀ ਗਿਣ ਲਈਆਂ ਜਾਣ, ਤੇ ਜਿਹੜੇ ਨਤੀਜੇ ਨੇ ਉਹ ਤਕਰੀਬਨ 1 ਘੰਟੇ ਦੇ ਵਿੱਚ ਸਪਸ਼ਟ ਹੋ ਜਾਣ। ਤੇ ਸੋ ਮੈਨੂੰ ਲੱਗਦਾ ਕਿ 1-1.5 ਘੰਟੇ ਦੇ ਵਿੱਚ ਸਾਰੀ ਗੇਮ ਨਿਬੜ ਜਾਣੀ ਹੈ ਕੱਲ ਰਾਤ ਨੂੰ। ਸੋ 8 ਵਜੇ ਤੱਕ ਵੋਟਾਂ ਪੈਣੀਆਂ। ਸੋ 9:30 ਵਜੇ ਤੋਂ ਪਹਿਲਾਂ ਹੋ ਸਕਦਾ 9 ਵਜੇ ਦੇ ਨੇੜੇ ਤੇੜੇ ਹੀ ਸਥਿਤੀ ਕਾਫੀ ਕਲੀਅਰ ਹੋ ਜਾਏ। ਪਰ ਇਸ ਵਾਰ ਜਿੰਨੀਆਂ ਵੀ ਪੋਲਸ ਨੇ ਉਹ ਕਹਿ ਰਹੀਆਂ ਨੇ ਕਿ ਨਤੀਜੇ ਬੜੇ ਫਸਵੇਂ ਹੋਣੇ ਨੇ। ਇੱਥੇ ਆਉਣ ਲੱਗਾ ਸੀ। ਸੋ ਉਹ ਹੋ ਸਕਦਾ ਕਿ ਜਿਹੜਾ ਲਾਸਟ ਜਿਹੜੀ ਉਹ ਹੁੰਦਾ ਨਾ ਕਿ ਹੂ ਵਿਲ ਵਿਨ ਦ ਲਾਸਟ ਮਾਈਲ, ਉਹ ਜਿਹੜਾ ਹੈ ਕਿ ਹੋ ਸਕਦਾ ਵੀ ਥੋੜਾ ਜਿਹਾ ਟਾਈਮ ਲੱਗ ਜਾਏ। ਬਾਕੀ ਨਵੀਂ ਟੈਕਨੋਲੋਜੀ ਹੈ। ਜਿਹੜੀਆਂ ਅਖੀਰਲੀਆਂ 2% ਵੋਟਾਂ ਸੀ, 98% ਵੋਟਸ ਤਾਂ ਛੇਤੀ ਕਾਊਂਟ ਹੋ ਜਾਣੀਆਂ। ਉਹ ਹੋ ਸਕਦਾ ਕਿਤੇ ਜਿਹੜੀਆਂ 2% ਵੋਟਾਂ ਜਿਨ੍ਹਾਂ ਨੂੰ ਕਾਊਂਟ ਕਰਨ ਨੂੰ ਟਾਈਮ ਲੱਗਣਾ, ਦਾਰੋਮਦਾਰ ਕਿਤੇ ਉਹਨਾਂ ਦੇ ਹੱਥਾਂ 'ਚ ਨਾ ਰਹਿ ਜਾਵੇ। ਖਾਸ ਤੌਰ 'ਤੇ ਜਿਹੜੀਆਂ ਕਲੋਜ਼ਲੀ ਕੰਟੈਸਟਡ ਰੇਸਿਸ ਨੇ, ਜਿੱਥੇ ਜ਼ਿਆਦਾ ਫਸਵਾਂ ਮੁਕਾਬਲਾ, ਇਲੈਕਸ਼ਨਸ BC ਨੇ ਇਹ ਵੀ ਕਿਹਾ ਵੀ ਉੱਥੇ ਫਿਰ ਹੈਂਡ ਕਾਊਂਟਿੰਗ ਕਰਨੀ ਆ ਵੋਟਾਂ ਦੀ, ਟੂ ਮੇਕ ਸ਼ੋਰ ਕਿ ਕੋਈ ਵੀ ਵੋਟ ਕਿਸੇ ਵੀ ਹਿਸਾਬ ਨਾਲ ਕਿਤੇ ਉਰੇ ਪਰੇ ਨਾ ਹੋਵੇ। ਜਿਹੜੀ 2% ਰਹਿ ਜਾਣੀ ਹੈ, ਜਿਹੜੀ ਕਿ ਇਲੈਕਸ਼ਨ ਨਾਈਟ ਕਾਊਂਟ ਨਹੀਂ ਹੋਏਗੀ, ਉਹ ਮੋਸਟ ਲਾਈਕਲੀ ਜਿਹੜੀਆਂ ਮੇਲ ਇਨ ਬੈਲਟਸ ਨੇ ਤੇ ਹੋਰ ਚੀਜ਼ਾਂ, ਜਿਹੜੀਆਂ ਕੋਈ ਐਬਸੈਂਟੀ ਬੈਲਟਸ ਨੇ, ਉਹ ਰਹਿ ਜਾਣੀਆਂ ਥੋੜੀਆਂ ਜਿਹੀਆਂ। ਅਦਰਵਾਈਜ਼ ਉਹਨਾਂ ਦਾ ਵੀ ਇਸ ਵਾਰ ਪ੍ਰਬੰਧ ਕੀਤਾ। ਆਮ ਤੌਰ ਤੇ ਹੁੰਦਾ ਕੀ ਸੀ ਕਿ ਜਿਹੜੀਆਂ ਕਿਸੇ ਹੋਰ ਰਾਈਡਿੰਗ ਦੇ ਵਿੱਚ ਵੋਟਾਂ ਪਈਆਂ ਨੇ, ਮੇਲ ਇਨ ਬੈਲਟਸ, ਹੋਰ ਜਿਹੜੀਆਂ ਚੀਜ਼ਾਂ, ਉਹ 2 ਹਫ਼ਤੇ ਲੱਗ ਜਾਇਆ ਕਰਦੇ ਸੀ। ਅਸੀਂ 2017 ਦੇ ਵਿੱਚ ਦੇਖਿਆ ਜਿਹੜਾ ਅੰਤਿਮ, ਉਦੋਂ ਵੀ ਫਸਵਾਂ ਮੁਕਾਬਲਾ ਸੀ, ਉਦੋਂ ਤਾਂ ਬਹੁਤ ਹੀ ਟਾਈਟ ਰੇਸ ਸੀ। ਸੋ ਗ੍ਰੀਨ ਪਾਰਟੀ ਦੇ ਸਮਰਥਨ ਨਾਲ BC NDP ਦੀ ਮਾਈਨੋਰਿਟੀ ਗਵਰਨਮੈਂਟ ਬਣੀ ਸੀ। ਸੋ ਉਦੋਂ ਵੀ 2 ਹਫ਼ਤਿਆਂ ਬਾਅਦ ਸਪਸ਼ਟ ਹੋਈ ਸੀ ਪੂਰੀ ਸਿਚੁਏਸ਼ਨ ਕਿ ਅਸਲ ਮਾਮਲਾ ਕੀ ਹੈ, ਕਿਹਨੂੰ ਕਿੰਨੀਆਂ ਸੀਟਾਂ ਆਈਆਂ ਨੇ, ਕਿੰਨੇ % ਕਿਹਨੂੰ ਵੋਟ ਪਈ ਆ। ਸੋ ਪਰ ਇਸ ਵਾਰ ਕਹਿ ਰਹੇ ਨੇ ਸਿਸਟਮ ਨੂੰ ਕਾਫੀ ਇਲੈਕਟ੍ਰੋਨਿਕ ਬਣਾਇਆ, ਲੈਪਟਾਪਸ ਇਸਤੇਮਾਲ ਕੀਤੇ ਜਾਣਗੇ ਜਿਹੜੇ ਨੈਟਵਰਕਡ ਹੋਣਗੇ, ਪੇਪਰ ਲਿਸਟ ਜਿਹੜੀਆਂ ਨੇ ਉਹ ਪੇਪਰ ਦਾ ਇਸਤੇਮਾਲ ਘੱਟ ਹੋਏਗਾ, ਉਹਦੇ ਕਰਕੇ ਨਤੀਜੇ ਜਲਦੀ ਆ ਜਾਣਗੇ। ਲੈਟਸ ਹੋਪ ਕਿ ਜਿਹੜਾ ਨਵੀਂ ਟੈਕਨੋਲੋਜੀ ਹੈ ਸਹੀ ਕੰਮ ਕਰੇ। ਟੈਕਨੋਲੋਜੀ ਕਈ ਵਾਰੀ ਦਗਾ ਦੇ ਜਾਇਆ ਕਰਦੀ ਹੈ। ਆਈ ਡੋਂਟ ਵਾਂਟ ਜਿੰਕਸ ਐਨੀਥਿੰਗ, ਸੋ ਲੈਟਸ ਹੋਪ ਕਿ ਨਤੀਜੇ ਜਲਦੀ ਆ ਜਾਣ, ਸਾਡਾ ਵੀ ਕੰਮ ਸੌਖਾ ਹੋਏਗਾ। ਬਿਲਕੁਲ ਬਿਲਕੁਲ ਵਾਸੂ ਜੀ। ਅੱਛਾ, ਕੱਲ ਕਿਉਂਕਿ ਅਸੀਂ ਸ਼ਾਮੀ 7:30 ਵਜੇ ਤੋਂ ਇੱਕ ਸਪੈਸ਼ਲ ਇਲੈਕਸ਼ਨ ਕਵਰੇਜ ਬ੍ਰੌਡਕਾਸਟ ਕਰਨੀ ਆ। ਸੋ ਕੱਲ ਸ਼ਾਮੀ, ਸ਼ਨੀਵਾਰ ਸ਼ਾਮੀ 7:30 ਵਜੇ ਤੁਸੀਂ ਕਨੈਕਟ FM ਟਿਊਨ ਕਰ ਲੈਣਾ 91.5 ਤੇ, ਜਾਂ ਸਾਡੀ ਕਨੈਕਟ FM ਕੈਨੇਡਾ ਐਪ ਰਾਹੀਂ।
ਜਾਂ ਫਿਰ ਸਾਡਾ ਜਿਹੜਾ YouTube ਚੈਨਲ ਹੈ ਕਨੈਕਟ ਨਿਊਜ਼ ਰੂਮ, ਉਸ ਚੈਨਲ ਦਾ ਨਾਮ ਹੈ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਅਤੇ ਕੱਲ੍ਹ ਉੱਥੇ ਵੀ ਜਿਹੜਾ ਲਾਈਵ ਬ੍ਰੌਡਕਾਸਟ YouTube 'ਤੇ ਵੀ ਚੱਲੇਗਾ ਅਤੇ 7:30 ਵਜੇ ਤੋਂ ਅਸੀਂ ਗੱਲਬਾਤ ਸ਼ੁਰੂ ਕਰ ਲੈਣੀ ਆ। ਵੋਟਿੰਗ ਕੱਲ੍ਹ ਸਵੇਰੇ ਪੋਲਿੰਗ ਸਟੇਸ਼ਨ ਸਵੇਰੇ 8 ਵਜੇ ਖੁੱਲ੍ਹ ਜਾਣਗੇ, ਕੱਲ੍ਹ ਸ਼ਾਮੀ 8 ਵਜੇ ਤੱਕ ਵੋਟਿੰਗ ਚੱਲੇਗੀ। ਸੋ 12 ਆਵਰ ਵਿੰਡੋ ਆ ਅਤੇ ਉਸ ਤੋਂ ਬਾਅਦ ਫਿਰ ਲਾਈਕ ਯੂ ਸੈਡ ਕਿ ਛੇਤੀ ਹੀ ਜਿਹੜੀਆਂ ਛੋਟੀਆਂ ਰਾਈਡਿੰਗਸ ਨੇ ਵਾਸੂ ਜੀ, ਜਿੱਥੇ ਵੋਟਰਸ ਦੀ ਗਿਣਤੀ ਘੱਟ ਆ, ਉਹਨਾਂ ਦੇ ਰੁਝਾਨ 'ਤੇ ਹੋ ਸਕਦਾ ਨਤੀਜੇ ਵੀ ਪਹਿਲੇ 10-12 ਮਿੰਟਾਂ ਦੇ ਵਿੱਚ ਹੀ ਆ ਜਾਣ। ਵਿਦਿਨ ਦ ਫਸਟ ਹਾਫ ਐਨ ਆਵਰ ਹੋ ਸਕਦਾ ਕਿ ਅੱਧੀਆਂ ਤੋਂ ਵੀ ਵੱਧ ਰਾਈਡਿੰਗਸ ਸਾਡੇ ਕੋਲ ਰਿਜ਼ਲਟਸ ਆ ਜਾਣ। ਸੋ ਕਹਿੰਦੇ ਟਾਰਗੇਟ ਇਹੀ ਹੈ ਕਿ ਅੱਧੀਆਂ ਵੋਟਾਂ ਅੱਧੇ ਘੰਟੇ ਦੇ ਅੰਦਰ ਅੰਦਰ ਕਹਿੰਦੇ ਗਿਣ ਲੈਣੀਆਂ, ਐਟਲੀਸਟ ਹਾਫ ਆਫ ਦ ਬੈਲਟਸ, ਤੇ 1 ਘੰਟੇ ਦੇ ਅੰਦਰ ਅੰਦਰ ਨਤੀਜੇ ਆ ਜਾਣ ਸ਼ਾਇਦ। ਸੋ ਲੈਟਸ ਸੀ, ਪਹਿਲੀ ਵਾਰ ਹੋਣਾ ਹੈ। ਸੋ ਨਵਾਂ ਇੱਕ ਤਰੀਕਾ ਅਪਣਾਇਆ ਜਾ ਰਿਹਾ, ਟੈਕਨੋਲੋਜੀ ਅਡਾਪਟ ਕੀਤੀ ਜਾ ਰਹੀ ਹੈ। ਇੱਕ ਮੈਸੇਜ ਆਇਆ ਵਿਜੇ ਜੀ, ਪੁੱਛ ਰਹੇ ਨੇ ਸਾਡੇ ਲਿਸਨਰ, ਕਹਿੰਦੇ ਵੀ ਅੱਜ ਵੀ ਐਡਵਾਂਸ ਪੋਲਿੰਗ ਹੋ ਰਹੀ ਹੈ ਕਿ ਨਹੀਂ। ਕਹਿੰਦੇ ਮੇਅਰ ਜਾਬ ਜੀ ਦਾ ਮੈਸੇਜ ਹੈ। ਸੋ ਅੱਜ ਨਹੀਂ ਜੀ, 16 ਤਰੀਕ ਤੱਕ ਹੀ ਸੀ ਤੇ ਅਖੀਰਲਾ ਦਿਨ ਬੁੱਧਵਾਰ ਸੀ ਐਡਵਾਂਸ ਪੋਲਿੰਗ ਦਾ। ਤੇ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ ਵੀ ਐਡਵਾਂਸ ਪੋਲਿੰਗ ਦੇ 6 ਦਿਨ ਸੀ ਟੋਟਲ, ਉਹਨਾਂ ਵਿੱਚ 10 ਲੱਖ ਤੋਂ ਜ਼ਿਆਦਾ ਵੋਟਾਂ ਪੈ ਹਟੀਆਂ ਨੇ। ਹੁਣ ਤੁਹਾਡੇ ਕੋਲ ਕੱਲ ਦਾ ਮੌਕਾ ਹੈ, ਕੱਲ ਵੀ ਤੁਸੀਂ ਲੱਖਾਂ ਚੋਂ ਇੱਕ ਹੋ ਸਕਦੇ ਹੋ, ਮਤਲਬ ਏਦਾਂ ਦੀ ਗੱਲ ਨਹੀਂ ਜੇ। ਬਿਲਕੁਲ। ਤੇ ਅੱਛਾ, ਕੱਲ ਸਗੋਂ ਜ਼ਿਆਦਾ ਲੱਖ ਨੇ ਕਿਉਂਕਿ 1 ਮਿਲੀਅਨ ਐਡਵਾਂਸ ਵੋਟਰਸ ਨੇ ਜਿਹੜੀ 6 ਦਿਨ ਐਡਵਾਂਸ ਵੋਟਿੰਗ ਚੱਲੀ, ਉਹਦੇ ਵਿੱਚ ਆਪਣੀਆਂ ਵੋਟਾਂ ਦਾ ਭੁਗਤਾਨ ਕਰਤਾ ਹੋਇਆ। ਅਜੇ ਵੀ 2.5 ਮਿਲੀਅਨ ਰਜਿਸਟਰਡ ਵੋਟਰ ਪਿਆ। ਸੋ ਤੁਹਾਡੇ ਕੋਲ ਕੱਲ੍ਹ ਦਾ ਮੌਕਾ ਹੈ, ਕੱਲ੍ਹ ਵੋਟ ਜ਼ਰੂਰ ਪਾ ਕੇ ਆਇਓ। ਮੀਂਹ ਵਗੈਰਾ ਪੈਣਾ ਅਤੇ ਥੋੜ੍ਹੀ ਹਵਾ ਵਗੈਰਾ ਵੀ ਵਗਣੀ ਆ, ਪਰ ਕੋਈ ਚੱਕਰ ਨਹੀਂ, ਜਾ ਕੇ ਟਾਈਮ ਥੋੜ੍ਹਾ ਹੀ ਲੱਗਣਾ ਹੈ। ਐਤਕੀ ਸਿਸਟਮ ਕਾਫੀ ਐਫੀਸ਼ੀਐਂਟ ਆ, ਕਿੰਨਾ ਕੁ ਐਫੀਸ਼ੀਐਂਟ ਆ ਤੁਸੀਂ ਆਪ ਜਾ ਕੇ ਕੱਲ੍ਹ ਵੇਖਣਾ ਹੋ। ਅਤੇ 2020 ਦਾ ਜਿਹੜਾ ਇਲੈਕਸ਼ਨ ਹੋਇਆ ਸੀ, ਉਦੋਂ 54% ਪੋਲਿੰਗ ਹੋਈ ਸੀ, 53.86%। ਰਾਈਟ। ਤੇ ਇਸ ਵਾਰ ਅਜੇ ਤੱਕ ਐਡਵਾਂਸ ਪੋਲਸ ਦੇ ਵਿੱਚ 28% ਵੋਟ ਪਈ ਆ। ਤੇ ਸੋ ਉਸ ਤੋਂ ਪਿਛਲਾ ਜਿਹੜਾ 2017 ਵਾਲਾ ਇਲੈਕਸ਼ਨ ਸੀ, ਉਹਦੇ ਵਿੱਚ 61% ਪੋਲਿੰਗ ਹੋਈ ਸੀ। ਵੈਸੇ ਵਾਸੂ ਜੀ ਦੇਖੋ, ਕਈਆਂ ਦਾ ਇਹ ਮੰਨਣਾ ਕਿ ਜਿਹੜਾ 2020 ਵਾਲਾ ਇਲੈਕਸ਼ਨ ਸੀ ਨਾ, ਕਿਉਂਕਿ ਇੱਕ ਪੈਂਡੈਮਿਕ ਕਰਕੇ ਉਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਬੰਦਸ਼ਾਂ ਲੱਗੀਆਂ ਸੀ, ਹੈ ਨਾ, ਪਾਬੰਦੀਆਂ ਸੀ, ਵੀ ਉਹ ਨੋਰਮਲ ਐਨਵਾਇਰਨਮੈਂਟ ਦੇ ਵਿੱਚ ਹੋਈਆਂ ਚੋਣਾਂ ਨਹੀਂ ਸਨ। ਸੋ ਕਈਆਂ ਦਾ ਤਾਂ ਇਹ ਵੀ ਕਹਿਣਾ ਵੀ ਬੈਂਚਮਾਰਕ 2020 ਨੂੰ ਨਹੀਂ, 2017 ਨੂੰ ਬੈਂਚਮਾਰਕ ਮੰਨ ਕੇ ਚੱਲਣਾ ਚਾਹੀਦਾ। ਉਹਦੇ ਵਿੱਚ 61% ਪੋਲਿੰਗ ਹੋਈ ਸੀ ਤੇ ਦੈਟ ਸ਼ੁੱਡ ਬੀ ਦਾ ਬੈਂਚਮਾਰਕ ਕਿ ਅਸੀਂ ਉਹਨੂੰ ਬੀਟ ਕਰਨਾ ਇਸ ਵਾਰ। ਤੇ ਜੋ ਐਡਵਾਂਸ ਪੋਲਿੰਗ ਦੇ ਵਿੱਚ ਰੁਝਾਨ ਨਜ਼ਰ ਆਇਆ, ਲੱਗਦਾ ਹੈ ਕਿ ਵੀ ਆਰ ਔਨ ਕੋਰਸ ਟੂ ਬੀਟ ਦੈਟ। ਬਾਕੀ ਇਹ ਹੈ ਵੀ ਮੌਸਮ ਕੱਲ ਕਾਫੀ ਥੋੜਾ ਠੀਕ ਨਹੀਂ ਰਹਿਣਾ, ਮੀਂਹ ਕਾਫੀ ਪੈਣਾ ਐਟਮੋਸਫੇਰਿਕ ਰਿਵਰ ਕਰਕੇ, ਤੇ ਉਹਦੇ ਕਰਕੇ ਵੀ ਕਈ ਕਹਿ ਰਹੇ ਨੇ ਵੀ ਸ਼ਾਇਦ ਐਡਵਾਂਸ ਪੋਲਿੰਗ ਵਿੱਚ ਜ਼ਿਆਦਾ ਲੋਕਾਂ ਨੇ ਵੋਟ ਪਾਤੀ। ਸੋ ਦੇਖਦੇ ਹਾਂ। ਬਾਕੀ ਜੇ ਅਸੀਂ ਦੇਖੀਏ 2013 ਦੇ ਵਿੱਚ ਵੀ 57% ਹੀ ਵੋਟ ਹੋਈ ਸੀ, ਉਦੋਂ ਦਾ COVID-19 ਨਹੀਂ ਸੀ। ਤੇ ਉਸ ਤੋਂ ਪਹਿਲਾਂ 2009 ਦੇ ਵਿੱਚ 55% ਵੋਟ ਪਈ ਸੀ, 2005 ਦੇ ਵਿੱਚ 62%, 2001 ਦੇ ਵਿੱਚ 71% ਵੋਟ ਪਈ ਸੀ, ਤੇ ਉਸ ਤੋਂ ਪਹਿਲਾਂ 1996 ਦੇ ਵਿੱਚ 71.5%। ਸੋ ਉਹ ਜਿਹੜਾ ਨੰਬਰ ਆਪਾਂ ਬੀਟ ਨਹੀਂ ਮੈਨੂੰ ਲੱਗਦਾ ਕਰ ਪਾਵਾਂਗੇ। ਜੇ ਹੋ ਜਾਏ then it's 2001 ਕਿੰਨਾ ਸੀ? 71%। ਸੋ ਦੇਖੋ 2001 ਚੇਂਜ ਇਲੈਕਸ਼ਨ ਸੀ, ਉਦੋਂ ਤਬਦੀਲੀ ਆਈ, ਵੋਟਰ ਟਰਨਆਊਟ ਜ਼ਿਆਦਾ ਸੀ। 2000 ਫਿਰ ਉਸ ਤੋਂ ਬਾਅਦ ਚਲੋ ਉਤਾਰ ਚੜ੍ਹਾਅ ਆਉਂਦਾ ਰਿਹਾ ਨੰਬਰਸ ਦੇ ਵਿੱਚ। ਪਰ ਜੇ ਫਿਰ 2010 ਵਾਲਾ ਦਹਾਕਾ ਵੇਖੀਏ, 2017 ਚੇਂਜ ਇਲੈਕਸ਼ਨ ਰਿਹਾ ਵਾਸੂ ਜੀ। ਇੱਕ ਤਰ੍ਹਾਂ ਹੁਣ ਉਹਦੇ ਬਾਰੇ ਵੀ ਵਿਵਾਦ ਹੈ, ਕਈਆਂ ਦਾ ਕਹਿਣਾ ਵੀ ਚੇਂਜ ਇਲੈਕਸ਼ਨ ਨਹੀਂ ਸੀ ਕਿਉਂਕਿ ਸਭ ਤੋਂ ਜ਼ਿਆਦਾ ਵੋਟਾਂ ਤੇ BC ਲਿਬਰਲਸ ਨੂੰ ਹੀ ਪਈਆਂ ਸੀ, ਉਹਦੇ ਬਾਅਦ ਦੇ ਵਿੱਚ ਸੀਟਾਂ ਦੇ ਜੋੜ ਤੋੜ ਦੇ ਵਿੱਚ ਅਜਿਹੀ ਕਹਾਣੀ ਹੋ ਗਈ। ਹੁਣ ਇੱਥੇ WhatsApp 'ਤੇ ਵੀ ਕੁਝ ਮੈਸੇਜ ਆ ਰਹੇ ਨੇ ਕਿ ਜਿਹੜਾ ਐਡਵਾਂਸ ਵੋਟਰ ਟਰਨਆਊਟ ਦੇ ਵਿੱਚ ਇੰਨੀ ਜਿਹੜੀ ਹੈਵੀ ਵੋਟਿੰਗ ਹੋ ਜਾਂਦੀ ਆ, ਉਹ ਆਮ ਤੌਰ ਤੇ ਉਹ ਤਬਦੀਲੀ ਦਾ ਪ੍ਰਤੀਕ ਹੋਇਆ ਕਰਦਾ। ਹੁਣ ਕੀ ਜਿਹੜੀ ਇਹ ਕਹਿ ਲਓ ਇੱਕ ਬਿਲੀਫ ਆ, ਇਹ ਡਜ਼ ਇਟ ਹੋਲਡ ਟਰੂ, ਜਾਂ ਫਿਰ ਇਹ ਉਹੀ ਗੱਲ ਆ ਕਿ ਐਤਕੀ ਐਕਸੈਸਿਬਿਲਿਟੀ ਬਿਹਤਰ ਸੀ, ਇਸ ਕਰਕੇ ਲੋਕਾਂ ਨੇ ਵੋਟਾਂ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਪਾਈਆਂ ਨੇ ਐਡਵਾਂਸ ਦੇ ਵਿੱਚ। ਸੋ ਇਹ ਕੱਲ੍ਹ ਸ਼ਾਮ ਤੱਕ ਪਤਾ ਲੱਗ ਜਾਣਾ। ਸਿਫੋਲੋਜਿਸਟ ਜਿਹੜੇ ਨੇ ਆਮ ਤੌਰ ਤੇ ਕਹਿੰਦੇ ਨੇ ਜਦੋਂ ਵੋਟਰ ਟਰਨਆਊਟ ਜ਼ਿਆਦਾ ਹੋਵੇ ਉਹ ਤਬਦੀਲੀ ਦਾ ਨਿਸ਼ਾਨ ਹੁੰਦਾ। ਬਾਕੀ ਅਜੇ ਇਹ ਨਹੀਂ ਨਾ ਪਤਾ ਕਿ ਟੋਟਲ ਵੋਟਰ ਟਰਨਆਊਟ ਹੈ ਉਹ ਕੀ ਸੱਚੀ ਬਹੁਤ ਜ਼ਿਆਦਾ ਹੋਏਗਾ। ਐਡਵਾਂਸ ਪੋਲਿੰਗ ਦੇ ਵਿੱਚ ਤਾਂ ਰਿਹਾ ਕਿ ਜਿਹੜਾ ਟੋਟਲ ਵੋਟਰ ਟਰਨਆਊਟ ਹੈ ਉਹ ਵੀ 60% ਤੋਂ ਜ਼ਿਆਦਾ ਹੁੰਦਾ, 70% ਦੇ ਨੇੜੇ ਹੁੰਦਾ, ਫਿਰ ਕੁਝ ਕਿਹਾ ਜਾ ਸਕੇ। ਬਾਕੀ ਜਿੰਨੀ ਦੇਰ ਤੱਕ ਵੋਟਰ ਟਰਨਆਊਟ ਦਾ ਪਤਾ ਲੱਗਣਾ, ਉਨੀ ਦੇਰ ਤੱਕ ਨਤੀਜੇ ਹੀ ਆ ਜਾਣੇ। ਸੋ WhatsApp ਤੇ ਕੁਝ ਮੈਸੇਜ ਆ ਰਹੇ ਨੇ, ਕਹਿੰਦੇ ਤੁਸੀਂ ਹੋ ਸਕਦਾ ਪਹਿਲਾਂ ਹੀ ਦੱਸ ਰਹੇ ਨਤੀਜੇ ਕਦੋਂ, ਕੱਲ੍ਹ ਨੂੰ। ਸੋ ਯੈਸ, ਕੱਲ੍ਹ ਨੂੰ ਹੀ ਆ ਰਹੇ ਨੇ। ਕਈਆਂ ਨੂੰ ਨਾ ਜਿਨ੍ਹਾਂ ਦਾ ਹੋ ਸਕਦਾ ਕੈਨੇਡਾ 'ਚ ਪਹਿਲਾ ਇਲੈਕਸ਼ਨ ਹੋਵੇ, ਕਿਉਂਕਿ ਜਦੋਂ ਅਸੀਂ ਭਾਰਤ ਵਾਲੇ ਸਿਸਟਮ ਦੇ ਵਿੱਚ ਆਉਂਦੇ ਹਾਂ ਉੱਥੇ ਤਾਂ ਵੋਟਰਸ ਦੀ ਗਿਣਤੀ ਬਹੁਤ ਹੈ। ਇੱਥੇ ਜਿੰਨੀਆਂ ਕੁਝ ਰਾਈਡਿੰਗਸ ਦੇ ਵਿੱਚ MLA ਨੂੰ ਵੋਟਾਂ ਪੈਣੀਆਂ ਨੇ, ਟੋਟਲ ਜਿੰਨੀ ਵੋਟਿੰਗ ਉੱਥੇ ਪਿੰਡਾਂ ਦੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਕਈਆਂ ਪਿੰਡਾਂ ਦੇ ਵਿੱਚ ਉਹ ਤੋਂ ਜ਼ਿਆਦਾ ਵੋਟ ਪਈ ਆ।
ਸੋ ਇੱਥੇ ਨਤੀਜੇ ਨਾਲ ਦੀ ਨਾਲ ਆਉਣੇ ਸ਼ੁਰੂ ਹੋ ਜਾਂਦੇ ਨੇ ਜਸਟ ਬਿਕਾਜ਼ ਆਫ ਦ ਡੈਮੋਗ੍ਰਾਫਿਕ ਦੀ ਪਾਪੂਲੇਸ਼ਨ ਐਂਡ ਨਾਓ ਆਲਸੋ ਜਿਸ ਹਿਸਾਬ ਦੀ ਟੈਕਨੋਲੋਜੀ ਆ ਤੇ ਉਸ ਛੇਤੀ ਨਤੀਜੇ ਆ ਜਾਣੇ ਨੇ ਆਈ ਥਿੰਕ ਵਿਦਿਨ ਦ ਫਰਸਟ ਆਵਰ ਕਿਉਂਕਿ ਉੱਥੇ ਫੇਜ਼ਸ ਦੇ ਵਿੱਚ ਹੁੰਦੇ ਨੇ ਇਲੈਕਸ਼ਨ ਤੇ ਉਹ ਫੇਜ਼ਸ ਦੇ ਕਰਕੇ ਫਿਰ ਰਿਜ਼ਲਟਸ ਲੇਟ ਹੁੰਦੇ ਉੱਥੇ EVMs ਨੇ ਗਿਣਤੀ ਤਾਂ ਜਲਦੀ ਹੋ ਜਾਂਦੀ ਆ ਪਰ ਉਹਨਾਂ ਨੂੰ ਟੈਬੂਲੇਟ ਕਰਨ ਦੇ ਵਿੱਚ ਕਿਉਂਕਿ ਪਹਿਲੀ ਗੱਲ ਫੇਜ਼ਸ ਦੇ ਵਿੱਚ ਨੇ ਇਲੈਕਸ਼ਨਸ ਪੜਾਵਾਂ ਦੇ ਵਿੱਚ ਹੁੰਦੇ ਨੇ ਇਸ ਕਰਕੇ ਸਮਾਂ ਲੱਗ ਜਾਂਦਾ ਸੋ ਇੱਥੇ ਕੱਲ 8 ਵਜੇ ਪੋਲਿੰਗ ਬੰਦ ਹੋਣੀ ਆ ਤੇ ਵਿਦਿਨ ਦ ਨੈਕਸਟ ਆਵਰ ਹੋ ਸਕਦਾ ਮੋਸਟ ਲਾਈਕਲੀ ਕੱਲ ਰਾਤੀ 9 ਵਜੇ ਤੱਕ ਇਹ ਸਥਿਤੀ ਕਾਫੀ ਕਲੀਅਰ ਹੋ ਜਾਵੇ ਕਿ ਕਹਾਣੀ ਕਿਹੜੇ ਪਾਸੇ ਨੂੰ ਜਾ ਰਹੀ ਹੈ ਸਿਆਸੀ ਊਂਠ ਕਿਹੜੀ ਕਰਵਟ ਬੈਠ ਜਾਊਗਾ ਕੱਲ ਹੈਗਾ ਊਂਠ ਹੀ ਆ ਸਿਆਸਤ ਦੇ ਵਿੱਚ ਵੀ ਵਾਅਦਿਆਂ ਦੇ ਕਈ ਵਾਰੀ ਜਿਹੜੇ ਹਿਸਾਬ ਕਿਤਾਬ ਨੇ ਊਂਠ ਦੇ ਬੁੱਲ ਵਾਂਗੂ ਲਮਕੇ ਰਹਿੰਦੇ ਨੇ ਨਾ ਸੋ ਊਂਠ ਹੀ ਆ ਊਂਠ ਹੈ ਕਿ ਬੋਤਾ ਰੇਗਿਸਤਾਨ ਦਾ ਜਹਾਜ਼ ਮੈਨੂੰ ਰੇਗਿਸਤਾਨ ਤੋਂ ਗੱਲ 'ਚ ਇੱਕ ਸ਼ੇਰ ਚੇਤੇ ਆ ਗਿਆ ਉਹ ਕਹਿੰਦੇ ਵੀ ਨਦੀ ਸੁੱਕੀ ਨੂੰ ਪਾਣੀ ਹੁਣ ਤਾਂ ਪਾਣੀ ਬਖਸ਼ ਦੇ ਮੌਲਾ ਨਦੀ ਸੁੱਕੀ ਨੂੰ ਹੁਣ ਤਾਂ ਪਾਣੀ ਬਖਸ਼ ਦੇ ਮੌਲਾ ਮੁਸਾਫਰ ਰੇਤਿਆਂ ਦੇ ਨਾਲ ਚਿਹਰੇ ਧੋਣ ਲੱਗੇ ਨੇ ਸੋ ਹੁਣ ਇੱਥੇ ਵੀ ਇਲੈਕਸ਼ਨ ਦੇ ਵਿੱਚ ਹਿਸਾਬ ਇਹੀ ਆ ਕਿ ਜਿਹੜੇ ਵਾਅਦੇ ਪਾਣੀ ਤਾਂ ਮੌਲਾ ਨੇ ਬਖਸ਼ਤਾ ਕੱਲ ਬੜਾ ਮੀਂਹ ਪੈਣਾ ਪਰ ਜਿਹੜਾ ਵਾਅਦਿਆਂ ਦਾ ਮੀਂਹ ਪਿਛਲੇ 4 ਹਫ਼ਤਿਆਂ ਦੌਰਾਨ ਪਿਆ ਉਹ ਮੀਂਹ ਅਸਲ ਦੇ ਵਿੱਚ ਕੋਈ ਕਹਿ ਲਓ ਖੂਬਸੂਰਤ ਨਦੀ ਬਣ ਕੇ ਵਹੇ ਆਉਂਦੇ 4 ਸਾਲਾਂ ਦੇ ਵਿੱਚ ਸਰਕਾਰ ਜਿਹਦੀ ਵੀ ਆਵੇ ਸੋ ਦੈਟ ਲੋਕਾਂ ਦਾ ਜਿਹੜੇ ਕੰਮ ਨੇ ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਨੇ ਮੁਸ਼ਕਲਾਂ ਨੇ ਉਹ ਉਹਨਾਂ ਦਾ ਸਮਾਧਾਨ ਹੋ ਸਕੇ ਉਹ ਹੱਲ ਹੋ ਸਕੇ ਰੇਗਿਸਤਾਨ ਦੇ ਵਿੱਚ ਮ੍ਰਿਗ ਤ੍ਰਿਸ਼ਨਾ ਹੁੰਦੀ ਹੈ ਮਿਰਾਜ ਤੇ ਉਹ ਦਿਖਾਈ ਜਾ ਰਹੀ ਹੈ ਇਸ ਵੇਲੇ ਉਹ ਤਾਂ ਨਜ਼ਰ ਆ ਰਹੀ ਸਾਰਿਆਂ ਨੂੰ ਤੇ ਸਾਰੇ ਧਿਆਏ ਹੋਏ ਨੇ ਸੋ ਉਹ ਜਿਹੜੀ ਪਿਆਸ ਹੈ ਨਾ ਲੋਕਾਂ ਦੀ ਪਿਆਸ ਬੁਝੇਗੀ ਉਹ ਜ਼ਰੂਰੀ ਹੈ ਜੀ ਵਾਸੂ ਜੀ ਬ੍ਰੇਕ ਲੈ ਲਈਏ ਬੜੀਆਂ ਯਾਰ ਫਿਲਾਸਫੀਕਲ ਕਮਾਲ ਹੀ ਹੋ ਗਈ ਤੁਸੀਂ WhatsApp ਤੇ ਮੈਸੇਜ ਕਰਕੇ ਆਪਣੇ ਵੀ ਜਿਹੜੇ ਪ੍ਰਤੀਕਰਮ ਨੇ ਸਾਂਝੇ ਕਰ ਸਕਦੇ ਹੋ 6048070915 6048070915 ਵਾਸੂ ਜੀ ਗੱਲਬਾਤ ਆਪਾਂ ਜਿਹੜੀ ਸਾਰੀ ਤੋਰੀ ਹੋਈ ਯਾਰ ਮੈਂ ਕਹਿੰਦਾ ਲਾਈਨਾਂ ਖੋਲੀਏ ਸੁਣਨ ਵਾਲਿਆਂ ਦਾ ਵੀ ਇਸ ਵੇਲੇ ਕਾਫੀ ਰੁਝਾਨ ਹੈ ਦਿਲਚਸਪੀ ਆ ਇਸ ਚੀਜ਼ ਬਾਰੇ ਗੱਲਬਾਤ ਕਰਨ ਲਈ ਤੁਸੀਂ ਪਲੀਜ਼ ਹੁਣ ਟੈਲੀਫੋਨ ਲਾਈਨਾਂ ਸਾਡੀਆਂ ਖੁੱਲੀਆਂ ਨੇ 60480645610915 ਔਨ 에ਅਰ ਨੰਬਰ ਤੇ ਕਾਲ ਕਰਨੀ ਆ 6045610915 ਤੁਸੀਂ ਕੀ ਐਡਵਾਂਸ ਪੋਲਿੰਗ ਦੇ ਵਿੱਚ ਵੋਟ ਪਾਏ ਹੋ ਇੱਕ ਇਹ ਵੀ ਦੱਸਿਓ ਤੁਹਾਡੇ ਮੁਤਾਬਕ ਜਿਹੜੀ ਤੁਸੀਂ ਹੁਣੇ ਕੈਂਪੇਨ ਪਿਛਲੇ 4 ਹਫ਼ਤਿਆਂ ਤੋਂ ਸੁਣੀ ਹੈ ਵੇਖੀ ਹੈ ਤੁਹਾਡਾ ਉਹਦੇ ਬਾਰੇ ਤੁਹਾਡਾ ਕੀ ਐਨਾਲਿਸਿਸ ਆ ਤੁਹਾਡੀ ਕੀ ਅਸੈਸਮੈਂਟ ਹੈ ਜੇ ਤੁਸੀਂ ਚਾਹੋ ਦੱਸਣਾ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਜਾਂ ਪਾ ਚੁੱਕੇ ਹੋ ਦੈਟਸ ਟੋਟਲੀ ਅਪ ਟੂ ਯੂ that's not a question that we ask so ਇੱਕ ਤਾਂ ਇਹ ਚੀਜ਼ ਦੱਸਿਓ ਵੀ ਜੇ ਤੁਸੀਂ ਵੋਟ ਪਾਤੀ ਹੈ ਤੁਹਾਡਾ ਵੋਟ ਪਾਉਣ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਕਿਉਂਕਿ ਇਸ ਵਾਰ ਕਿਹਾ ਜਾ ਰਿਹਾ ਕਿ ਇਸ ਵਾਰ ਸਮਾਂ ਬੜਾ ਘੱਟ ਲੱਗ ਰਿਹਾ ਬੜਾ ਕਨਵੀਨੀਅੰਟ ਪ੍ਰੋਸੈਸ ਹੈ ਕੋਈ ਤੁਸੀਂ ਤਬਦੀਲੀ ਵੇਖੀ ਹੈ ਤੁਹਾਡਾ ਓਵਰਆਲ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ ਜੇ ਤੁਸੀਂ ਪਹਿਲੀ ਵਾਰ ਵੋਟ ਪਾਈ ਹੈ ਤੁਹਾਨੂੰ ਇੱਥੇ ਵੋਟ ਪਾ ਕੇ ਕਿਹੋ ਜਿਹਾ ਲੱਗਿਆ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕੱਲ ਕਿਹੜੀ ਪਾਰਟੀ ਜਿੱਤ ਰਹੀ ਹੈ ਜੇ ਤੁਸੀਂ ਦੱਸਣਾ ਚਾਹੋ ਤੇ ਤੁਸੀਂ ਕਾਲ ਕਰ ਸਕਦੇ ਹੋ 6045610915 6045610915 ਤੇ ਕੀ ਤੁਹਾਨੂੰ ਲੱਗਦਾ ਕਿ ਐਤਕੀ ਬੈਲੈਂਸ ਆਫ ਪਾਵਰ ਕਿਸੇ ਹੋਰ ਧਿਰ ਦੇ ਹੱਥ ਆ ਸਕਦਾ ਤੇ ਕੀ ਉਹ ਧਿਰ ਗ੍ਰੀਨ ਪਾਰਟੀ ਹੋਏਗੀ ਜਾਂ ਇੰਡੀਪੈਂਡੈਂਸ ਵੀ ਐਤਕੀ ਕੋਈ ਇੰਪੈਕਟ ਕਰ ਸਕਦੇ ਨੇ ਉਹ ਵੀ ਜ਼ਰੂਰ ਦੱਸਿਓ 6045610915 ਵਾਸੂ ਜੀ ਇੱਕ ਗੱਲ ਹੋਰ ਜ਼ਰੂਰੀ ਸਾਂਝੀ ਕਰ ਲਈਏ ਐਡਵਾਂਸ ਵੋਟਿੰਗ ਵਾਲੇ ਜਿਹੜੇ 6 ਦਿਨ ਸੀ ਉਹ ਤਾਂ ਪਰਸੋਂ ਅਖੀਰਲਾ ਦਿਨ ਸੀ ਪਰ ਅੱਜ ਵੀ ਜੇ ਤੁਸੀਂ ਵੋਟ ਪਾਉਣੀ ਹੋਵੇ ਇਫ ਯੂ ਬਿਜ਼ੀ ਟੁਮਾਰੋ ਤਾਂ ਜਿਹੜੇ ਵੀ ਰਾਈਡਿੰਗ ਦੇ ਵਿੱਚ ਤੁਸੀਂ ਹੈਗੇ ਹੋ ਉੱਥੋਂ ਦਾ ਜਿਹੜਾ ਡਿਸਟ੍ਰਿਕਟ ਇਲੈਕਟੋਰਲ ਆਫਿਸ ਹੈਗਾ ਉੱਥੇ ਅੱਜ ਸ਼ਾਮੀ 5 ਵਜੇ ਤੱਕ ਜਾ ਕੇ 9 ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਥੇ ਜਾ ਕੇ ਵੀ ਵੋਟਿੰਗ ਕੀਤੀ ਜਾ ਸਕਦੀ ਆ ਡਿਸਟ੍ਰਿਕਟ ਇਲੈਕਟੋਰਲ ਆਫਿਸਿਸ ਦੀ ਜਿਹੜੀ ਸੂਚੀ ਹੈਗੀ ਆ ਉਹ ਤੁਸੀਂ ਇਲੈਕਸ਼ਨਜ਼ BC ਦੀ ਵੈਬਸਾਈਟ ਤੇ ਜਾ ਕੇ ਵੇਖ ਸਕਦੇ ਹੋ ਸੋ ਉੱਥੇ ਜਾ ਕੇ ਤੁਸੀਂ ਚੈੱਕ ਕਰ ਲੈਣਾ ਪਰ ਅੱਜ ਸਵੇਰੇ 9 ਤੋਂ ਲੈ ਕੇ ਸ਼ਾਮੀ 5 ਵਜੇ ਦੇ ਵਿਚਕਾਰ ਡਿਸਟ੍ਰਿਕਟ ਇਲੈਕਟੋਰਲ ਆਫਿਸਿਸ ਤੇ ਜਾ ਕੇ ਤੁਸੀਂ ਵੋਟ ਕਰ ਸਕਦੇ ਹੋ ਇਹ ਜਿਹੜੀ ਸੁਵਿਧਾ ਮੇਰੇ ਖਿਆਲ 21 ਸਤੰਬਰ ਤੋਂ ਹੀ ਸ਼ੁਰੂ 21 ਸਤੰਬਰ ਤੋਂ ਸ਼ੁਰੂ ਹੋਈ ਹੈ ਯੈਸ ਹੁਣ ਵਾਸੂ ਜੀ ਸਾਡੇ ਪਹਿਲੇ ਕਾਲਰ ਸਾਡੇ ਨਾਲ ਜੁੜ ਰਹੇ ਨੇ ਹਰਪ੍ਰੀਤ ਜੀ ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ ਕੀ ਕਹਿਣਾ ਚਾਹੋਗੇ? ਵਧੀਆ ਭਾਈ ਤੁਹਾਨੂੰ ਸੁਣੀਦਾ ਰੋਜ਼ ਆ ਪਰ ਮੈਂ ਅੱਜ ਫੋਨ ਲਾਈ ਦਿੰਦੇ ਆ ਜੀ ਬਹੁਤ ਵਧੀਆ ਲਿਸਨਰ ਅਸੀਂ ਜੀ ਤੁਹਾਨੂੰ ਰੋਜ਼ ਸੁਣਦੇ ਆ ਬਹੁਤ ਮਿਹਰਬਾਨੀ ਸੱਚੀ ਤੁਸੀਂ ਬਹੁਤ ਵਧੀਆ ਲਿਸਨਰ ਤੁਹਾਡਾ ਸਵਾਗਤ ਹੈ ਕੀ ਕਹਿਣਾ ਚਾਹੋਗੇ? ਧੰਨਵਾਦ ਜੀ ਭਾਜੀ ਮੈਂ ਜਿੱਦਾਂ ਨਾ ਮੈਂ ਵੀ 2 ਦਿਨ ਪਹਿਲਾਂ ਐਡਵਾਂਸ ਵੋਟ ਪਾਤੀ ਜੀ ਜਿਹੜਾ ਆਪਣੇ ਹੋਮ ਡਿਪੋ ਨੇੜੇ ਨੌਸਰੀ ਦੇ ਨਵਾਂ ਬਣਿਆ ਆਈ ਸੈਂਟਰ ਤੇ ਬਹੁਤ ਵਧੀਆ ਐਕਸਪੀਰੀਅੰਸ ਸੀ ਕੋਈ ਜ਼ਿਆਦਾ ਰਸ਼ ਨਹੀਂ ਸੀ ਈਜ਼ੀ ਵੋਟ ਪੈ ਗਈ ਉੱਥੇ ਤੇ ਬਾਕੀ ਏਦਾਂ ਜੀ ਚਲੋ ਜੇ ਤੁਸੀਂ ਕਹਿੰਦੇ 10 ਦਿਨ ਆਪਾਂ ਐਤਕੀ ਸਾਰੇ ਬੰਦੇ ਚੇਂਜ ਚਾਹੁੰਦੇ ਆ ਜੀ ਮੈਂ ਤਾਂ ਕੰਜ਼ਰਵੇਟਿਵ ਪਾਰਟੀ ਨੂੰ ਵੋਟ ਪਾਈ ਆ ਜੀ ਤੇ ਜਿੱਦਾਂ ਤੁਸੀਂ ਦੱਸਿਆ ਨਾ ਵੀ ਪਿਛਲੇ 4 ਹਫ਼ਤਿਆਂ 'ਚ ਬੜੇ ਵਾਅਦੇ ਸਮੁੰਦਰ ਦੀਆਂ ਝੜੀਆਂ ਉੱਦਾਂ ਸਮੁੰਦਰ ਵਾਂਗੂ ਕੰਮ ਹੋਵੇ ਸੋ ਅਸੀਂ ਅਸੀਂ ਵੀ ਏਦਾਂ ਹੀ ਪਾਏ ਆ ਜੀ ਵੀ ਚਲੋ ਜੇ ਚੇਂਜ ਲਿਆਉਣੀ ਚਾਹੀਦੀ ਆ ਜੀ ਤੇ ਉੱਧਰਲੀ ਪਾਰਟੀ ਨੂੰ ਵੋਟ ਪਾਈ ਆ ਜੀ ਕੰਜ਼ਰਵੇਟਿਵ ਪਾਰਟੀ ਨੂੰ ਮਿਹਰਬਾਨੀ ਹਰਪ੍ਰੀਤ ਜੀ ਥੈਂਕ ਯੂ ਫॉर योर ਕਾਲ ਤੇ ਕਾਲ ਕਰਦੇ ਰਿਹਾ ਕਰੋ ਜੀ ਜੀ ਮਿਹਰਬਾਨੀ ਸਾਡੇ ਅਗਲੇ ਕਾਲਰ ਨੇ ਹਨੀ ਜੀ ਗੁੱਡ ਮਾਰਨਿੰਗ
ਗੁੱਡ ਮਾਰਨਿੰਗ ਭਾਜੀ ਦੋਨਾਂ ਨੂੰ ਜੀ। ਗੁੱਡ ਮਾਰਨਿੰਗ ਜੀ। ਭਾਜੀ ਆ ਕੱਲੂ ਵੋਟ ਪੈ ਜਾਣੀ ਆ ਕੰਜ਼ਰਵੇਟਿਵ ਨੂੰ। ਅੱਛਾ ਜੀ। ਅੱਛਾ, ਹੋਰ ਕਿੱਥੇ ਲਾਣੀ ਆ? ਕੰਜ਼ਰਵੇਟਿਵ ਨੂੰ ਲਾਣੀ ਆ। ਤੇ ਭਾਜੀ ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਸੀ, ਤੇ ਉਹ ਰਾਤੀ ਨਾ ਕੱਲ ਜਿਮ ਸੀਗਾ ਮੈਂ, ਤੇ ਭਾਜੀ ਉਹ ਜਿਮ ਦੇ ਵਿੱਚ ਨਾ ਕੱਲ ਮੁੰਡੇ ਦੇ ਨਾ ਹੱਥ ਵੱਢਿਆ ਗਿਆ। ਭਾਜੀ ਮੈਂ ਚਲੋ ਇਹ ਕੋਈ ਸੀਰੀਅਸ ਗੱਲ ਹੋਏਗੀ, ਮੈਂ ਸਮਝਦਾ ਤੁਹਾਡੀ ਗੱਲ, ਪਰ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰ ਰਹੇ ਹਾਂ ਪਲੀਜ਼, ਕਿਉਂਕਿ ਬਾਕੀ ਕਾਲਰਸ ਵੀ ਵੇਟ ਕਰ ਰਹੇ ਨੇ, ਜਿਹੜਾ ਵੀ ਕੋਈ ਹੋਰ ਇਸ਼ੂ ਹੈ ਤੁਸੀਂ ਪਲੀਜ਼ ਬਾਅਦ ਦੇ ਵਿੱਚ ਪ੍ਰੋਗਰਾਮ ਤੋਂ ਬਾਅਦ ਕਾਲ ਕਰਕੇ ਜਾਂ WhatsApp ਤੇ ਤੁਸੀਂ ਇੱਕ ਵੌਇਸ ਨੋਟ ਭੇਜ ਦੇਣਾ, ਅਸੀਂ ਤੁਹਾਡੀ ਉਹ ਗੱਲ ਸੁਣ ਲਵਾਂਗੇ। ਹਜੇ ਜਿਹੜਾ ਵਿਸ਼ਾ ਹੈ ਉੱਤੇ ਅਸੀਂ ਧਿਆਨ ਕੇਂਦਰਿਤ ਕਰੀਏ। ਹਨੀ ਜੀ ਸਾਡੇ ਰੈਗੂਲਰ ਲਿਸਨਰ ਨੇ ਤੇ ਮੈਨੂੰ ਲੱਗਿਆ ਸ਼ਾਮ ਨੂੰ ਇਦਾਂ ਗੱਲ ਕਰਦੇ, ਸਵੇਰੇ ਵੀ ਇਦਾਂ ਹੀ ਗੱਲ ਕਰਦੇ। ਠੀਕ ਹੈ ਹਨੀ ਜੀ, WhatsApp ਤੇ ਮੈਸੇਜ ਭੇਜ ਦੇਣਾ ਜੀ ਪਲੀਜ਼। ਹੈ ਥੈਂਕ ਯੂ। ਸਾਡੇ ਅਗਲੇ ਕਾਲਰ ਨੇ ਰਣਬੀਰ ਜੀ। ਰਣਬੀਰ ਜੀ ਸਤਿ ਸ਼੍ਰੀ ਅਕਾਲ। ਹੈਲੋ ਜੀ, ਗੁੱਡ ਮਾਰਨਿੰਗ ਜੀ। ਗੁੱਡ ਮਾਰਨਿੰਗ ਜੀ। ਵਿਜੇ ਜੀ ਅੱਜ ਸਗੋਂ ਸਾਡੇ ਪ੍ਰੀਮੀਅਰ ਹੋਣਾ ਨੇ ਵੀ ਆਉਣਾ, ਮੈਂ ਲਾਈਕ ਕਰਾਂਗਾ, ਤੁਸੀਂ ਉਹਨਾਂ ਨੇ ਕੁਐਸਚਨ ਕਰੋ ਕਿ ਸਾਡੇ ਪ੍ਰੀਮੀਅਰ ਨੇ ਅੱਜ ਤੱਕ ਕਦੀ ਇਹ ਨਹੀਂ ਕਿਹਾ ਕਿ ਡਰੱਗ ਜਿਹੜੀ ਹੈ ਬਹੁਤ ਮਾੜੀ ਚੀਜ਼ ਹੈ, ਇਹ ਘਰ ਤਬਾਹ ਕਰ ਦਿੰਦੀ ਹੈ, ਪਲੀਜ਼ ਡਰੱਗ ਤੋਂ ਪਰੇ ਰਹੋ। ਇਹ ਇਸ ਚੀਜ਼ ਤੇ ਜ਼ੋਰ ਦਿੰਦੇ ਨੇ ਕਿ ਡਰੱਗ ਦੇ ਲਈ ਅਸੀਂ ਸੇਫ ਸਪਲਾਈ ਜਿਹੜੀ ਆ ਉੱਥੇ ਖੋਲੀ ਜਾਓ। ਸੋ ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਪ੍ਰੀਮੀਅਰ ਸਾਹਿਬ ਕਹਿੰਦੇ ਆ ਕਿ ਡਰੱਗ ਖਾਓ ਪਰ ਸੇਫ ਜਿਹੜੀ ਹੈ ਪਿਓਰ ਡਰੱਗ ਜਿਹੜੀ ਆ ਉਹ ਖਾਓ। ਕਿੰਨੇ ਦੁੱਖ ਦੀ ਗੱਲ ਹੈ ਕਿ ਕਦੀ ਇਹਨਾਂ ਨੇ ਆ ਕੇ ਟੀਵੀ ਦੇ ਉੱਪਰ ਇਹ ਨਹੀਂ ਕਿਹਾ ਕਿ ਪਲੀਜ਼ ਡਰੱਗ ਨਾ ਖਾਓ, ਡਰੱਗ ਨਾਲ ਘਰ ਤਬਾਹ ਹੋ ਜਾਂਦੇ ਨੇ, ਫਲਾਣ ਹੋ ਜਾਂਦਾ। ਸੋ ਦੂਸਰੀ ਚੀਜ਼ ਮੈਂ ਕਹਾਂਗਾ ਕਿ ਉਹਨਾਂ ਨੂੰ ਇਹ ਕੁਐਸਚਨ ਪੁੱਛਿਆ ਜਾਏ, ਤੁਹਾਨੂੰ ਪਤਾ ਹੈ ਹੁਣ ਵਿਜੇ ਜੀ ਡਰੱਗ ਲਿਬਰੇਸ਼ਨ ਫਰੰਟ ਹਾਂਜੀ ਗਰੁੱਪ ਜਿਹੜਾ ਉਹਨਾਂ ਨੇ ਕੋਰਟ ਚੈਲੰਜ ਕੀਤਾ ਪਰਸੋਂ ਜੀ, ਕੋਰਟ ਚੈਲੰਜ ਕੀਤਾ ਹਾਂਜੀ। ਇਹ ਦੇਖੋ ਇਹਦੇ ਪਿੱਛੇ ਉਹ ਆਦਮੀ ਡਰੱਗ ਨੂੰ ਇਹ ਟੈਸਟ ਕਰਾਉਂਦੇ ਸੀ ਕਿ ਪਿਓਰ ਹੈ, ਉਹ ਫਿਰ ਉਸ ਨੂੰ ਵੇਚਦੇ ਸੀ ਡਰੱਗ। ਸੋ ਇਸ ਦੇ ਪਿੱਛੇ ਵੀ ਇਹ ਚੀਜ਼ ਜੇ ਦੇਖੋ ਤੇ ਇਹ ਪਤਾ ਚੱਲਦਾ ਕਿ ਜਿਹੜੀ ਗੌਰਮੈਂਟ ਹੈ ਪਿਓਰ ਡਰੱਗ ਦੇਣ ਦੇ ਹੱਕ ਦੇ ਵਿੱਚ ਸੀਗੀ, ਇਹ ਨਾ ਕਿ ਰੋਕਣ ਦੇ ਹੱਕ ਦੇ ਵਿੱਚ ਸੀ। ਉਸ ਬੰਦਿਆਂ ਨੂੰ ਫਿਰ ਪੁਲਿਸ ਨੇ ਜਦੋਂ ਇਹਨਾਂ ਨੇ ਯੂ ਟਰਨ ਲਿਆ ਤਾਂ ਉਹਨਾਂ ਨੇ ਪੁਲਿਸ ਨੇ ਜਾ ਕੇ ਉਹਨਾਂ ਨੂੰ ਚਾਰਜ ਕਰ ਲਿਆ। ਪੁਲਿਸ ਨੇ ਚਾਰਜ ਕਰ ਲਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਤੇ ਇਹ ਗੌਰਮੈਂਟ ਪੈਸੇ ਦਿੰਦੀ ਹੁੰਦੀ ਸੀ। ਦੇਖੋ ਸਾਡੀ ਟੈਕਸ ਮਨੀ ਇਹ ਗੌਰਮੈਂਟ ਉਹਨਾਂ ਨੂੰ $1 ਲੱਖ ਦਿੰਦੀ ਹੁੰਦੀ ਸੀ। ਹਾਂਜੀ, ਸੋ ਇਹ ਪ੍ਰੀਮੀਅਰ ਸਾਹਿਬ ਨੂੰ ਪੁੱਛਿਓ ਵੀ ਤੁਸੀਂ ਡਰੱਗ ਵੇਚਣ ਵਾਲਿਆਂ ਨੂੰ $1 ਲੱਖ ਟੈਕਸ ਪੇਅਰ ਦੀ ਮਨੀ ਕਿਉਂ ਦਿੱਤੀ, ਔਰ ਉਹਨਾਂ ਨੇ ਇਸ ਚੀਜ਼ ਦਾ ਆਬਜੈਕਸ਼ਨ ਉਠਾਇਆ। ਸੋ ਤੁਸੀਂ ਦੇਖ ਲਓ ਇਹਨਾਂ ਹਾਲਾਤਾਂ ਦੇ ਵਿੱਚ ਸਾਰਾ ਜੋ ਪ੍ਰੋਵਿੰਸ ਦੇ ਵਿੱਚ ਬੁਰਾ ਹਾਲ ਹੋਇਆ ਉਹਦਾ ਮੇਨ ਰੀਜ਼ਨ ਰੂਟ ਕਾਜ਼ ਡਰੱਗ ਹੈ, ਔਰ ਜਿਹੜੇ ਡਰੱਗ ਨੂੰ ਸਾਡੇ ਪ੍ਰੀਮੀਅਰ ਸਾਹਿਬ ਸਪੋਰਟ ਕਰਦੇ ਨੇ। ਤੁਸੀਂ ਵੋਟ ਪਾਤੀ ਜੀ? ਤੁਸੀਂ ਵੋਟ ਪਾਈ ਰਣਵੀਰ ਜੀ? ਹਾਂਜੀ ਵੋਟ ਪਾ ਦਿੱਤੀ ਜੀ। ਹੁਣ ਤੁਹਾਨੂੰ ਪਤਾ ਹੀ ਕਿਹਨੂੰ ਪਾਈ ਹੋਣੀ ਹੈ ਫਿਰ ਵੋਟ ਮੈਂ ਪਾ ਦਿੱਤੀ ਹੈ ਜੀ। ਤੇ ਵੋਟ ਜਿਹੜੀ ਹੈ ਇੰਨੀ ਜਿਹੜੀ ਜ਼ਿਆਦਾ ਪੈ ਰਹੀ ਹੈ ਵੋਟ, ਉਹਦਾ ਰੀਜ਼ਨ ਹੀ ਇਹ ਹੈ ਕਿ ਫॉर ए ਚੇਂਜ। ਹਰ ਬੰਦਾ ਕਹਿੰਦਾ ਫॉर ए ਚੇਂਜ। ਪੀਪਲ ਆਰ ਫੈਡ ਅਪ ਫਰਮ ਡਰੱਗ ਇਜ਼ ਦਾ ਰੂਟ ਕਾਜ਼ ਆਫ ਆਲ ਦਾ ਪ੍ਰੋਬਲਮ। ਹਸਪੀਟਲ ਜਿਹੜੇ ਨੇ ਉਹ ਫੇਲ ਹੋਏ, ਉਹਨਾਂ ਵਿੱਚ ਕਿੰਨੇ ਡਰੱਗ ਵਾਲੇ ਜਾ ਰਹੇ ਨੇ, ਹਸਪੀਟਲਾਂ ਦੇ ਵਿੱਚ ਲੋਕਰਾਂ ਦੇ ਵਿੱਚ ਡਰੱਗ ਰੱਖੀ ਜਾ ਰਹੀ ਹੈ। ਤੁਸੀਂ ਦੱਸੋ ਕਿਹੜਾ ਸਾਈਨ ਆ ਜਿਹੜਾ ਸ਼ੋਅ ਨਹੀਂ ਕਰਦਾ ਕਿ ਸਾਡੇ ਪ੍ਰੀਮੀਅਰ ਡਰੱਗ ਦੇ ਅਗੇਂਸਟ ਨਹੀਂ, ਇਹ ਪਿਓਰ ਡਰੱਗ ਲੋਕਾਂ ਨੂੰ ਮੰਨਣਾ ਚਾਹੁੰਦੇ, ਡਰੱਗ ਨਾਲ ਤਬਾਹੀ ਹੋ ਰਹੀ ਹੈ। ਮਿਹਰਬਾਨੀ ਰਣਵੀਰ ਜੀ, ਥੈਂਕ ਯੂ। ਆਈ ਥਿੰਕ ਵੀਵ ਗਾਟ ਯੂਰ ਪੁਆਇੰਟ। ਮੈਂ ਦੋ ਚੀਜ਼ਾਂ ਇੱਥੇ ਕਹਿਣੀਆਂ ਚਾਹਾਂਗਾ। ਕਈ ਵਾਰੀ ਤੁਸੀਂ ਦੇਖੋ ਸਰਕਾਰ ਦੀ ਪਹਿਲਾਂ ਹਾਰਮ ਰਿਡਕਸ਼ਨ ਦੀ ਪਾਲਿਸੀ ਰਹੀ ਕਲੀਅਰ ਨਹੀਂ, ਉਹ ਸਟਾਂਸ ਰਿਹਾ। ਇਲੈਕਸ਼ਨ ਤੋਂ ਕਈ ਮਹੀਨੇ ਪਹਿਲਾਂ ਜਦੋਂ ਵੇਖਿਆ ਉਹ ਜਿਹੜੀ ਇੱਕ ਪਾਇਲਟ ਪ੍ਰੋਜੈਕਟ ਲਾਂਚ ਕੀਤਾ ਗਿਆ ਸੀ 36 ਮਹੀਨਿਆਂ ਦਾ ਅਬਾਊਟ ਦ ਡਰੱਗ ਡੀਕ੍ਰਿਮੀਨਲਾਈਜੇਸ਼ਨ, ਉਹਨੂੰ ਫਿਰ ਉੱਤੇ ਯੂ ਟਰਨ ਲਿਆ ਗਿਆ। ਉੱਤੇ ਬਹੁਤ ਜ਼ਿਆਦਾ ਸਵਾਲ ਜਵਾਬ ਹੋਏ, ਉੱਤੇ ਜ਼ਿਆਦਾ ਬੜੇ ਤਿੱਖੇ ਸਵਾਲ ਵੀ ਪੁੱਛੇ ਗਏ ਨੇ ਪ੍ਰੀਮੀਅਰ ਨੂੰ ਤੇ ਜਿਹੜੇ ਬਾਕੀ NDP ਨਾਲ ਸੰਬੰਧਿਤ ਮੈਂਬਰ ਨੇ ਉਹਨਾਂ ਨੂੰ ਵੀ, ਤੁਸੀਂ ਜਾਣਦੇ ਹੋ ਜਿਹੜੇ ਰੈਗੂਲਰਲੀ ਪ੍ਰੋਗਰਾਮ ਸੁਣਦੇ ਨੇ। ਦੂਜੀ ਗੱਲ ਇਹ ਜਿਹੜੀ ਰਣਵੀਰ ਜੀ ਨੇ ਕਹੀ ਨਾ ਵੀ ਉਹਨਾਂ ਨੇ ਕਦੀ ਸਿੱਧੇ ਤੌਰ ਤੇ ਆ ਕੇ ਇਹ ਨਹੀਂ ਕਿਹਾ ਵੀ ਡਰੱਗਸ ਨਾ ਲਓ। ਪ੍ਰੀਮੀਅਰ ਨੇ ਕਦੇ ਸਿੱਧੇ ਤੌਰ ਤੇ ਆ ਕੇ ਇੱਦਾਂ ਵੀ ਨਹੀਂ ਕਿਹਾ ਵੀ ਡਰੱਗਸ ਲੈ ਲਓ, ਖੁੱਲ੍ਹੇ ਖਲਵਾੜੇ ਸਾਰਿਆਂ ਵਾਸਤੇ ਨੇ। ਕਈ ਵਾਰੀ ਇਹ ਮੈਂ ਸਿਰਫ ਇੱਕ ਜਨਰਲ ਗੱਲ ਕਰਨੀ ਚਾਹੁੰਦਾ ਵਾਸੂ ਜੀ, ਕਈ ਵਾਰੀ ਕਿਸੇ ਸੰਦਰਭ ਦੇ ਵਿੱਚ ਅਸੀਂ ਕੋਈ ਮੈਸੇਜ ਜਿਹੜੇ ਲਫ਼ਜ਼ ਐਗਜ਼ੈਕਟਲੀ ਸਾਡੇ ਮਨ ਦੇ ਵਿੱਚ ਹੁੰਦੇ ਨੇ, ਕਈ ਵਾਰ ਹੁੰਦਾ ਉਹ ਐਗਜ਼ੈਕਟ ਲਫ਼ਜ਼ ਤੁਹਾਨੂੰ ਕਿਤੋਂ ਸੁਣਨ ਨੂੰ ਮਿਲ ਜਾਂਦੇ ਨੇ। ਇਹ ਸਿਆਸਤਦਾਨਾਂ ਨਾਲ ਵੀ ਪਬਲਿਕ ਪਾਲਿਸੀ ਲੈਵਲ ਤੇ ਵੀ ਹੁੰਦਾ, ਇਹ ਆਪਸੀ ਰਿਸ਼ਤਿਆਂ 'ਚ ਵੀ ਹੁੰਦਾ ਵੀ ਤੁਸੀਂ ਜੋ ਸੁਣਨਾ ਚਾਹੁੰਦੇ ਹੋ ਐਗਜ਼ੈਕਟਲੀ ਉਹੀ ਗੱਲ ਸੁਣਨ ਨੂੰ ਮਿਲ ਜਾਂਦੀ ਆ। ਕੁਝ ਚੀਜ਼ਾਂ ਹੁੰਦੀਆਂ ਨੇ ਵੀ ਗੱਲ ਦੀ ਸਪਿਰਿਟ ਉਹਦੇ ਆਲੇ ਦੁਆਲੇ ਘੁੰਮ ਰਹੀ ਹੁੰਦੀ ਆ, ਪਰ ਇਨ ਬਿਨ ਉਹ ਸ਼ਬਦ ਨਹੀਂ ਹੁੰਦੇ ਜਿਹੜੇ ਤੁਹਾਨੂੰ ਲੱਗਦਾ ਕਿ ਉਸ ਸੁਨੇਹੇ ਨੂੰ ਕਨਵੇ ਕਰਨ ਦਾ ਸਭ ਤੋਂ ਢੁਕਵਾਂ ਤਰੀਕਾ। ਉਹ ਜੇ ਉਹ ਸ਼ਬਦ ਨਹੀਂ ਹੈਗੇ, ਐਗਜ਼ੈਕਟ ਉਹ ਸ਼ਬਦ ਨਹੀਂ ਹੈਗੇ, ਉਹਦੇ ਵਾਸਤੇ ਸ਼ਾਇਦ ਕਸੂਰਵਾਰ ਠਹਿਰਾਉਣਾ ਥੋੜ੍ਹੀ ਜਿਹੀ ਵਧੀਕੀ ਮੰਨੀ ਜਾ ਸਕਦੀ ਆ। ਪਰ ਹਾਂ, ਡਰੱਗਸ ਵਾਲੀ ਪਾਲਿਸੀ ਦੇ ਉੱਪਰ ਸਰਕਾਰ ਨੇ ਆਪਣਾ ਸਟੈਂਸ ਚੇਂਜ ਜ਼ਰੂਰ ਕੀਤਾ ਤੇ ਉਹ ਬਹੁਤ ਵੱਡੇ ਪੱਧਰ ਤੇ ਤਬਦੀਲੀ ਦੇਖੀ ਆ। ਉਹ ਬਿਲਕੁਲ ਗੱਲਬਾਤ ਨੂੰ ਸਿਰਫ ਬੈਲੈਂਸ ਕਰਨ ਵਾਸਤੇ ਮੈਂ ਇੰਨੀ ਗੱਲ ਕਹਿ ਦਿੰਦਾ ਵੀ ਪੋਲਿਟਿਕਸ ਇਜ਼ ਅ ਗੇਮ ਆਫ ਪਰਸੈਪਸ਼ਨ, ਤੇ ਆਮ ਜਨਤਾ ਦੇ ਵਿੱਚ ਪਰਸੈਪਸ਼ਨ ਕਿਸ ਤਰ੍ਹਾਂ ਦੀ ਹੈ ਉਹਦੇ ਆਧਾਰ ਤੇ ਨਿਰਧਾਰਿਤ ਹੁੰਦਾ ਕਿ ਇਲੈਕਸ਼ਨ ਕੌਣ ਜਿੱਤਦਾ ਕੌਣ ਹਾਰਦਾ। ਤੇ ਇਹ ਮੈਨੂੰ ਲੱਗਦਾ ਪਰਸੈਪਸ਼ਨ ਦੀ ਵੀ ਗੱਲ ਹੈ ਕਿ ਕੁਝ ਲੋਕਾਂ ਵਿੱਚ ਸ਼ਾਇਦ ਇਦਾਂ ਦੀ ਪਰਸੈਪਸ਼ਨ ਹੈ। ਸੋ ਆਈ ਵੋਂਟ ਸੇ ਐਨੀਥਿੰਗ ਮੋਰ ਦੈਨ ਦੈਟ ਕਿਉਂਕਿ ਕੱਲ ਵੋਟਾਂ ਪੈ। ਹਾਂ ਬਿਲਕੁਲ। ਯੈਸ,
ਵਾਸੂ ਜੀ ਇਸ ਵੇਲੇ ਸਾਡੇ ਨਾਲ ਗੱਲਬਾਤ ਕਰਨ ਲਈ ਐਨਡੀਪੀ ਦੇ ਲੀਡਰ ਡੇਵਿਡ ਈਬੀ ਸ਼ਾਮਲ ਹੋ ਰਹੇ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਕਾਲਰਸ ਹੋਲਡ ਕਰ ਰਹੇ ਨੇ ਤੁਸੀਂ ਵੀ ਪਲੀਜ਼ ਲਾਈਨ ਹੋਲਡ ਤੇ ਰੱਖਣਾ ਤੇ ਡੇਵਿਡ ਈਬੀ ਜੀ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ ਮਿਸਟਰ ਈਬੀ ਅ ਵੈਰੀ ਗੁੱਡ ਮਾਰਨਿੰਗ ਟੂ ਯੂ Good morning to you. So I've got Vasu as well in the studio with me. And Premier, how have the last 27 days been? Today is the last day of the campaign. Well, Vijay, it's a marathon. You know, we're working hard every single day to get the message out to British Columbians on a couple of things. One is that we know that they're struggling right now and they need support. And so we're making sure to support them with a middle-class tax cut, an average of $1,000 per household, and supporting them with keeping those costs down around car insurance and BC Hydro and childcare, building schools and hospitals in the province. And we just can't afford the expensive vision of the province that John Rustad and the Conservatives are promoting, cutting, cancelling projects, making life more expensive. Mr. Eby, the Drug Users Liberation Front, they've started this court challenge, a charter challenge earlier this week. Can you confirm that should you form government again, that is something that you're going to seriously look at and not carry on with the same policy that there was earlier on in place, where groups like DULF were receiving funding, they were running these compassion clubs? What's your stance on that? Because a lot of the voters want to know what is going to be your stance on drug decriminalization, on the drug policy, should you form government again tomorrow? Yeah, it's very straightforward, Vijay. If you break the law, you go to jail. And that's the position before, and that's the position now. If you break the law, you don't get government funding. The police get involved. You get arrested. And that's exactly what happened. We're not going back to decriminalization. We're making sure that people have access to treatment. Mm-hmm. And the thing that I worry about is John Rustad's proposal that he's going to stop enforcing firearms laws in our province. You know, a community like Surrey, where we know that gang violence can be a serious problem, that he's going to make it easier to get handguns and semi-automatic rifles in our province is absolutely ridiculous. And it puts people at risk. We're not decriminalizing drugs in community, and we're not decriminalizing guns in community, which is John Rustad's plan. Is there a possibility that should courts rule in favor of the DULF challenge, then that could tie the government's hands in the future? Because we've seen that happen before. No, there have been many challenges to the Controlled Drugs and Substances Act, and they've all failed, and this one will fail too. Premier, what would you like to say to the voters? What's your message to everybody who's listening right now? We know that more than 1 million people have already cast their votes in the 6 days of the advance polling. For those who yet to vote, who are going to go to the polling stations tomorrow, what's the one message that you want them to remember from the BC NDP? Well, Vijay, thanks for the opportunity to talk to your audience, because it's a lot of people south of the Fraser. I feel really good about where we are in Surrey and south of the Fraser, and the reason is quite straightforward. We've been showing up. You know, I was the only candidate to show up in person at the Surrey Board of Trade. John Rustad's candidates are in hiding. He's got a candidate so racist in South Surrey, he didn't even bring him to the Surrey rally yesterday. He's got another candidate in Langley that's in hiding because she pretended to be a medical doctor, and she's not. They've got a bunch of candidates that are absolute wingnuts. They're out in left field. They're bananas. They have no capacity to do anything. And he's proposing to put them into cabinet with a platform that makes absolutely no sense. He's standing in the middle of a field that he doesn't own for a hospital that has no plan, no funding in his platform. He has no plan for Surrey. He's going to review the projects that are getting built, which will delay them and cancel them. He's going to hand people over to private insurers, which is going to double your car insurance. He's got a tax cut plan that only benefits penthouse owners in downtown Vancouver. It doesn't benefit multi-generational families. John Rustad is going to make your life more expensive. And I think that's why we've gotten so much traction over the campaign in Surrey. People are realizing that John Rustad is not on their side. He's on the side of the billionaires like Chip Wilson in downtown Vancouver, who are doing all they can to support him because they know that he's going to cut taxes for the billionaires while all the rest of British Columbians pay for it. Mr. Eby, thank you so much for your time this morning, and I know you've got a busy morning and you must have a very hectic day today. Good luck for the final voting day tomorrow. Yeah, thanks so much. I'm going to be out seeing my amazing candidates who are law enforcement officers, actual nurses, real medical professionals, and not fake doctors. We're going to have a great time today. Thank you, Mr. Eby. Have a good day. Okay, Vijay. Okay, see you, man. Bye-bye. ਡੇਵਿਡ ਈਬੀ ਗੱਲਬਾਤ ਕਰ ਰਹੇ ਸਨ BC NDP ਦੇ ਲੀਡਰ ਤੇ ਵਾਸੂ ਜੀ ਟੈਲੀਫੋਨ ਲਾਈਨਸ ਵੀ ਸਾਰੀਆਂ ਇਸ ਵੇਲੇ ਫੁੱਲ ਨੇ ਬ੍ਰੇਕ ਲੈਣ ਪਤਾ ਕੀ ਹੈ ਸਰਬ ਮਲਹੋਤਰਾ ਜੀ ਬਹੁਤ ਦੇਰ ਤੋਂ ਵੇਟ ਕਰ ਰਹੇ ਨੇ ਬ੍ਰੇਕ ਲੈਣ ਤੋਂ ਪਹਿਲਾਂ
ਸਰਬ ਮਲਹੋਤਰਾ ਜੀ ਨਾਲ ਗੱਲ ਕਰਦੇ ਹਾਂ। ਸਰਬ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ। Good morning, Vijay and Vasu. How are you? Doing very well, ji. Good morning. Yeah, it's too late for Mr. EV. I've already voted on Wednesday and I voted for Conservative. ਠੀਕ ਹੈ ਜੀ। ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜੀ ਵੋਟ ਕਰਨ ਦਾ? ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸੀਗਾ। ਐਕਚੁਅਲੀ there was nobody there. I went there around 3 o'clock in the afternoon. ਔਰ ਕੋਈ ਵੀ ਨਹੀਂ ਸੀਗਾ, ਬਹੁਤ ਸਮੂਥ ਸੀਗਾ। ਰਾਈਟ, ਪਰਫੈਕਟ। ਯਾ, ਮਿਹਰਬਾਨੀ ਸਰਬ ਜੀ, ਥੈਂਕ ਯੂ, ਬਹੁਤ ਧੰਨਵਾਦ। ਥੈਂਕ ਯੂ ਗਾਇਸ। ਥੈਂਕ ਯੂ ਸਰਬ ਮਲਹੋਤਰਾ ਜੀ। ਬੀਤੇ ਦਿਨੀ ਵਾਸਤੇ ਸਰਬ ਮਲਹੋਤਰਾ ਜੀ ਪ੍ਰੋਗਰਾਮ ਸ਼ਾਮਲ ਹੋਏ ਸੀ। ਹੀ ਰੀਸੈਂਟਲੀ ਲੋਸਟ ਹਿਜ਼ ਡੈਡ। ਇਹਨਾਂ ਨੇ ਸਰੀ ਮੈਮੋਰੀਅਲ ਹਸਪੀਟਲ ਵਿਖੇ ਜਿਸ ਤਰ੍ਹਾਂ ਦੀ ਸਮੱਸਿਆਵਾਂ ਦਾ ਇਹਨਾਂ ਦੇ ਪਰਿਵਾਰ ਨੂੰ ਸਾਹਮਣਾ ਕਰਨਾ ਪਿਆ, ਇਹਨਾਂ ਨੇ ਉਹ ਸਾਰੀ ਜਿਹੜੀ ਆਪਣਾ ਦਰਦ ਸੀ ਉਹ ਔਨ ਏਅਰ ਆ ਕੇ ਬਿਆਨ ਕੀਤਾ ਸੀ। ਥੈਂਕ ਯੂ ਫॉर ਕਾਲਿੰਗ ਸਰਬਜੀਤ ਜੀ। ਜਿਸ ਦੁੱਖ ਦੇ ਵਿੱਚੋਂ ਤੁਸੀਂ ਲੰਘੇ ਹੋ, all I can say is it's good to see that you're moving on with the rest of the aspects of life. All the best to you. ਬਹੁਤ ਮਿਹਰਬਾਨੀ, ਥੈਂਕ ਯੂ। ਸਾਡੇ ਅਗਲੇ ਕਾਲਰ ਸਾਡੇ ਨਾਲ ਇਸ ਵੇਲੇ ਨੇ ਜਸਵਿੰਦਰ ਹੁੰਦਲ ਜੀ। ਜਸਵਿੰਦਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ? ਯਾਰ ਸਭ ਤੋਂ ਪਹਿਲਾਂ ਮੇਰਾ ਕੰਪਲੀਮੈਂਟ ਜੀ ਤੁਹਾਨੂੰ ਦੋਨਾਂ ਨੂੰ। ਤੁਹਾਡੀ ਕੈਮਿਸਟਰੀ ਬਹੁਤ ਅੱਛੀ ਹੈ ਔਰ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਸਕ੍ਰਿਪਟ ਰੱਖੀ ਹੋਈ ਹੈ ਸਾਹਮਣੇ ਤੁਸੀਂ ਕਿ ਆਹ ਲਾਈਨ ਮੈਂ ਬੋਲਣੀ ਤੇ ਆਹ ਉਹਨਾਂ ਨੇ ਬੋਲਣੀ ਹੈ। ਵੈਸੇ ਕੈਮਿਸਟਰੀ ਨਾ ਵਿਜੇ ਜੀ ਨੇ ਪੜ੍ਹੀ ਹੈ, ਨਾ ਮੈਂ ਪੜ੍ਹੀ, 10ਵੀਂ ਤੱਕ ਹੀ ਪੜ੍ਹੀ ਹੈ। ਉਹ ਵੀ ਮਸਾਂ ਹੀ ਆਰਗੈਨਿਕ ਕੈਮਿਸਟਰੀ ਨੇ ਬਹੁਤ ਤੰਗ ਕੀਤਾ ਸੀ ਪੂਰੀ ਸੂਰੀ। ਹਾਂ, ਪਰ ਅਦਰਵਾਈਜ਼ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਗੱਲਬਾਤ ਸਾਡੀ ਆਰਗੈਨਿਕ ਰਵੇ ਤੇ ਕੈਮਿਸਟਰੀ ਦਾ ਤੁਸੀਂ ਚਲੋ ਹਾਮੀ ਭਰਤੀ, ਬਹੁਤ ਧੰਨਵਾਦ। ਸੋ ਆਰਗੈਨਿਕ ਕੈਮਿਸਟਰੀ ਚ ਪਾਸ ਹੀ ਹੋ ਗਏ ਹੁਣ ਤੇ ਬਸ। ਥੈਂਕ ਯੂ। ਮੈਥਮੈਟਿਕਸ ਵੀ ਅੱਛਾ ਜੀ ਤੁਹਾਡਾ, ਮੈਥਮੈਟਿਕਸ ਇਜ਼ ਆਲਸੋ ਗੁੱਡ। ਮਿਹਰਬਾਨੀ। ਕੈਲਕੂਲੇਸ਼ਨ ਤੁਹਾਡੇ ਸਟੈਟਿਸਟਿਕਸ ਸਾਰੇ ਬਹੁਤ ਅੱਛੇ। ਮਿਹਰਬਾਨੀ ਹੁੰਦਲ ਸਾਹਿਬ, ਬਹੁਤ ਧੰਨਵਾਦ। ਹੁਣ ਆਪਾਂ ਇਲੈਕਸ਼ਨ ਵਾਲੇ ਪਾਸੇ ਨੂੰ ਆ ਜਾਈਏ। ਵੀ ਦੱਸੋ, ਵੋਟ ਪਾਏ ਤੁਸੀਂ? ਹਾਂਜੀ, ਮੈਂ ਵੋਟ ਪਾਇਆ ਜੀ। ਔਰ ਤੁਸੀਂ ਦੋ ਕੁਐਸਚਨ ਪੁੱਛੇ ਸੀ ਕਿ ਇੱਕ ਤਾਂ ਸਿਸਟਮ ਜਿਹੜਾ ਬਹੁਤ ਸਮੂਥ ਸੀਗਾ, ਮਤਲਬ ਜਸ ਜਾਓ ਤੁਸੀਂ ਆਪਣਾ ਆਈਡੀ ਦਿਖਾਇਆ, ਤੁਹਾਨੂੰ ਬੈਲਟ ਪੇਪਰ ਦੇ ਦਿੰਦੇ ਨੇ ਔਰ ਤੁਸੀਂ ਟਿਕ ਮਾਰਕ ਕਰਕੇ ਔਰ ਵੋਟ ਪਾ ਕੇ ਗਏ। ਹਾਰਡਲੀ ਟੇਕ 5 ਮਿੰਟ। ਤੇ ਦੂਸਰੀ ਜਿਹੜੀ ਹੈ, ਆਈ ਥਿੰਕ ਲੋਕੀ ਚੇਂਜ ਚਾਹੁੰਦੇ ਨੇ ਇਸ ਵਾਰੀ, ਕਿਉਂਕਿ 7 ਸਾਲ ਤੁਸੀਂ ਦੇਖ ਲਿਆ ਗਵਰਨਮੈਂਟ ਨੂੰ। ਔਰ ਮੈਂ ਹੁਣੇ ਸੁਣ ਰਿਹਾ ਸੀ ਡੇਵਿਡ ਈਵੀ ਦੀ ਤੁਹਾਡੇ ਨਾਲ ਗੱਲਬਾਤ ਜੋ ਹੋਈ ਹੈ, ਉਹਨਾਂ ਮੇਰਾ ਸਾਰਾ ਟਾਈਮ ਉਹਨਾਂ ਨੇ ਜੌਨ ਡਸਟਰ ਤੇ ਲਾਇਆ, ਬਜਾਏ ਇਸ ਗੱਲ ਕਰਨ ਦੇ ਕਿ ਅਸੀਂ 7 ਸਾਲ ਕੀ ਕੀਤਾ। ਹੁਣ ਜਿਹੜੀ ਇਨਕਮਬੈਂਟ ਗਵਰਨਮੈਂਟ ਹੈਗੀ, ਉਹ ਜਦੋਂ ਕੋਈ ਪ੍ਰੋਮਿਸ ਕਰਦੀ ਹੈ, ਉਹ ਤੋਂ ਕੁਐਸਚਨ ਲਾਜ਼ਮੀ ਇਹ ਪੁੱਛਿਆ ਜਾਏਗਾ ਕਿ ਤੁਸੀਂ 7 ਸਾਲ 'ਚ ਇਹ ਚੀਜ਼ਾਂ ਕਿਉਂ ਨਹੀਂ ਕੀਤੀਆਂ ਜਿਹੜੀਆਂ ਹੁਣ ਤੁਸੀਂ ਪ੍ਰੋਮਿਸ ਕਰ ਰਹੇ ਹੋ। ਤਾਂ ਮੇਰੇ ਖਿਆਲ 'ਚ ਇਹ ਚੀਜ਼ ਇਹਨਾਂ ਦੇ ਅਗੇਂਸਟ ਆਏਗੀ ਕਿ ਇਹਨਾਂ ਨੇ ਜਿਹੜਾ ਕੋਲ ਪ੍ਰਚਾਰ ਕੀਤਾ ਤੁਸੀਂ ਓਪੋਜੀਸ਼ਨ ਦੇ ਅਗੇਂਸਟ, ਬਜਾਏ ਕਿ ਆਪਣੀਆਂ ਚੀਜ਼ਾਂ ਹਾਈਲਾਈਟ ਕਰਨ। ਸੋ ਆਈ ਥਿੰਕ ਇਹ ਚੇਂਜ ਲੋਕੀ ਚਾਹੁੰਦੇ ਨੇ ਔਰ ਚੇਂਜ ਇਜ਼ ਆਲਵੇਜ਼ ਗੁੱਡ। ਮਿਹਰਬਾਨੀ ਹੁੰਦਲ ਸਾਹਿਬ, ਥੈਂਕ ਯੂ ਫॉर योर ਕਾਲ। ਹੁੰਦਲ ਸਾਹਿਬ ਨੇ ਆਪਣੇ ਵਿਚਾਰ ਸਾਂਝੇ ਕੀਤੇ। ਸਿਰਫ ਜੌਨ ਸਟੈਂਡ ਨਹੀਂ, ਚਿਪ ਵਿਲਸਨ ਦਾ ਵੀ ਜ਼ਿਕਰ ਕਰਦੇ। ਹਾਂ, ਚਿਪ ਵਿਲਸਨ ਦਾ ਵੀ ਜ਼ਿਕਰ ਕਰਦੇ ਨੇ। ਯੈਸ ਯੈਸ। ਵਾਸੂ ਜੀ, ਸਾਡੇ ਅਗਲੇ ਕਾਲਰ ਨੇ ਮੌਂਟੀ ਜੱਸਲ ਜੀ। ਜੀ ਜੱਸਲ ਸਾਹਿਬ, ਗੁੱਡ ਮਾਰਨਿੰਗ। ਵੈਰੀ ਗੁੱਡ ਮਾਰਨਿੰਗ ਵਿਜੇ ਭਾਜੀ ਐਂਡ ਵਾਸੂ ਜੀ। ਪਹਿਲੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਦੋਨਾਂ ਨਾਲ ਇਕੱਠੇ ਸੇਮ ਟਾਈਮ ਗੱਲ ਹੋ ਗਈ। ਬਹੁਤ ਮਿਹਰਬਾਨੀ, ਤੁਹਾਡਾ ਸਵਾਗਤ ਹੈ। ਹਾਂਜੀ, ਤੇ ਮੈਂ ਵੀ ਵੋਟ ਪਾਇਆ ਜੀ। ਮੈਂ ਲਾਸਟ ਸੰਡੇ ਵੋਟ ਗਿਆ ਸੀਗਾ, ਆਪਣੇ ਲੌਂਗ ਵੀਕਐਂਡ ਤੋਂ, ਜਿਹੜਾ ਪਹਿਲਾ ਸੰਡੇ ਸੀਗਾ। ਤੇ ਬਹੁਤ ਵਧੀਆ ਮਾਹੌਲ ਸੀਗਾ ਜੀ। ਸਿਰਫ ਮੈਨੂੰ ਹਾਰਡਲੀ ਮੈਂ ਪੂਰਾ ਟਾਈਮ ਨੋਟ ਕਰਕੇ ਗਿਆ। ਮੈਂ ਕਿਹਾ ਦੇਖਦਾ ਕਿੰਨਾ ਟਾਈਮ ਲੱਗਦਾ ਵਾ ਵੋਟ ਪਾਉਂਦੇ। ਮੈਂ 11:58 ਤੇ ਗਿਆ ਸੀਗਾ ਜੀ, 12 ਵਜੇ ਪੂਰੇ ਬਾਹਰ ਆ ਗਿਆ ਸੀਗਾ ਜੀ। ਅੱਛਾ, ਤੇ ਇੰਨਾ ਵਧੀਆ ਮਾਹੌਲ। ਵੋਟ ਪਾ ਕੇ ਆਏ, ਮੈਗੀ ਬਣਾ ਕੇ ਆਏ ਸੀ? ਮੈਂ ਕਹਿੰਦਾ ਮੈਗੀ ਤੋਂ ਪਹਿਲਾਂ ਵੋਟ ਪੈ ਜਾਂਦੀ ਆ। ਜਦੋਂ ਲਾਈਨ ਅਪ ਨਹੀਂ ਸੀਗਾ ਨਾ, ਮੈਂ ਡਰਾਈਵਿੰਗ ਲਾਇਸੈਂਸ ਖਾਇਆ, ਉਹਨਾਂ ਨੇ ਮੈਨੂੰ ਦਿੱਤਾ ਤੇ ਆਪਾਂ ਵੋਟ ਪਾਈ। ਤੇ ਸਾਰੇ ਲੋਕੀ ਚੇਂਜ ਚਾਹੁੰਦੇ ਆ ਜੀ। ਮੈਂ ਦੇਖ ਰਿਹਾ ਮੈਂ ਉੱਥੇ ਜਦੋਂ ਮੈਂ ਵੋਟ ਪਾਉਣ ਗਿਆ, ਇੱਕ ਮੇਰੇ ਖਿਆਲ ਬਜ਼ੁਰਗ ਆਏ ਸੀਗੇ ਪੰਜਾਬੀ, ਉਹਨਾਂ ਦੀ ਉਮਰ ਮੈਨੂੰ ਲੱਗਦਾ ਵੀ ਉਹਨਾਂ ਨੂੰ 2 ਜਣੇ ਲੈ ਕੇ ਆਏ ਸੀਗੇ। ਸੋ ਉਹ ਵੀ ਵੋਟ ਪਾਉਣ ਆਏ ਸੀਗੇ। ਸੋ ਹਰੇਕ ਕੋਈ ਚੇਂਜ ਚਾਹੁੰਦਾ ਮੈਨੂੰ ਲੱਗਦਾ, ਜਿਹੜੀ ਇੰਨੀ ਵੋਟ ਪੈ ਰਹੀ ਆ। ਤੇ ਚੇਂਜ ਮੈਨੂੰ ਲੱਗਦਾ ਜ਼ਰੂਰ ਹੋਊਗਾ। ਮੈਂ ਵੀ ਸੇਮ ਪਾਰਟੀ ਨੂੰ ਵੋਟ ਪਾ ਕੇ ਆਇਆ ਮੈਂ, ਜਿਹਨਾਂ ਨੇ ਸਾਰਿਆਂ ਨੂੰ ਪਾਈ ਆ। ਤੇ ਸਾਡੇ ਜਿਹੜੇ ਅਸੀਂ ਜਿੱਥੇ ਮੈਂ ਕੰਮ ਕਰਦਾ ਵਾਂ, ਜਿਨ੍ਹਾਂ ਨਾਲ ਗੱਲਬਾਤ ਹੁੰਦੀ ਆ, ਹਰੇਕ ਕੋਈ ਇੱਕ ਦੂਜੇ ਨੂੰ ਇਹ ਕਹਿੰਦਾ ਬਈ ਦੂਸਰੇ ਨੂੰ ਵੋਟ ਨਾ ਪਾ ਦੀ, ਕਿਤੇ ਇੱਧਰ ਵੋਟ ਪਾ ਕੇ ਆਈ ਵੀ 7 ਸਾਲ 'ਚ ਆਪਾਂ ਦੇਖ ਲਿਆ ਕੀ ਕੀਤਾ ਵਾ। ਹੁਣ ਡੇਵੀ ਵੀ ਆਏ ਸੀ, ਇਹਨਾਂ ਦੀ ਵੀ ਗੱਲ ਸੁਣੀ ਆ। ਇਹ ਉਹੀ ਗੱਲ ਵੀ ਉਹ ਦੂਸਰੇ ਕੰਜ਼ਰਵੇਟਿਵ ਪਾਰਟੀ ਨੂੰ ਟਾਰਗੇਟ ਕਰਦੇ ਨੇ ਵੀ ਉਹਨਾਂ ਨੇ ਕੁਛ ਨਹੀਂ ਕਰਨਾ, ਉਹਨਾਂ ਨੇ ਕੁਛ ਨਹੀਂ ਕਰਨਾ। ਸੋ ਤੁਹਾਡੇ ਕੋਲ ਜਦੋਂ ਮੌਕਾ ਸੀਗਾ ਵੀ ਤੁਸੀਂ ਕੀ ਕੀਤਾ, ਇਹ ਤਾਂ ਉਹ ਗੱਲ ਹੋ ਗਈ ਵੀ ਪੇਪਰ ਲੈ ਕੇ ਬੈਠੇ ਰਹੇ। ਜਦੋਂ ਪੇਪਰ ਦਾ ਟਾਈਮ ਓਵਰ ਹੋ ਗਿਆ, ਫਿਰ ਕਹਿੰਦੇ ਮੈਨੂੰ ਸਾਰੇ ਕੁਐਸਚਨ ਆਉਂਦੇ ਜੀ ਮੈਡਮ, ਮੈਂ 10 ਮਿੰਟ ਦੇ ਦਿਓ, ਮੈਂ ਹੋਰ ਕਰਨੇ। ਸੋ ਹੁਣ ਟਾਈਮ ਲੰਘ ਗਿਆ ਜੀ, ਹੁਣ ਨਹੀਂ ਕੁਛ ਹੋਣਾ। ਹੁਣ ਜੋ ਮਰਜ਼ੀ ਕਹਿ ਲਓ, ਚਾਹੇ ਹੁਣ ਗਾਂਹ ਵਾਲੀ ਪਾਰਟੀ ਕਰੇ ਚਾਹੇ ਨਾ ਕਰੇ, ਪਰ ਲੋਕ ਇੱਕ ਵਾਰੀ ਚੇਂਜ ਕਰ ਚਾਹੁੰਦੇ ਨੇ। ਸੋ ਮੈਂ ਇੱਕ ਰਿਕੁਐਸਟ ਕਰਦਾ ਵੀ ਜਿਨ੍ਹਾਂ ਦੀ ਵੋਟ ਬਣੀ ਆ, ਤੁਸੀਂ ਵੋਟ ਕਰਕੇ ਆਓ। ਕੱਲ੍ਹ ਨੂੰ ਆਪਾਂ ਇਹ ਨਾ ਕਹਿ ਸਕੀਏ ਵੀ ਯਾਰ ਆਪ ਵੀ ਹੁਣ ਫੇਰ ਪਾਰਟੀ ਆ ਗਈ
ਤੇ ਸਰਕਾਰ ਕੁਛ ਕਰਦੀ ਨਹੀਂ ਸੀ, ਕਿਉਂਕਿ ਹੁਣ ਆਪਣੇ ਕੋਲੇ ਮੌਕਾ, ਹੁਣ ਆਪਾਂ ਕੁਛ ਕਰੀਏ ਤਾਂ ਹੀ ਆਪਾਂ ਸਰਕਾਰ ਨੂੰ ਕੁਛ ਕਹਿਣ ਜੋਗੇ ਹੋਵਾਂਗੇ। ਮਿਹਰਬਾਨੀ ਮੌਂਟੀ ਜੱਸਲ ਜੀ, ਜਿਹੜਾ ਇਹ ਸੁਨੇਹਾ ਨਾ ਵੋਟ ਜ਼ਰੂਰ ਪਾਓ ਜੀ, ਆਈ ਥਿੰਕ ਉਹ ਬਹੁਤ ਜ਼ਰੂਰੀ ਸੁਨੇਹਾ ਹੈ। ਦੋ ਤਰ੍ਹਾਂ ਦੇ ਹੁੰਦੇ ਸੀ ਪੇਪਰ ਦੇਣ ਵਾਲੇ, ਹਾਂ, ਸੋ ਇੱਕ ਤਾਂ ਹੁੰਦੇ ਸੀ ਜਿਹੜਾ ਮੌਂਟੀ ਜੱਸਲ ਜੀ ਨੇ ਕਿਹਾ ਕਿ ਅਖੀਰਲੇ 10 ਮਿੰਟਾਂ 'ਚ ਕਹਿਣਾ 2 ਮਿੰਟ ਹੋ ਦਿਓ, 2 ਮਿੰਟ ਹੋ ਦੇ ਦਿਓ, 2 ਮਿੰਟ ਹੋ। ਇੱਕ ਹੁੰਦੇ ਸੀ ਜਿਹਨਾਂ ਨੂੰ ਆਉਂਦਾ ਜਾਂਦਾ ਕੁਛ ਨਹੀਂ ਹੁੰਦਾ, ਸ਼ੀਟਾਂ ਭਰਦੇ ਰਹਿੰਦੇ ਸੀ, ਮੈਡਮ ਸ਼ੀਟ, ਥੋੜੀ ਦੂਜਿਆਂ ਨੂੰ ਐਂਗਜ਼ਾਇਟੀ ਹੁੰਦੀ ਰਹਿੰਦੀ ਸੀ। ਹੁਣ ਇਹ ਸਾਡੇ ਵੋਟਰਸ ਦੇਖਣ ਵੀ ਵਿਚ ਇਜ਼ ਵਿਚ, ਦੋਨੋਂ ਪਾਰਟੀਆਂ 'ਚ ਕੌਣ ਉਹ ਗਾਣੇ ਲਿਖ ਕੇ ਆਉਂਦੇ ਸੀ ਹਨਾ, ਉਹਦੇ 'ਚ ਹੁੰਦਾ ਸੀ ਖਰੇ ਵੀ ਟੀਚਰਸ ਨੇ ਫੂਟੇ ਨਾਲ ਮਿਣ ਕੇ ਕਿੰਨੇ ਗਿੱਠ ਲੰਬਾ ਐਸੇ ਆ ਉਹਦੇ ਹਿਸਾਬ ਨਾਲ ਨੰਬਰ ਦੇਣੇ ਨੇ, ਕੋਈ ਵੀ ਕੰਟੈਂਟ ਨਹੀਂ ਵੇਖਣਾ, ਸ਼ੀਟਾਂ ਭਰੀ ਜਾਓ ਮੈਡਮ ਸ਼ੀਟ। ਤੇ ਉਹ ਨਾਲ ਦੇ ਉਹ ਕਹਿੰਦੇ ਯਾਰ ਅੱਛਾ ਯਾਰ ਇੰਨੀਆਂ ਸ਼ੀਟਾਂ ਭਰਨੀਆਂ ਸੀ। ਚੋਣਾਂ ਦੇ ਵਿੱਚ ਉਹ ਸੰਦਰਭ ਹੈਗਾ ਕਿ ਵਾਅਦੇ ਕਰੀ ਜਾਓ, ਸ਼ੀਟਾਂ ਭਰਨ ਵਾਲੀ ਗੱਲ ਆ ਯਾਰ, ਮੈਂ ਜ਼ਿਆਦਾ ਕਹਿਣਾ ਚਾਹੁੰਦਾ ਅੱਜ ਕਿਉਂਕਿ ਕੱਲ ਵੋਟਾਂ ਪੈਣੀਆਂ, ਸੋ ਵੀ ਡੋਨਟ ਵਾਂਟ ਟੂ ਇਨਫਲੂਐਂਸ ਐਨੀਵਨ। ਸੋ ਯਾ ਸਾਡੇ ਅਗਲੇ ਕਾਲਰ ਲਾਈਨ 2 ਤੇ ਐਨੋਨਿਮਸ ਕਾਲਰ ਨੇ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ। ਹੈਲੋ ਲਾਈਨ 2, ਯੂ ਆਰ ਔਨ 에ਅਰ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੈਂ ਹੀ ਹਾਂ। ਹਾਂਜੀ ਹਾਂਜੀ, ਤੁਸੀਂ 에ਅਰ ਤੇ ਹੋ ਜੀ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ? ਓਕੇ ਜੀ, ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਪਾਰਟੀ ਦੀਆਂ ਪਾਲਿਸੀਆਂ ਪੜ੍ਹਨੀਆਂ ਚਾਹੀਦੀਆਂ ਪਹਿਲਾਂ, ਤੇ ਉਹਨਾਂ ਦੀ ਬੈਕਗਰਾਊਂਡ ਪੜ੍ਹਨੀ ਚਾਹੀਦੀ ਆ। ਹੁਣ ਕਈ ਤਾਂ ਜਾਂਦੇ ਆ ਚੇਂਜ, ਜਿਹੜੀ ਕੰਜ਼ਰਵੇਟਿਵ ਪਾਰਟੀ ਉਹ ਬਿਲੀਅਨਏਅਰਾਂ ਦੀ ਆ, ਉਹ ਮਿਡਲ ਕਲਾਸ ਪੀਪਲਾਂ ਦੀ ਨਹੀਂ ਹੈਗੀ, ਉਹ ਵਰਕਰ ਪੀਪਲਾਂ ਦੀ ਪਾਰਟੀ ਨਹੀਂ ਹੈਗੀ। ਤੇ ਦੂਸਰੀ ਗੱਲ ਇਹ ਆ, ਚੇਂਜ ਕਰੀ ਜਾਂਦੇ, ਇਹਨਾਂ ਨੇ ਉਸ ਤੋਂ ਵੀ ਪਛਤਾਉਣਾ ਮੁੜ ਕੇ ਜੇ ਉਹ ਪਾਰਟੀ ਨੂੰ ਵੋਟ ਪਾਈ। ਤੇ ਦੂਜੀ ਗੱਲ ਇਹ ਆ ਵੀ ਜਿਹੜੀ ਇਹ ਆਪਣਾ ਜੌਨ ਰਸਟਡ ਆ, ਇਹਨਾਂ ਆਪਣਾ ਪਲੇਟਫਾਰਮ ਕਿਉਂ ਇੰਨਾ ਲੇਟ ਲੋਕਾਂ ਨੂੰ ਦੱਸਿਆ, ਜਸਟ 3 ਦਿਨ ਪਹਿਲਾਂ ਦੱਸਿਆ, ਕਿਉਂਕਿ ਇਹ ਸਾਰਾ ਝੂਠ ਬੋਲ ਰਿਹਾ। ਮੈਂ ਚਿਲਡਰਨ ਹੌਸਪੀਟਲ ਪੈਸੇ ਕਿੱਥੋਂ ਲਿਆਉਣੇ ਆ, ਤੇ ਮੈਂ ਐਨਡੀਪੀ ਨੂੰ ਵੋਟ ਪਾਈ ਆ, ਆਈ ਐਮ ਫੇਵਰ ਫॉर ਦ ਐਨਡੀਪੀ। ਮਿਹਰਬਾਨੀ, ਥੈਂਕ ਯੂ ਫॉर ਯੂਰ ਕਾਲ। ਮੈਸੇਜ ਆਇਆ ਇੱਕ WhatsApp ਤੇ, ਕਹਿੰਦੇ ਤੁਸੀਂ ਵੋਟ ਪਾਤੀ, ਕਿਹਨੂੰ ਪਾਈ? ਸੋ ਕਿਹਨੂੰ ਪਾਈ ਤਾਂ ਨਹੀਂ ਦੱਸਾਂਗੇ, ਵੋਟ ਪਾ ਦਿੱਤੀ ਹੈ ਮੈਂ, ਤੇ ਵਿਜੇ ਜੀ ਨੇ ਕੱਲ ਪਾਉਣੀ ਹੈ। ਮੈਂ ਕੱਲ ਵੋਟ ਪਾ ਕੇ ਤੇ ਜਿਹੜੀ ਵੋਟ ਪਾਈ ਹੈ, ਪਹਿਲਾਂ ਇੱਕ ਲਿਸਨਰ ਨਾ ਵਿਜੇ ਜੀ ਕਹਿ ਕੇ ਗਏ, ਕਹਿੰਦੇ ਕਿ ਵੀ ਤੁਸੀਂ ਨਾਮ ਜਿਹੜਾ ਸਾਹਮਣੇ ਟਿਕ ਮਾਰਕ ਕਰ ਦੇਣਾ। ਸੋ ਜੋ ਬੈਲਟ ਆ ਉਹਦੇ ਉੱਤੇ ਕਲੀਅਰਲੀ ਲਿਖਿਆ ਵੀ ਜਾਂ ਤਾਂ ਕ੍ਰਾਸ ਕਰਨਾ ਜਾਂ ਫਿਰ ਸਰਕਲ ਨੂੰ ਜਿਹੜਾ ਇੰਕ ਦੇ ਨਾਲ ਫਿਲ ਅਪ ਕਰਨਾ। ਹਾਂ, ਉਹਨੂੰ ਪੂਰਾ ਗੂੜਾ ਭਰ ਦੇਣਾ। ਹਾਂ, ਸਰਕਲ ਨੂੰ ਭਰ ਦੇਣਾ। ਸੋ 2 ਤਰੀਕੇ ਨੇ, ਜਾਂ ਕ੍ਰਾਸ ਕਰਿਓ ਜਾਂ ਭਰ ਦਿਓ। ਟਿਕ ਮਾਰਕ ਕਰਕੇ ਪਤਾ ਨਹੀਂ ਉਹ ਟੈਬੂਲੇਟਰ ਵੋਟ ਨੂੰ ਕਾਊਂਟ ਕਰਦਾ ਕਿ ਨਹੀਂ, ਆਈ ਡੋਂਟ ਨੋ। ਸੋ ਮਤਲਬ ਉੱਤੇ ਕਾਟੀ ਮਾਰਨੀ ਹੈ। ਕਾਟੀ ਮਾਰਨ ਦਾ ਮਤਲਬ ਇਹ ਨਹੀਂ ਹੋਏਗਾ ਵੀ ਤੁਸੀਂ ਉਸ ਨਾਮ ਨੂੰ ਨਹੀਂ ਕੱਢ, ਹਾਂ ਜਿਹੜਾ ਸਰਕਲ ਦੇ ਵਿੱਚ ਸਰਕਲ ਜਿਹੜਾ ਬਣਿਆ ਹੋਇਆ ਉਹਦੇ ਵਿੱਚ ਸਰਕਲ ਦੀ ਹੱਦ ਦੇ ਅੰਦਰ ਐਕਸ ਬਣਾ, ਉਹਦੇ ਚ ਉਹਦੇ ਅੰਦਰ ਐਕਸ ਬਣਾ ਦੇਣਾ, ਜਾਂ ਫਿਰ ਤੁਸੀਂ ਉਹ ਸਰਕਲ ਨੂੰ ਪੂਰਾ ਭਰ ਦੇਣਾ ਸਿਆਹੀ ਦੇ ਨਾਲ। ਸੋ ਇਹ 2 ਹੀ ਉੱਤੇ ਲਿਖੇ ਹੋਏ ਨੇ ਆਪਸ਼ਨਸ। ਟਿਕ ਮਾਰਕ ਨਾ ਕਰਿਓ, ਪਤਾ ਨਹੀਂ ਉਹ ਕਾਊਂਟ ਹੁੰਦੀ ਫਿਰ ਕਿ ਨਹੀਂ। ਰਾਈਟ, ਯੂ ਡੋਂਟ ਵਾਂਟ, ਸ਼ਾਇਦ ਹੋ ਜਾਏ ਕਿਉਂਕਿ ਉਹ ਹੁੰਦਾ ਜਿਹੜਾ OCR ਹੀ ਹੁੰਦਾ, ਉਹ ਕਰੈਕਟਰ ਰੈਕਗਨੀਸ਼ਨ ਹੁੰਦੀ ਆ ਉਹ, ਤੇ ਪਰ ਉਹ ਲਿਖਿਆ ਉੱਤੇ ਕ੍ਰਾਸ ਹੋਇਆ, ਆਪਟੀਕਲ ਕਰੈਕਟਰ ਰੈਕਗਨੀਸ਼ਨ। ਸੋ ਕ੍ਰਾਸ ਹੁੰਦੀ ਹੈ, ਜਾਂ ਫਿਰ ਉਹ ਤੁਸੀਂ ਉਹਨੂੰ ਫਿਲ ਅਪ ਕਰਨਾ ਹੈਗਾ ਇੰਕ ਦੇ ਨਾਲ। ਜਸਵਿੰਦਰ ਸਿੰਘ ਜੀ ਸਾਡੇ ਅਗਲੇ ਕਾਲਰ ਨੇ। ਜਸਵਿੰਦਰ ਜੀ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ। ਥੈਂਕ ਯੂ ਫॉर ਯੂਰ ਪੇਸ਼ੈਂਸ। ਜਸਵਿੰਦਰ ਜੀ, ਕੀ ਕਹਿਣਾ ਚਾਹੋਗੇ? ਸਤਿ ਸ੍ਰੀ ਅਕਾਲ ਜੀ, ਧੰਨਵਾਦ ਸੈਣੀ ਸਾਹਿਬ ਤੁਹਾਡੇ ਟਾਈਮ ਦਾ। ਵੋਟਿੰਗ ਦੇ 'ਚ ਸਾਡੀ ਫੈਮਿਲੀ ਨੇ ਤਕਰੀਬਨ 66% ਵੋਟ ਕਾਸਟ ਕਰਤੀ ਹੈ ਜੀ, 33% ਰਹਿ ਗਿਆ। ਅਸੀਂ ਹਮੇਸ਼ਾ 100% ਵੋਟ ਕਾਸਟ ਕਰਦੇ ਹਾਂ 3 ਲੈਵਲ ਗਵਰਨਮੈਂਟ ਦੇ। ਵੈਰੀ ਨਾਈਸ। ਅਸੀਂ ਆਪਦਾ ਵੀ ਯੂਜ਼ ਆਵਰ ਰਾਈਟ। ਸੋ ਸਾਡੀ ਵੋਟ ਬੇਸਿਕਲੀ ਬੇਸਡ ਔਨ ਪਿਛਲੇ ਸਮੇਂ 'ਚ ਸਰਕਾਰ ਨੇ ਕੀ ਕਰਿਆ ਉਹਦੇ ਬੇਸ ਤੇ ਆ ਜੀ। ਤੇ ਉਹਦੇ 'ਚ ਅਸੀਂ ਕੰਸੀਡਰ ਕਰਿਆ ਟਰਾਂਜ਼ਿਟ, ਹੈਲਥ ਕੇਅਰ, ਐਜੂਕੇਸ਼ਨ ਸਿਸਟਮ, ਤੇ ਜਨਰਲੀ ਹਾਊ ਦ ਗਵਰਨਮੈਂਟ ਪ੍ਰੋਡਕਟਿਵਿਟੀ ਕਿਸ ਤਰ੍ਹਾਂ ਦੀ ਰਹੀ ਹੈ, ਤੇ ਉਸ ਬੇਸ ਤੇ ਸਾਡੀ ਵੋਟ ਹੈ ਹੋਏਗੀ। ਤੇ ਬਾਕੀ 2 ਵੋਟਾਂ ਰਹਿੰਦੀਆਂ ਸਾਡੀਆਂ ਜੀ, ਉਹ ਅਸੀਂ ਕੱਲ ਨੂੰ ਪਾ ਦਿਆਂਗੇ ਜੀ। ਤੇ ਬਾਕੀ ਇਹ ਹੁਣ ਸਭ ਦੇ ਸਾਹਮਣੇ ਹੀ ਆ ਜੀ। ਤੇ ਆਪਣੇ ਸਰੀ 'ਚ ਸਾਊਥ ਆਫ ਦਾ ਬਾਰਡਰ ਫਰੇਜ਼ਰ ਰਿਵਰ ਦੀ ਪਾਪੂਲੇਸ਼ਨ ਕਾਫੀ ਵਧੀ ਹੋਈ ਆ, ਤੇ ਇਹਨਾਂ ਦੀ ਲੋੜਾਂ ਐਜੂਕੇਸ਼ਨ ਦੀਆਂ ਜਾਂ ਹੋਰ ਸਾਰੀਆਂ ਸੀਗੀਆਂ ਤੇ ਉਹ ਪੂਰੀਆਂ ਨਹੀਂ ਹੋਈਆਂ। ਇਸ ਕਰਕੇ ਲੋਕ ਪਰੇਸ਼ਾਨ ਜੇ ਆ ਪਿਛਲੇ ਕਈ ਸਾਲਾਂ ਤੋਂ। ਤੇ ਬਾਕੀ ਜਿਹੜੀ ਖਾਸ ਇੰਪੋਰਟੈਂਟ ਗੱਲ ਇਹ ਆ, ਅਸੀਂ ਇਹ ਵੀ ਕਾਊਂਟ ਕਰਦੇ ਹਾਂ ਜੀ ਪਿਛਲੇ 5-6 ਸਾਲਾਂ 'ਚ ਇਹਨਾਂ ਦੇ MLA ਕਿੰਨੇ ਕੁ ਅਵੇਲੇਬਲ ਸੀਗੇ ਪਬਲਿਕ ਲਈ। ਸੋ ਉਸ ਬੇਸ ਤੇ ਮੈਂ ਆਪਦੀ ਵੋਟ ਕਾਸਟ ਕਰੂੰਗਾ। ਮਿਹਰਬਾਨੀ, ਕਾਰਨ ਨਹੀਂ ਹੈਗਾ ਜੀ। ਜੀ ਮਿਹਰਬਾਨੀ ਜਸਵਿੰਦਰ ਜੀ, ਬਹੁਤ ਧੰਨਵਾਦ, ਥੈਂਕ ਯੂ। ਆਈ ਥਿੰਕ ਇਹ ਬਾਕੀ ਸੁਣਨ ਵਾਲਿਆਂ ਵਾਸਤੇ ਵੀ ਜਿਹੜੀ ਅਵੇਲੇਬਿਲਿਟੀ ਹੈ ਨਾ, ਐਕਸੈਸਿਬਿਲਿਟੀ ਆਫ ਦੀ ਇਲੈਕਟਿਡ ਅਫੀਸ਼ੀਅਲ, ਉਹ ਆਈ ਥਿੰਕ ਹੁਣ ਜਿਹੜੇ ਵੀ ਇਸ ਵੇਲੇ ਉਮੀਦਵਾਰ ਨੇ ਕੱਲ੍ਹ ਨੂੰ ਚਲੋ ਨਤੀਜੇ ਆਉਣੇ ਨੇ ਜੋ ਜਿੱਤਦੇ ਨੇ, ਆਈ ਥਿੰਕ ਇਹ ਗੱਲ ਯਾਦ ਰੱਖਣ ਵਾਲੀ ਬੜੀ ਜ਼ਰੂਰੀ ਆ ਕਿ ਜਦੋਂ ਫਿਰ ਵੋਟਿੰਗ ਦੀ ਗੱਲ ਆਉਣੀ ਆ, ਉਦੋਂ ਲੋਕਾਂ ਨੇ 4 ਸਾਲਾਂ ਬਾਅਦ
ਜਿਹੜੀ ਤੁਹਾਡੀ ਅਵੇਲੇਬਿਲਿਟੀ ਤੇ ਐਕਸੈਸਿਬਿਲਿਟੀ ਵਾਲਾ ਪਹਿਲੂ ਆ ਉਹਨੂੰ ਵੀ ਅਕਾਊਂਟ ਫੋਰ ਕਰਨਾ। ਵੋਟਿੰਗ ਐਕਸਪੀਰੀਅੰਸ ਬਾਰੇ ਵੀ ਆਪਾਂ ਪੁੱਛ ਰਹੇ ਸੀ, ਮੈਸੇजेस ਬਹੁਤ ਸਾਰੇ ਆਏ ਨੇ। ਕਈਆਂ ਨੇ ਕਿਹਾ ਵੀ 2 ਮਿੰਟ ਹੀ ਲੱਗੇ ਵੋਟ ਪਾਉਣ ਨੂੰ, ਕਈਆਂ ਨੇ ਲਿਖਿਆ ਕਹਿੰਦੇ ਵੋਟ ਬਹੁਤ ਜਲਦੀ ਪੈ ਰਹੀ ਸੀ ਪਰ ਫਿਰ ਵੀ ਅੱਧਾ ਘੰਟਾ ਲੱਗਿਆ ਕਿਉਂਕਿ ਲਾਈਨ ਅਪ ਬਹੁਤ ਲੰਬਾ ਸੀ। ਅੱਛਾ, ਸੋ ਬਹੁਤ ਸਾਰੇ ਲੋਕ ਵੋਟ ਪਾਉਣ ਲਈ ਪਹੁੰਚੇ ਹੋਏ ਸੀ। ਦੈਟਸ ਵਾਈ ਉਹ ਜਿਹੜਾ 1 ਮਿਲੀਅਨ ਦਾ ਅੰਕੜਾ ਬਿਲਕੁਲ ਐਡਵਾਂਸ ਪੋਲਿੰਗ ਦੇ ਵਿੱਚ। ਦੀਪਕ ਸ਼ਰਮਾ ਜੀ ਸਾਡੇ ਅਗਲੇ ਕਾਲਰ ਨੇ। ਦੀਪਕ ਜੀ, ਥੈਂਕ ਯੂ ਫॉर योर पेशेंस, ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਯੂ ਆਰ ਔਨ 에ਅਰ। ਗੁੱਡ ਮਾਰਨਿੰਗ ਵਿਜੇ ਜੀ, ਗੁੱਡ ਮਾਰਨਿੰਗ ਵਾਸੂ ਜੀ। ਗੁੱਡ ਮਾਰਨਿੰਗ। ਅੱਜ ਮੇਰੇ ਫਸਟ ਟਾਈਮ ਵਾਸੂ ਜੀ ਨਾਲ ਗੱਲ ਹੋ ਰਹੀ, ਬਟ 19 ਮਿੰਟ ਲੱਗ ਗਏ ਵੇਟ ਕਰਦੇ। ਓਹ ਥੈਂਕ ਯੂ ਫॉर ਵੇਟਿੰਗ ਜੀ, ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੋਗੇ? ਵਾਸੂ ਜੀ, ਆਈ ਥਿੰਕ ਮੈਂ ਕੱਲ੍ਹ ਵੋਟ ਕਰਨੀ ਹੈ ਔਰ ਮੇਰੀ ਫਸਟ ਟਾਈਮ ਵੋਟਿੰਗ ਹੋ ਗਿਆ। ਆਈ ਐਮ ਵੈਰੀ ਮਚ ਐਕਸਾਈਟਿਡ। ਤੇ ਸੈਕੰਡਲੀ, ਜਿਵੇਂ ਤੁਸੀਂ ਦੱਸਿਆ ਕਿ ਪੋਲਿਟਿਕਸ ਇਜ਼ ਆਲ ਅਬਾਊਟ ਪਰਸੈਪਸ਼ਨ, ਮੈਨੂੰ ਲੱਗਦਾ ਪਰਸੈਪਸ਼ਨ ਜਿਹੜੀ ਹੈਗੀ, ਜਿਵੇਂ ਪੰਜਾਬੀ ਕਹਿੰਦੇ ਹਵਾ ਕਿੱਦਾਂ ਦੀ ਚੱਲਦੀ, ਹਵਾ ਦਾ ਕੰਜ਼ਰਵੇਟਿਵ ਦੀ ਚੱਲਦੀ ਮੈਨੂੰ ਲੱਗਦਾ। ਔਰ ਸੈਕੰਡਲੀ, ਅਗਰ ਆਪਾਂ ਓਵਰਆਲ ਕੈਂਪੇਨ ਨੂੰ ਦੇਖੀਏ ਤਾਂ ਆਈ ਥਿੰਕ ਜਿਹੜੀ ਕੈਂਪੇਨ ਸੀਗੀ ਇਸ਼ੂਆਂ ਤੋਂ ਡਾਈਵਰਟ ਹੋ ਕੇ ਲਾਈਕ ਲੀਡਰ ਸੈਂਟਰਿਕ ਜ਼ਿਆਦਾ ਹੋ ਗਈ ਪਿੱਛੇ ਜਾ ਕੇ। ਤੋ ਦੋਵੇਂ ਪਾਰਟੀਆਂ ਵੱਲੋਂ ਦੋਵਾਂ ਨੇ ਲੀਡਰਸ ਨੂੰ ਕਾਫੀ ਟਾਰਗੇਟ ਕੀਤਾ ਜਾਂ ਲੀਡਰਸ ਨੂੰ ਕਾਫੀ ਪ੍ਰਮੋਟ ਕੀਤਾ। ਲੀਡਰ ਸੈਂਟਰਿਕ ਜ਼ਿਆਦਾ ਹੋ ਗਈ ਕੈਂਪੇਨ। ਤੇ ਬਟ ਹਾਂ, ਆਈ ਥਿੰਕ ਅਗਰ ਆਪਾਂ ਦੇਖਿਆ ਜਾਵੇ ਲੋਕੀ ਚੇਂਜ ਚਾਹੁੰਦੇ ਇਸ ਵੇਲੇ, ਬਿਕੋਜ਼ ਆਪਾਂ ਓਵਰਆਲ ਦੇਖੀਏ ਕੈਨੇਡਾ ਦੀ ਜਿਹੜੀ ਇਮੇਜ ਖਰਾਬ ਹੋਈ ਆ ਪਿਛਲੇ 5-10 ਸਾਲਾਂ ਦੇ ਵਿੱਚ, 5-6 ਸਾਲਾਂ ਦੇ ਸਪੈਸ਼ਲੀ ਓਵਰਆਲ ਗਲੋਬਲੀ ਜਿਹੜੀ ਕੈਨੇਡਾ ਦੀ ਇਮੇਜ ਖਰਾਬ ਹੋਈ, ਉਹਦੇ ਬ੍ਰਿਟਿਸ਼ ਕੋਲੰਬੀਆ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਰਿਹਾ। ਆਈ ਥਿੰਕ ਬ੍ਰਿਟਿਸ਼ ਕੋਲੰਬੀਆ ਵਾਸ ਦਾ ਰਨਰ ਇਨ ਦੈਟ, ਫਸਟ ਰਨਰ ਟੂ ਡਿਟੀਰੀਓਰੇਟ ਕੈਨੇਡਾ ਦੀ ਇਮੇਜ। ਸੋ ਆਈ ਥਿੰਕ ਪੀਪਲ ਆਰ ਲੁਕਿੰਗ ਫॉर द ਚੇਂਜ। ਮਿਹਰਬਾਨੀ ਦੀਪਕ ਜੀ, ਬਹੁਤ ਧੰਨਵਾਦ। ਸਾਡੇ ਅਗਲੇ ਕਾਲਰ ਨੇ ਅਮਨਜੋਤ ਚੀਮਾ ਜੀ। ਜੀ ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵਿਜੇ ਜੀ, ਸਤਿ ਸ਼੍ਰੀ ਅਕਾਲ ਵਾਸੂ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਭਾਜੀ ਅਸੀਂ ਚੇਂਜ ਚਾਹੁੰਦੇ ਆ। ਮੈਂ ਵੋਟ ਪਾਈ ਨਹੀਂ, ਮੈਂ ਕੱਲ ਸਵੇਰੇ ਪਹੁੰਚ ਜਾਣੀ ਆ। ਤੇ ਹੁਣ ਐਨਡੀਪੀ ਜਿਹੜੇ ਲਾਰੇ ਲਾਉਣ ਡਈ ਹੈ, ਇਹਦੇ 7 ਸਾਲ 'ਚ ਕਿਉਂ ਨਹੀਂ ਇਹ ਪੂਰੇ ਹੋ ਕੀਤੇ? ਉਹਨਾਂ ਨੇ ਜੌਨ ਹੌਸਟਲ ਵੇਖ ਕੇ ਇਹਦੇ ਕਿਉਂ ਲਾਰੇ ਲੱਗਣ ਡੇ? ਜੇ 7 ਸਾਲਾਂ 'ਚ ਇਹਨਾਂ ਕੋਲ ਮੈਸੀ ਟਨਲ ਦੇ ਸਾਰੇ ਨਾਲ ਮੈਸੀ ਟਨਲ ਬਣੀ ਨਾ, ਇਹਨਾਂ ਕੋਲ ਉੱਥੇ ਬ੍ਰਿਜ ਬਣਿਆ, ਠੀਕ ਆ। ਹੌਸਪੀਟਲ ਇਹਨਾਂ ਨੇ ਪਿਛਲੇ ਸਾਲ ਸ਼ੁਰੂ ਕੀਤਾ, ਮੈਨੂੰ ਪਤਾ ਲੱਗ ਗਿਆ ਜੀ ਇਲੈਕਸ਼ਨ ਆਉਣ ਵਾਲੀ ਆ। ਤੇ ਸਰੀ ਨੂੰ ਹਮੇਸ਼ਾ ਇਹਨਾਂ ਨੇ ਪਰੇ ਰੱਖਿਆ, ਤੇ ਕਿਉਂ ਅਸੀਂ ਦੁਬਾਰਾ ਇਹਨਾਂ ਨੂੰ ਪਾ ਕੇ ਵੋਟ ਤੇ ਆਪਣੇ ਅਗਲੇ 4 ਸਾਲ ਖਰਾਬ ਕਰੀਏ? ਥੈਂਕ ਯੂ ਜੀ। ਅਮਨਜੋਤ ਚੀਮਾ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ। ਸਾਡੇ ਅਗਲੇ ਕਾਲਰ ਨੇ ਜਸਵਿੰਦਰ ਪਾਬਲਾ ਜੀ। ਜੀ ਪਾਬਲਾ ਸਾਹਿਬ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ। ਲੌਂਗ ਟਾਈਮ ਲਿਸਨਰ ਜੀ, ਫਸਟ ਟਾਈਮ ਕਾਲਰ। ਮਿਹਰਬਾਨੀ ਪਾਬਲਾ ਸਾਹਿਬ। ਜਿੱਦਾਂ ਚੀਮਾ ਸਾਹਿਬ ਕਰਕੇ ਗਏ ਆ, ਮੈਂ ਵੀ ਤਾਂ ਇਹਨਾਂ ਦੀ ਐਨਡੀਪੀ ਦੇ ਜਿਹੜਾ ਇਹਨੇ ਕੀਤਾ ਆਪਣੇ ਜਿੱਦਾਂ ਗਲੋਬਲ ਹਸਪੀਟਲ, ਤੀਜਾ ਥਰਡ ਮੈਂ ਕਿਹਾ ਚੌਥੀ ਵਾਰੀ ਇਹਨਾਂ ਦਾ ਪ੍ਰੋਮਿਸ ਹੋਇਆ ਇਲੈਕਸ਼ਨ, ਫਿਰ ਰੌਲਾ ਪਾਉਣ ਲੱਗ ਪਏ। ਸੈਕਿੰਡ ਸੀਗਾ ਜਿੱਦਾਂ ਜੀ ਮੈਸੀ ਟਨਲ ਰਿਪਲੇਸਮੈਂਟ ਬ੍ਰਿਜ ਹੁਣ ਤੱਕ ਰੈਡੀ ਹੋ ਜਾਣਾ ਸੀਗਾ ਜੇ ਨਾ ਕੈਂਸਲ ਕਰਦੇ 7 ਸਾਲ ਪਹਿਲਾਂ। ਇਹ ਪਟੋਲੋ ਬ੍ਰਿਜ ਰਿਪਲੇਸਮੈਂਟ ਦੇਖ ਲਓ। ਹਾਂਜੀ, ਤੇ ਪਲੱਸ ਜਿਹੜੀ ਇਹਨਾਂ ਦਾ ਪ੍ਰੋਮਿਸ ਸੀਗਾ ਵੀ ਸਕੂਲਾਂ ਤੋਂ ਪੋਰਟੇਬਲ ਰਿਮੂਵ ਕਰਾ ਦੇਵਾਂਗੇ, ਉਹ ਤਾਂ ਅੱਗੇ ਨਾਲ ਵੀ ਜ਼ਿਆਦਾ ਹੋ ਗਿਆ ਜੀ। ਸੋ ਇਹ ਨਹੀਂ ਮੈਨੂੰ ਹੁਣ ਪਤਾ ਵੀ ਨਵੀਂ ਪਾਰਟੀ ਕਿੰਨੀ ਚੰਗੀ ਹੋਗੀ, ਬਟ ਜਸਟ ਆਈ ਵਾਂਟ ਨਿਊ ਜਿੱਦਾਂ ਆਈਡੀਆਜ਼, ਨਵਾਂ ਸੋਚ ਹੋਵੇ, ਸ਼ਾਇਦ ਚੰਗੀ ਹੋਵੇ, ਸ਼ਾਇਦ ਇਹਦੇ ਨਾਲ ਵੀ ਮਾੜੀ ਹੋਵੇ। ਸੋ ਆਮ ਗੋਨਾ ਵੋਟ ਫॉर ਚੇਂਜ। ਥੈਂਕ ਯੂ ਜੀ। ਸਾਡੇ ਅਗਲੇ ਕਾਲਰ ਨੇ ਪਰਮਿੰਦਰ ਜੀ। ਪਰਮਿੰਦਰ ਜੀ, ਸਤਿ ਸ਼੍ਰੀ ਅਕਾਲ। ਹੈਲੋ ਪਰਮਿੰਦਰ ਜੀ, ਤੁਸੀਂ 에ਅਰ ਤੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਆ ਜੀ, ਗਲਤੀ ਲੱਗੀ ਹੋਣੀ ਆ ਸੁਣਨ 'ਚ ਜੀ, ਮਾਫੀ ਚਾਹੁੰਦੇ। ਹਾਂਜੀ ਹਰਵਿੰਦਰ ਜੀ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਦੋਵਾਂ ਨੂੰ। ਮੈਂ ਇੱਦਾਂ ਜੀ ਕਿ ਐਨਡੀਪੀ ਨੂੰ ਵੋਟ ਵੀ ਉਦੋਂ ਇੱਦਾਂ ਹੀ ਪਾਈ ਸੀ ਕਿ ਅਸੀਂ ਚੇਂਜ ਚਾਹੁੰਦੇ ਸੀ ਪਹਿਲਾਂ। ਹਰ ਬੰਦਾ ਜਦੋਂ ਅੱਕ ਜਾਂਦਾ ਫਿਰ ਉਹ ਚੇਂਜ ਚਾਹੁੰਦਾ ਆ। ਇਹਨਾਂ ਦੇ ਵਾਅਦੇ ਬਹੁਤ ਵੱਡੇ ਸੀਗੇ ਤੇ ਕੀਤਾ ਮੈਨੂੰ ਨਹੀਂ ਲੱਗਦਾ ਸਰੀ ਲਈ ਇਹਨਾਂ ਨੇ ਕੁਝ ਕੀਤਾ ਆ। ਬਾਕੀ ਕਾਲਰ ਕਾਫੀ ਕਹਿ ਗਏ ਆ ਕਿ MLAs ਜਿੰਨੇ ਸੀਗੇ ਉਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ, ਕਿਸੇ ਨੂੰ ਮਿਲਿਆ ਨਹੀਂ ਕੋਈ ਗੱਲ। ਇਹ ਹੋ ਗਈ। ਨੰਬਰ 2, ਮੇਨ ਮੁੱਦੇ ਸੀਗੇ ਸਾਡੇ ਜੀ। ਵੱਡਾ ਮੁੱਦਾ ਸਾਡਾ ਜਿਹੜਾ ਉਹ ਹੈਲਥ ਦਾ ਆ, ਉਹ 1% ਇਹਨਾਂ ਨੇ ਸੋਲਵ ਨਹੀਂ ਕੀਤਾ ਉਹਨੂੰ। ਜਿਹੜਾ ਹੈਲਥ ਦਾ ਹਸਪੀਟਲ ਦਾ ਸਾਨੂੰ ਲਾਰਾ ਲਾਇਆ ਉਹ 4 ਸਾਲ ਤੇ ਹੁਣ ਉਹਨਾਂ ਨੇ ਸ਼ੁਰੂ ਕੀਤਾ ਆ। ਨੰਬਰ 2 ਜਿਹੜਾ ਸਾਡਾ ਸੀਗਾ ਪੜ੍ਹਾਈ ਦਾ, ਬੱਚਿਆਂ ਦੀ ਪੜ੍ਹਾਈ ਦਾ, ਸਕੂਲਾਂ ਦੇ ਵਿੱਚ ਪੋਰਟੇਬਲ ਉਹਨਾਂ ਦੇ ਵਿੱਚ ਬੱਚੇ ਪੜ੍ਹਦੇ ਆ। ਇਹਨਾਂ ਨੂੰ ਪਤਾ ਆ ਕਿ ਪਾਪੂਲੇਸ਼ਨ ਵਧੀ ਆ ਪਰ ਉਹਦੇ ਲਈ ਕੀਤਾ ਕੁਛ ਨਹੀਂ ਗਿਆ ਜੀ। ਸਾਨੂੰ ਸਰੀ ਨੂੰ ਬਹੁਤ ਜ਼ਿਆਦਾ ਪਿੱਛੇ ਰੱਖਿਆ ਗਿਆ ਹਰ ਪੱਖੋਂ। ਜੇ ਕਹੀਏ ਕਿ ਜਿਹੜਾ ਸਰੀ ਪੁਲਿਸ ਦਾ ਕਿੰਨਾ ਚਿਰ ਮੁੱਦਾ ਚੱਲਿਆ ਉਹ ਛੇਤੀ ਨਹੀਂ ਸੁਲਝਾਇਆ ਗਿਆ, ਕਿੰਨਾ ਪੈਸਾ ਬਰਬਾਦ ਹੋਇਆ। ਜੇ ਇਹ ਗੱਲ ਪਹਿਲਾਂ ਕਰ ਲੈਂਦੇ, ਜਿਹੜੀ ਹੁਣ ਕੀਤੀ ਐਂਡ ਤੇ ਜਾ ਕੇ, ਕਿਉਂਕਿ ਵੋਟਾਂ ਦੇ ਲਾਗੇ ਆ ਕੇ ਸਾਰਾ ਕੁਛ ਇਹਨਾਂ ਨੂੰ ਕਰਨਾ ਪਿਆ ਲੋਕਾਂ ਨੂੰ ਖੁਸ਼ ਕਰਨ ਦੇ ਵਾਸਤੇ। ਪਰਵਿੰਦਰ ਜੀ, ਇੱਕ ਸਵਾਲ ਪੁੱਛਣਾ ਤੁਹਾਨੂੰ ਕਿ ਤੁਸੀਂ ਕਿਹਾ ਵੀ ਤੁਸੀਂ ਐਨਡੀਪੀ ਨੂੰ ਵੀ ਵੋਟ ਵਾਸਤੇ, ਚੇਂਜ ਵਾਸਤੇ ਵੋਟ ਪਾਈ ਸੀ 2017 ਤੇ 2020। ਜੇ ਤੁਸੀਂ ਦੱਸਣਾ ਚਾਹੋ ਵੀ ਦੋਨੋਂ ਵਾਰ ਤੁਸੀਂ ਐਨਡੀਪੀ ਨੂੰ ਵੋਟ ਪਾਈ ਸੀ ਕਿ 2017 'ਚ ਪਾਈ ਸੀ?
17 'ਚ ਜੀ ਮੇਰੇ ਕੋਲੇ ਮੈਂ ਐਲੀਜੀਬਲ ਨਹੀਂ ਸੀ, ਮੈਂ 2020 'ਚ ਪਾਈ ਸੀ। ਸੋ 2020 ਫਿਰ ਤਾਂ ਚੇਂਜ ਵਾਸਤੇ ਨਹੀਂ ਹੋਈ, ਫਿਰ ਤਾਂ 2017 ਐਨਡੀਪੀ ਸੀ। 2020 ਤਾਂ ਸਟੇ ਦਾ ਕੋਰਸ ਸੀਗਾ। ਜੀ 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 ਨਹੀਂ ਜੀ, ਮਤਲਬ ਸੀਗਾ ਸਟੇ ਦਾ ਕੋਰਸ ਸੀ। ਮੈਂ ਮਤਲਬ ਇਹ ਕਿਹਾ ਕਿ ਤੁਸੀਂ ਚਾਂਸ ਦੇਣਾ ਚਾਹੁੰਦੇ ਸੀਗੇ ਉਦੋਂ। ਹਾਂ, ਚਾਂਸ ਦੇਣਾ ਚਾਹੁੰਦੇ ਸੀ। ਠੀਕ ਹੈ। ਦੂਜਾ ਹੈਗਾ ਕਿ ਇਹਨਾਂ ਨੂੰ ਚਾਂਸ ਦਿੱਤਾ, ਹਰ ਇੱਕ ਨੇ ਦਿੱਤਾ ਜੀ। 2 ਟਰਨਾਂ ਕਰ ਗਏ, 2 ਟਰਨਾਂ ਦੇ ਵਿੱਚ ਫੈਡਅਪ ਹੋ ਗਏ ਲੋਕ ਹੁਣ, ਤੇ ਏਦਾਂ ਫੈਡਅਪ ਹੋਏ ਸੀ ਲਿਬਰਲ ਕੋਲੋਂ। ਜੇ ਹੁਣ ਇਹ ਪਾਰਟੀ ਵੀ ਆਊਗੀ ਤੇ ਇਹਦੇ ਉੱਤੇ ਵੀ ਇਹੀ ਆ, ਲੋਕਾਂ ਨੂੰ ਆਸ ਹੀ ਆ ਕਿ ਇਹ ਕੁਛ ਕਰਨਗੇ, ਤੇ ਜੇ ਇਹ ਨਹੀਂ ਕਰਨਗੇ ਭਲਕ ਨੂੰ ਕੋਈ ਹੋਰ ਪਾਰਟੀ ਸੈਕੰਡ ਫਿਰ ਖੜੀ ਹੋਊਗੀ ਕੋਈ। ਪਰ ਇਹਨਾਂ ਨੂੰ ਕੁਛ ਨਾ ਕੁਛ ਸਰੀ ਵਾਸਤੇ ਕਰਨਾ ਚਾਹੀਦਾ ਜੀ। ਲੋਕ ਚੇਂਜ ਚਾਹੁੰਦੇ ਆ ਔਰ ਚੇਂਜ ਆ ਜਾਣੀ ਆ। ਇਹ ਤੁਸੀਂ ਵੀ ਦੇਖਿਓ, ਵੋਟ ਮੈਂ ਪਾਇਆ ਜੀ 100%, ਮੇਰੇ ਬੱਚੇ ਤੇ ਮੈਂ ਵੋਟ ਪਾਤੀ ਆ, ਤੇ ਵੋਟ ਨੂੰ ਕੋਈ ਸਮਾਂ ਨਹੀਂ ਲੱਗਾ ਸਾਨੂੰ, ਵੱਧ ਤੋਂ ਵੱਧ 5 ਮਿੰਟ ਲੱਗੇ ਜੀ। ਅਸੀਂ ਅੰਦਰ ਗਏ ਤੇ 10 ਸੈਕਿੰਡ ਲਈ ਸੀਟ ਤੇ ਬੈਠੇ ਤੇ ਸਾਨੂੰ ਭੇਜ ਦਿੱਤਾ ਗਿਆ ਤੇ ਅਸੀਂ ਵੋਟ ਪਾ ਕੇ ਬਾਹਰ ਆ ਗਏ। ਮਿਹਰਬਾਨੀ। ਬਹੁਤ ਵਧੀਆ ਸਿਸਟਮ ਲੱਗਾ ਜੀ ਵੋਟਿੰਗ ਦਾ, ਬਹੁਤ ਵਧੀਆ ਸਿਸਟਮ ਆ। ਜੇ ਇਦਾਂ ਹੀ ਥੋੜਾ ਸਮਾਂ ਹੋਰ ਵਧਾ ਦਿੱਤਾ ਜਾਵੇ ਤੇ ਮੇਰੇ ਖਿਆਲ ਜਿਹੜੀ ਐਡਵਾਂਸ ਪੋਲਿੰਗ ਆ ਉਹ ਬਹੁਤ ਵਧੀਆ ਰਹਿ ਜੂਗੀ। ਬਹੁਤ ਮਿਹਰਬਾਨੀ ਹਰਵਿੰਦਰ ਜੀ, ਬਹੁਤ ਧੰਨਵਾਦ। ਸਾਡੇ ਅਗਲੇ ਕਾਲਰ ਨੇ ਗੁਰਦੀਪ ਜੀ। ਗੁਰਦੀਪ ਜੀ, ਗੁੱਡ ਮਾਰਨਿੰਗ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ? ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ, ਮੈਨੂੰ ਇਦਾਂ ਨਹੀਂ ਚਾਹੀਦਾ। ਮੈਂ ਤਾਂ ਸਿਰਫ ਇਹ ਚਾਹੁੰਦਾ ਵੀ ਸਾਡੇ ਨਿਆਣੇ ਸੇਫ ਰਹਿਣ। ਮੈਂ ਸਿਰਫ ਇਸ ਕਰਕੇ ਵੋਟ ਕੰਜ਼ਮਪਸ਼ਨ ਨੂੰ ਪਾਉਣੀ ਆ। ਬਾਅਦ ਚ ਤੁਸੀਂ ਧਰਨੇ ਦੇਈ ਜਾਓ, ਰੈਲੀਆਂ ਕਰੀ ਜਾਓ ਵੀ ਅਸੀਂ ਆਹ ਕਰਦੇ, ਸਾਡੇ ਨਿਆਣੇ ਨੂੰ ਸੇਫ ਰੱਖੀਏ। ਸਾਡੇ ਕੋਲ ਆਹੀ ਮੌਕਾ ਆ ਵੀ ਇੱਕ ਤੁਹਾਡੇ ਨਿਆਣੇ ਸੇਵ ਕਰਨ ਲਈ। ਮੈਂ ਸਿਰਫ ਇਹਨਾਂ ਨੂੰ ਐਕਸਪੋਜ਼ੀ ਕਰਕੇ ਵੋਟ ਪਾਉਣੀ ਆ। ਮੈਂ ਉੱਦਾਂ ਵੀ ਥੋੜ੍ਹੇ ਮੈਨੂੰ ਨਹੀਂ ਪਤਾ ਇਹਨਾਂ ਦੀ ਪਾਲਿਸੀਆਂ ਕੀ ਆ ਕੀ ਨਹੀਂ ਕਰਨੀ। ਸਿਰਫ ਆਪਣੇ ਨਿਆਣਿਆਂ ਕਰਕੇ ਮੈਂ ਵੋਟ ਪਾਉਣੀ ਇਹਨਾਂ ਨੂੰ। ਮੈਂ ਚਾਹੁੰਦਾ ਮੈਂ ਸਾਡੇ ਨਿਆਣੇ ਸੇਫ ਰਹਿਣ। ਮੈਂ ਇਹ ਚਾਹੁੰਦਾ ਵੀ ਸਾਡੇ ਨਿਆਣੇ ਸੇਫ ਹੋਣ ਤੇ ਸਾਡੇ ਨਿਆਣੇ ਗਾਹਾਂ ਵਧਣ। ਮੈਨੂੰ ਇਹਨਾਂ ਦਾ ਕੋਈ ਪਾਲਿਸੀਆਂ ਦਾ ਮਤਲਬ ਨਹੀਂ ਹੈਗਾ। ਮੈਂ ਕੱਲ੍ਹ ਨੂੰ ਵੋਟ ਪਾਉਣੀ ਆ ਕਦਮ ਆਪਾਂ ਉਹ ਕੋਈ ਸੋਚਿਆ ਨਹੀਂ, ਬਸ ਅੱਧੀ ਵੋਟ ਇਹਨਾਂ ਨੂੰ ਪਾਉਣੀ ਆ। ਮਿਹਰਬਾਨੀ ਗੁਰਦੀਪ ਜੀ, ਥੈਂਕ ਯੂ ਫॉर ਕਾਲ। ਹੁਣ ਦੇਖੋ ਵਾਸੂ ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ ਨਾ, ਕਈ ਵੋਟਰਸ ਹੋਣਗੇ ਉਹ ਸਿੰਗਲ ਇਸ਼ੂ ਵੋਟਰ ਆ, ਜਿਨ੍ਹਾਂ ਵਾਸਤੇ ਸਿਰਫ ਇੱਕੋ ਕੋਈ ਚੀਜ਼ ਮੈਟਰ ਕਰਦੀ ਆ। ਉਹਨਾਂ ਨੇ ਉਹਦੇ ਆਧਾਰ ਤੇ ਚੁਣਨਾ ਕਿਹੜੀ ਪਾਰਟੀ ਦੇ ਹੱਕ 'ਚ ਉਹਨਾਂ ਨੇ ਭੁਗਤਣਾ। ਦੇਰ ਆਰ ਮੈਨੀ ਵੋਟਰਸ ਜਿਨ੍ਹਾਂ ਵਾਸਤੇ ਮਲਟੀਪਲ ਇਸ਼ੂਜ਼ ਨੇ, ਜਿਨ੍ਹਾਂ ਨੂੰ ਉਹ ਵੇ ਕਰਦੇ ਨੇ। ਜਿਵੇਂ ਸਾਡੇ ਕੁਝ ਕਾਲਰਸ ਨੇ ਗੱਲ ਕੀਤੀ ਆ, ਉਹਨਾਂ ਨੇ ਇੱਕ ਲਿਸਟ ਗਿਣਵਾਈ। ਸੋ ਤੁਹਾਡੇ ਵਾਸਤੇ ਕਿਹੜੀਆਂ ਉਹ ਤਰਜੀਹਾਂ ਨੇ, ਉਹਦੇ ਆਧਾਰ ਤੇ ਇੱਕ ਗੱਲ ਇਹ ਜ਼ਰੂਰ ਆ ਕਿ ਉਹਨਾਂ ਪਾਰਟੀਜ਼ ਦੇ, ਜਿਹੜੀ ਵੀ ਪਾਰਟੀ ਦੇ ਕੈਂਡੀਡੇਟ ਦੇ ਹੱਕ ਵਿੱਚ ਤੁਸੀਂ ਵੋਟ ਪਾਉਣ ਦੀ ਬਾਰੇ ਸੋਚ ਰਹੇ ਹੋ, ਉਹਨਾਂ ਇਸ਼ੂਜ਼ ਬਾਰੇ ਇੱਕ ਵਾਰ ਪੜ੍ਹ ਜ਼ਰੂਰ ਲੈਣਾ, ਉਹ ਜਾਣਕਾਰੀ ਜ਼ਰੂਰ ਹਾਸਲ ਕਰ ਲੈਣਾ, ਕਿਉਂਕਿ ਹੁਣ ਉਹ ਜਾਣਕਾਰੀ ਬਹੁਤ ਆਸਾਨੀ ਨਾਲ, ਬੜੀ ਈਜ਼ੀਲੀ ਅਵੇਲੇਬਲ ਹੈਗੀ ਆ। ਸੋ ਜੇ ਕੱਲ੍ਹ ਉੱਥੇ ਜਾ ਕੇ ਅੱਧਾ ਪੌਣਾ ਘੰਟਾ ਤੁਹਾਨੂੰ ਵੇਟ ਕਰਨੀ ਪੈਂਦੀ ਆ, ਵੋਟ ਪਾਉਣ ਜਾਓਗੇ, ਘਰੋਂ ਜਾਣਾ ਆਉਣਾ, ਪੂਰਾ ਪ੍ਰੋਸੈਸ ਅੱਧਾ ਪੌਣਾ ਘੰਟਾ ਤੇ ਹੈ। 1 ਘੰਟਾ ਅੱਜ ਕੱਢ ਕੇ ਜਿਹੜਾ ਵੀ ਕੋਈ ਇਸ਼ੂ ਤੁਹਾਡੇ ਵਾਸਤੇ ਜਿਹੜੇ ਪ੍ਰਾਥਮਿਕਤਾ ਰੱਖਦੇ ਨੇ, ਉਹਨਾਂ ਬਾਰੇ ਪੜ੍ਹ ਜ਼ਰੂਰ ਲੈਣਾ, ਸੋ ਦੈਟ ਤੁਸੀਂ ਇਨਫੋਰਮਡ ਤਰੀਕੇ ਨਾਲ ਵੋਟ ਪਾ ਸਕੋ। ਕੱਲ ਸ਼ਨੀਵਾਰ ਆ, ਵੀਕਐਂਡ ਆ, ਸੋ ਸਵੇਰੇ ਭਾਵੇਂ 1 ਘੰਟਾ ਪੜ੍ਹ ਕੇ ਬਾਅਦ ਚਲ ਜਾਣਾ, ਸੋ ਸ਼ਾਮ ਤੱਕ ਪੈਣੀਆਂ ਵੋਟਾਂ 8 ਵਜੇ ਤੱਕ। ਰਾਈਟ, ਬਿਲਕੁਲ। ਸੋ ਕੱਲ ਉਹ ਸਟੱਡੀ ਕਰਕੇ ਜਾਣਾ। ਤੇ ਇਹ ਵੀ ਗੱਲ ਆ ਵਿਜੇ ਜੀ ਕਿ ਕਈ ਲੋਕ ਸਾਰੇ ਇਸ਼ੂਜ਼ ਨੂੰ ਦੇਖ ਕੇ, ਪੂਰਾ ਪਲੇਟਫਾਰਮ ਦੇਖ ਕੇ ਵੋਟ ਪਾਉਣਗੇ, ਕਈ ਇੱਕ ਇਸ਼ੂ ਦੇ ਆਧਾਰ ਤੇ ਵੋਟ ਪਾਉਣਗੇ, ਕਈ ਸਿਰਫ ਕੈਂਡੀਡੇਟ ਦੇਖ ਕੇ ਵੋਟ ਪਾ ਸਕਦੇ ਨੇ, ਕਈ ਸਿਰਫ ਲੀਡਰ ਦੇਖ ਕੇ ਵੋਟ ਪਾ ਸਕਦੇ ਨੇ, ਕਈ ਸਿਰਫ ਪਾਰਟੀ ਦਾ ਨਾਮ ਦੇਖ ਕੇ ਵੋਟ ਪਾ ਸਕਦੇ ਨੇ। ਬਹੁਤ ਸਾਰੇ ਫੈਕਟਰਸ। ਬਿਲਕੁਲ ਬਿਲਕੁਲ, ਯੈਸ। ਵਾਸੂ ਜੀ, ਵੈਂਚੂਰਾ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਇਸ ਹਿੱਸੇ ਨੂੰ ਸਪਾਂਸਰ ਕਰ ਰਹੇ ਨੇ। ਕੈਨੇਡੀਅਨ ਪਰਮਨੈਂਟ ਰੈਜ਼ੀਡੈਂਸੀ ਫਾਈਲ ਕਰਨੀ ਆ, ਵਰਕ ਪਰਮਿਟ ਲੈਣਾ, ਸਟੂਡੈਂਟ ਵੀਜ਼ਾ, ਸਪਾਊਸ ਫੈਮਿਲੀ ਜਾਂ ਨੈਨੀ ਸਪਾਂਸਰਸ਼ਿਪ ਕਰਾਉਣੀ ਆ, ਇੰਪਲੋਇਰਸ ਨੇ ਵਰਕਰਸ ਹਾਇਰ ਕਰਨੇ ਨੇ। ਵੈਂਚੂਰਾ ਇਮੀਗ੍ਰੇਸ਼ਨ ਨੂੰ ਕਾਲ ਕਰੋ। ਇੱਕ ਦਫ਼ਤਰ ਇਹਨਾਂ ਦਾ ਐਡਮਿੰਟਨ ਵਿੱਚ ਆ, ਇੱਕ ਦਫ਼ਤਰ ਡੈਲਟਾ 'ਚ ਹੈ, ਡੈਲਟਾ ਰਾਈਜ਼ ਵਾਲੀ ਬਿਲਡਿੰਗ ਵਿੱਚ। ਕਾਲ 6045034311 6045034311। ਵੈਂਚੂਰਾ ਇਮੀਗ੍ਰੇਸ਼ਨ। ਸਾਡੇ ਅਗਲੇ ਕਾਲਰ ਸਾਡੇ ਨਾਲ ਨੇ ਸੈਮ ਜੀ। ਸੈਮ ਜੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਵੀਰ ਜੀ। ਦੇਖੋ, ਬਿਲਕੁਲ ਬਹੁਤ ਵਧੀਆ ਗੱਲਾਂ ਲੋਕ ਸਾਰੇ ਕਰ ਰਹੇ ਆ, ਔਰ ਮੈਂ ਜਿਹੜਾ ਇਸ਼ੂ ਦੇਖਿਆ ਵੀ ਸਾਨੂੰ ਨਿਗਲੈਕਟ ਕੀਤਾ ਗਿਆ। ਸਾਡੇ ਜਿੰਨੇ ਵੀ ਇਸ਼ੂ ਆਏ ਆ ਉਹਨਾਂ ਨੂੰ ਲਮਕਾਇਆ ਗਿਆ। ਔਰ ਜੇ ਤੁਸੀਂ ਨਾਰਥ ਆਫ ਦਾ ਫਰੇਜ਼ਰ ਦੇਖੋ, ਉੱਥੇ ਸਕਾਈ ਟ੍ਰੇਨ ਐਕਸਪੈਂਸ਼ਨ ਹੋ ਰਹੀ ਆ, ਸਾਨੂੰ ਕੀ ਪ੍ਰੋਬਲਮ ਹੈ, ਡਿਲੇ ਕਰ ਦਿੱਤੀ ਗਈ ਆ। ਉਧਰ ਹਰ ਇੱਕ ਹਸਪੀਟਲ ਜਿਹੜਾ ਜਿੱਥੇ ਚੀਜ਼ ਚਾਹੀਦੀ ਚੀਜ਼ ਉਹ ਚੱਲ ਰਹੀ ਹੈ, ਕਿਉਂਕਿ ਵੋਟਾਂ ਉੱਥੋਂ ਮਿਲਦੀਆਂ ਐਨਡੀਪੀ ਨੂੰ। ਉਹਨਾਂ ਨੇ ਪੂਰਾ ਉੱਥੇ ਜ਼ੋਰ ਲਾਇਆ। ਐਨਡੀਪੀ ਸਰਕਾਰ ਮਾੜੀ ਨਹੀਂ, ਦੂਜੀਆਂ ਵੀ ਮਾੜੀਆਂ ਨਹੀਂ ਸਰਕਾਰਾਂ। ਅਗਲੇ ਇਹਨਾਂ ਦੇ ਤੁਸੀਂ ਦੇਖਦੇ, ਕੋਈ ਕਹਿੰਦਾ ਅਮੀਰਾਂ ਦੀ ਪਾਰਟੀ, ਗਰੀਬਾਂ ਦੀ ਪਾਰਟੀ, ਇਹ ਨਹੀਂ ਕੰਮ ਹੈਗਾ। ਪਰ ਇਹਨਾਂ ਨੇ ਏਰੀਆ ਜ਼ਰੂਰ ਵੰਡੇ ਹੈਗੇ ਆ। ਔਰ ਮੇਰਾ ਖਿਆਲ ਹੈ ਰਾਸ਼ਟਰ ਸਾਹਿਬ ਇਹ ਸੁਣ ਰਹੇ ਹੋਣਗੇ ਸਰੀ ਦੀਆਂ ਗੱਲਾਂ, ਔਰ ਸਰੀ ਦੇ ਵੋਟਰ ਕੀ ਸੋਚਦੇ ਆ, ਉਸ ਹਿਸਾਬ ਨਾਲ ਉਹ ਫੈਸਲੇ ਕਰਨ। ਪਰ ਸਾਨੂੰ ਨਿਗਲੈਕਟ ਕੀਤਾ ਗਿਆ ਐਨਡੀਪੀ ਨੇ, ਇਸ ਲਈ ਲੋਕ ਵੋਟ ਇਸ ਟਾਈਮ ਦੂਜੇ ਕੰਸਰਵੇਟਿਵ ਨੂੰ ਪਾ ਰਹੇ ਆ। ਅਗਰ ਤੁਸੀਂ ਸਾਨੂੰ ਨਿਗਲੈਕਟ ਕੀਤਾ ਤੇ ਫਿਰ ਅਸੀਂ ਹੋਰ ਚੁਣਾਂਗੇ, ਇਹ ਵੀ ਲੋਕ ਦੱਸ ਰਹੇ ਬਾਰ-ਬਾਰ। ਉਹ ਚੀਜ਼ਾਂ ਬਹੁਤ ਵਧੀਆ ਨਿਕਲ ਕੇ ਆ ਰਹੀਆਂ। ਆਈ ਹੋਪ ਚੇਂਜ ਆ ਜਾਵੇ ਤਾਂ ਬੈਟਰ ਹੈ ਜੀ। ਸੈਮ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ। ਬਸ ਇਸ ਵੇਲੇ ਅਸੀਂ ਸੂਬਾਈ ਚੋਣਾਂ ਸੰਬੰਧੀ ਤੁਹਾਡੇ ਵਿਚਾਰ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰ ਰਹੇ ਹਾਂ। ਤੁਸੀਂ ਜੇ ਐਡਵਾਂਸ ਦੇ ਵਿੱਚ ਵੋਟ ਪਾ ਦਿੱਤੀ, ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ, ਤੇ ਇਸ ਵੇਲੇ ਤੁਹਾਡੇ ਮੁਤਾਬਕ ਕਹਾਣੀ ਕਿਹੜੇ ਪਾਸੇ ਨੂੰ ਜਾਂਦੀ ਲੱਗਦੀ ਹੈ। ਇੱਕ WhatsApp ਤੇ ਵਾਸੂ ਸੁਨੇਹਾ ਆਇਆ, ਉਹ ਕਹਿੰਦੇ ਵੀ ਅਜੇ ਵੀ ਅਨਡਿਸਾਈਡਡ ਆ
ਕਹਿੰਦੇ ਕਾਸ਼ ਇੱਥੇ ਸਾਡੇ VOTING ਸਿਸਟਮ ਦੇ ਵਿੱਚ ਵੀ ਨੋਟਾ ਦਾ ਪ੍ਰੋਵੀਜ਼ਨ ਹੋਵੇ ਕਿ ਨਨ ਆਫ ਦੀ ਅਬਵ। ਸੋ ਅਨਡਿਸਾਈਡਡ ਵੋਟਰਸ ਦੀ ਗਿਣਤੀ ਅਜੇ ਵੀ ਹੈ, ਪਰ ਜਿਹੜੇ ਵੀ ਇੱਦਾਂ ਹੁਣ ਵੋਟ ਜ਼ਰੂਰ ਪਾ ਕੇ ਆਇਓ। ਬੇਨਤੀ ਇਹ ਆ, ਪਲੀਜ਼ ਮੇਕ ਸ਼ੋਰ ਦੈਟ ਯੂ ਐਕਸਰਸਾਈਜ਼ ਯੋਰ ਰਾਈਟ ਟੂ ਵੋਟ। ਸਿਆਸਤ ਬਾਰੇ ਕਈ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਸਮਟਾਈਮਸ ਯੂ ਹੈਵ ਟੂ ਚੂਜ਼ ਬਿਟਵੀਨ ਦ ਲੈਸਰ ਆਫ ਦ ਟੂ, ਅੱਗੇ ਫਿਲ ਇਨ ਦ ਬਲੈਂਕ। ਇਹ ਕਹਾਵਤ ਹੈ, ਹਾਂ ਕਹਾਵਤ ਪੂਰਾ ਕਰਨਾ ਚਾਹੀਦਾ, ਉਹ ਕਿਹੜੀ ਗੱਲ। ਯੂ ਹੈਵ ਟੂ ਚੂਜ਼ ਬਿਟਵੀਨ ਦ ਲੈਸਰ ਆਫ ਦ ਟੂ ਈਵਲਸ। ਸੋ ਉਸ ਹਿਸਾਬ ਨਾਲ ਉਸ ਪੈਮਾਨੇ ਦੇ ਆਧਾਰ ਤੇ ਵੋਟ ਜ਼ਰੂਰ ਪਾ ਕੇ ਆਈ ਜਾਏ। ਪਰਸਨਲੀ ਮੈਨੂੰ ਲੱਗਦਾ ਨੋਟਾ ਨਹੀਂ ਹੋਣਾ ਚਾਹੀਦਾ ਕਿ ਨੋਟਾ ਇਜ਼ ਦਾ ਈਜ਼ੀਅਰ ਵੇ ਆਊਟ। ਜੇ ਤੁਹਾਡੇ ਕੋਲ ਨੋਟਾ ਦਾ ਆਪਸ਼ਨ ਹੋਇਆ ਨਾ, ਫਿਰ ਇਸ ਵੇਲੇ ਜੋ ਸਥਿਤੀ ਹੈ ਬਹੁਤ ਸਾਰੇ ਲੋਕ ਦੁਚਿੱਤੀ ਵਿੱਚ ਨੇ, ਸਾਰਿਆਂ ਨੇ ਫਿਰ ਨੋਟਾ ਹੀ ਵੋਟ ਕਰ ਦੇਣਾ ਸੀ, ਉਹਨਾਂ ਹਾਸਲ ਕੁਝ ਨਹੀਂ ਸੀ ਹੋਣਾ। ਹੁਣ ਐਟਲੀਸਟ ਜਿਹੜੇ ਤੁਹਾਡੇ ਕੋਲ 2-3 ਆਪਸ਼ਨਸ ਹੈਗੇ ਨੇ ਉਹ ਤੁਹਾਨੂੰ ਮਜਬੂਰ ਕਰਦੇ ਨੇ ਸੋਚਣ ਲਈ, ਤੇ ਤੁਸੀਂ ਬੈਠ ਕੇ ਪੜ੍ਹਾਈ ਕਰੋਗੇ, ਥੋੜੇ ਘੋਖ ਪੜਤਾਲ ਕਰੋਗੇ, ਨਹੀਂ ਤਾਂ ਫਿਰ ਸਾਰੇ ਕਹਿੰਦੇ ਯਾਰ ਸਮਝ ਨਹੀਂ ਆ ਰਹੀ, ਚਲੋ ਨੋਟਾ ਕਰ। ਨੋਟਾ ਬਿਕਮਸ ਐਨ ਈਜ਼ੀਅਰ ਆਪਸ਼ਨ ਆਊਟ। ਤੁਹਾਨੂੰ ਲੱਗਦਾ ਕਿ ਮੈਂ ਵੋਟ ਪਾਉਣ ਦਾ ਆਪਣੀ ਜ਼ਿੰਮੇਵਾਰੀ ਵੀ ਨਿਭਾਤੀ, ਪਰ ਉਹਦਾ ਕੋਈ ਹਾਸਲ ਕੁਝ ਨਹੀਂ ਹੁੰਦਾ ਉਹਦੇ ਨਾਲ। ਗੁਰਬਚਨ ਬਰਾੜ ਜੀ ਸਾਡੇ ਅਗਲੇ ਕਾਲਰ ਨੇ। ਜੀ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵਿਜੇ ਜੀ, ਵਾਸੂ ਜੀ। ਔਰ ਮੈਂ ਇੱਥੇ ਹੀ ਹਾਂ ਜੀ, ਕੱਲ ਪਰਸੋਂ ਦੇ ਅਸੀਂ ਦੋਸਤ ਆਏ ਹੋਏ ਦੇਖਣ ਵਾਸਤੇ ਮੂਡ ਲੋਕਾਂ ਦਾ। ਅੱਛਾ ਜੀ। ਤੇ ਮੂਡ ਦਿਖਾਈ ਦੇ ਰਿਹਾ, ਪਰ ਜਿਹੜਾ ਮਾਮਲਾ ਡੀਕ੍ਰਿਮੀਨੇਸ਼ਨ ਦਾ ਸੀ ਨਾ, ਉਹ ਤਾਂ ਹੁਣ ਖਤਮ ਹੋ ਚੁੱਕਾ, ਉਹਨੂੰ ਅਜੇ ਵੀ ਲੋਕ ਚੱਕੀ ਜਾ ਰਹੇ ਆ। ਪਿਛਲੇ ਸਾਲ ਅਲਬਰਟਾ ਵਿੱਚ ਵੀ ਇਸ ਦਾ ਸਗੋਂ ਮਾੜਾ ਅਸਰ ਹੋਇਆ ਸੀ, ਜਿਹੜਾ ਡੀਕ੍ਰਿਮੀਨੇਸ਼ਨ ਦਾ ਮੁੱਦਾ ਸੀਗਾ। ਪਰ ਹੁਣ ਜਿਹੜੇ ਲੋਕ ਦੇਖੋ ਵਰਕਰਸ ਦੀ ਪਾਰਟੀ ਹੈਗੀ NDP, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਬਹੁਤੇ ਅਮੀਰ ਲੋਕਾਂ ਦੇ ਹੱਕ 'ਚ ਭੁਗਤਣਾ ਕਿ ਵਰਕਰਸ ਦੇ ਹੱਕ 'ਚ ਵਾਲੀ ਜਿਹੜੀ ਪਾਰਟੀ ਭੁਗਤਣਾ। ਜਿਹੜੇ ਲੋਕ ਅੱਜ ਚੇਂਜ ਚਾਹੁੰਦੇ ਨੇ, ਜਿਸ ਤਰ੍ਹਾਂ ਲੱਗਦਾ ਹੈਗਾ ਕਿ ਉਹ ਹੋ ਸਕਦਾ ਕਿ 2 ਸਾਲਾਂ ਬਾਅਦ ਫਿਰ ਜਲਦੀ ਕਰਕੇ ਹੁਣ ਫਿਰ ਦੁਬਾਰਾ ਚੇਂਜ ਆਏਗੀ। ਐਂਟੀ ਇਨਕੰਬੈਂਸੀ ਵਾਕਈ ਜਿਹੜੀ ਆ ਉਹ ਅਸਰ ਕਰਦੀ ਹੈ। ਬਹੁਤ ਮਿਹਰਬਾਨੀ, ਥੈਂਕ ਯੂ। ਗੁਰਬਚਨ ਬਰਾੜ ਜੀ ਵੈਸੇ ਅਲਬਰਟਾ ਰਹਿੰਦੇ ਨੇ, ਸੋ ਇਹਨਾਂ ਦੀ ਵੋਟ ਕਾਊਂਟ ਇਹ ਕਹਿ ਲਓ ਵੀ ਇਹ ਨਾ ਵੋਟਾਂ ਦੇ ਵਿੱਚ ਵੋਟਰ ਨਹੀਂ, ਇਨਫਲੂਐਂਸਰ ਨੇ, ਅਬਜ਼ਰਵਰ ਨੇ। ਇਨਫਲੂਐਂਸਰ ਅੱਜ ਬੜਾ ਨੈਗੇਟਿਵ ਵਰਡ ਬਣ ਗਿਆ, ਅਬਜ਼ਰਵਰ ਸਟੇਟਸ ਹੈ। ਬਿਲਕੁਲ। ਵਾਸੂ ਜੀ, ਸਾਡੇ ਨਾਲ ਹੁਣ BC ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟੈਡ ਗੱਲਬਾਤ ਕਰਨ ਲਈ ਸ਼ਾਮਲ ਹੋ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮਿਸਟਰ ਰਸਟੈਡ, ਅ ਵੈਰੀ ਗੁੱਡ ਮਾਰਨਿੰਗ ਟੂ ਯੂ। Good morning to you as well. Thank you for having me on this morning. Mr. Rustad, 27 days gone out of a 28-day campaign. How have things been, and what would you like to say to the voters? It's been a very energetic campaign. I've been so pleased with the number of people that have been involved, the grassroots movement. We had a huge rally in Surrey last night with close to 2,000 people. It was very, very encouraging, and I think people are prepared for common sense change in British Columbia. Mr. Rustad, we've actually got an open line segment going on right now for the past almost 30-40 minutes. And a lot of our callers are echoing this sentiment that you say, that they're looking for a change, but they are also apprehensive about the promise of change not living up to it. So for those who are skeptical about it, what would you like to say to them? There's no question that Surrey has had a lot of promises from political parties for decades. And it has always been treated as a second-class city, unfortunately. Those promises have not been fulfilled. And that's one of the reasons why I said at the very beginning of this campaign, many, many months ago, that Surrey will be the battleground, that we are going to deliver for the people in Surrey, and I'm going to be held accountable to that. I'm going to make sure that I'm in Surrey frequently, that people are going to be able to come up, and we'll be able to show the progress on all of our promises for Surrey on an ongoing basis. Mr. Rustad, one of the callers during the segment that we've got going on, they specifically highlighted the issue about your platform, and the platform that was only released this week when a lot of the people had already voted in the advance polls. And that particular caller said that the reason why the platform was shared so late into the campaign is because the BC Conservatives are trying to hide something. Is that the case, Mr. Rustad? Absolutely not. That's just, once again, more misinformation and lies from the NDP. That's all they're doing in their entire campaign. We wanted to make sure that we could highlight all of the things that we're trying to do for British Columbia to bring about change, getting rid of SOGI, the commitments in terms of hospital, doing the commitments in terms of the expanding the Canada Line, the SkyTrain, replacing the Massey Tunnel. All these things were important for us to be able to get out and talk about. And every day of the campaign, we went out and talked about all these issues. The only thing that was left at the end was the actual budgeting component. And so if we had released the costed platform right away, what that would have done is meant that we had to release all of our promises and all the things that we're doing right away, and we wouldn't have been able to have the time over the campaign to engage with people and to talk about the positive change that we want to bring for British Columbia.
Mr. Rustad, your final pitch to the voters, people who are listening. A lot of people have already voted, as we are hearing from our callers. But for those who are going to go out and vote tomorrow, what is the one message that you want them to remember from the BC Conservatives? I think it's important to think about what has happened over the last 7 years. Can anybody point to anything that's better? We've got a problem with drugs, with crime, our healthcare systems in collapse, what's going on in our schools, our economy. There's so many things that are problematic. As the Conservative Party of British Columbia, these are the things that we have proposed. We're going to be tackling head on. We're going to bring about common sense change for British Columbia and make sure we put patients first when it comes to healthcare, make sure that we put people first in our province, deal with the tough issues that need to be dealt with, not with ideology, but just with common sense. So I'm asking people to have a look at what we're doing and help us bring about common sense change and help us make history in British Columbia. Mr. Rustad, good luck for tomorrow, and we'll talk to you again. Thank you very much, and thanks for having me on. Take care. Thank you. You too. Have a good day. John Rustad, BC Conservative Party ਦੇ ਲੀਡਰ ਗੱਲਬਾਤ ਕਰ ਰਹੇ ਸਨ। ਵਾਸੂ ਜੀ ਕਈ ਮੈਸੇजेस ਆ ਰਹੇ WhatsApp ਤੇ ਅਜੇ ਵੀ ਬਹੁਤ ਸਾਰੇ ਵੋਟਰਸ ਨੂੰ ਕਨਫਿਊਜ਼ਨ ਹੈ ਕਿ ਵੀ ਪਹਿਲੀ ਵਾਰ ਵੋਟ ਪਾਉਣੀ ਹੈ ਰਜਿਸਟਰ ਕਿਵੇਂ ਕਰਨਾ। ਸੋ ਦੇਖੋ ਪਹਿਲਾਂ ਤਾਂ ਤੁਸੀਂ BC ਇਲੈਕਸ਼ਨਸ ਦੀ ਵੈਬਸਾਈਟ ਤੇ ਜਾ ਕੇ ਇਲੈਕਸ਼ਨਸ BC ਦੀ ਵੈਬਸਾਈਟ ਤੇ ਰਜਿਸਟਰ ਕਰ ਸਕਦੇ ਸੀ, ਪਰ ਉਹ ਆਨਲਾਈਨ ਰਜਿਸਟ੍ਰੇਸ਼ਨ ਹੁਣ ਬੰਦ ਹੋ ਚੁੱਕੀ ਹੈ। ਹੁਣ ਤੁਹਾਡੇ ਕੋਲ ਇੱਕੋ ਤਰੀਕਾ ਹੈ ਕਿ ਸਿੱਧਾ ਤੁਸੀਂ ਪੋਲਿੰਗ ਬੂਥ ਤੇ ਚਲੇ ਜਾਓ, ਆਪਣੀ ਵੋਟਰ ID ਨਾਲ ਲੈ ਕੇ ਜਾਓ। ਤੁਸੀਂ ਕੈਨੇਡੀਅਨ ਸਿਟੀਜ਼ਨ ਹੋਣੇ ਚਾਹੀਦੇ, ਤੁਹਾਡੀ ਉਮਰ 18 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ ਤੇ ਤੁਸੀਂ ਪਿਛਲੇ 6 ਮਹੀਨਿਆਂ ਤੋਂ ਘੱਟੋ ਘੱਟ BC ਦੇ ਰੈਜ਼ੀਡੈਂਟ ਹੋਣੇ ਚਾਹੀਦੇ ਹੋ ਤੇ ਤੁਸੀਂ ਪਹਿਲਾਂ ਕਦੇ ਡਿਸਕੁਆਲੀਫਾਈ ਨਹੀਂ ਹੋਣੇ ਚਾਹੀਦੇ ਵੋਟਿੰਗ ਤੋਂ। ਤੇ ਇਹ ਜੇ ਤੁਸੀਂ 4 ਸ਼ਰਤਾਂ ਪੂਰੀਆਂ ਕਰਦੇ ਹੋ, ਆਪਣੀ ਫੋਟੋ ID ਲੈ ਕੇ BC ਦੀ ਫੋਟੋ ID, ਕੋਈ ਤੁਹਾਡਾ ਡਰਾਈਵਰਸ ਲਾਇਸੈਂਸ, ਸਰਵਿਸਿਜ਼ ਕਾਰਡ, BC ID ਉਹ ਲੈ ਕੇ ਤੁਸੀਂ ਚਲੇ ਜਾਓ, ਤੁਸੀਂ ਉੱਥੇ ਮੌਕੇ ਤੇ ਜਾ ਕੇ ਰਜਿਸਟਰ ਕਰਕੇ ਵੋਟ ਪਾ ਸਕਦੇ। ਜਿਹੜੀ ਫੋਟੋ ID ਹੈ, ਦੇਖੋ ਕਈ ਵਾਰੀ ਹੁੰਦਾ ਕਿ ਅਸੀਂ ਆਈ ਗੈਸ ਪਾਸਪੋਰਟ ਵੀ ਚਲੋ ਤੁਸੀਂ ਲਿਜਾ ਸਕਦੇ ਹੋ, ਉੱਤੇ ਐਡਰੈਸ ਨਹੀਂ ਲਿਖਿਆ ਹੁੰਦਾ। ਸੋ ਤੁਸੀਂ ਕਿਹੜੇ ਹਲਕੇ ਦੇ ਵਿੱਚ ਵੋਟ ਪਾਉਣ ਦੇ ਵਾਸਤੇ ਐਲੀਜੀਬਲ ਹੋ, ਇਹਦੇ ਲਈ ਬੜਾ ਜ਼ਰੂਰੀ ਹੈ ਜਿਹੜੀ ID ਤੁਸੀਂ ਲੈ ਕੇ ਜਾਓ BC ਇਸ਼ੂਡ ਹੋਵੇ। ਹਾਂ, BC ਇਸ਼ੂਡ ਹੋਵੇ, ਪਰ ਤੁਹਾਡਾ ਐਡਰੈਸ ਹੋਵੇ, ਐਡਰੈਸ ਵੀ ਹੋਵੇ, ਤੁਹਾਡੀ ਫੋਟੋ ਵੀ ਹੋਵੇ, ਨਹੀਂ ਤਾਂ ਫਿਰ 2 ਤੁਹਾਨੂੰ IDs ਲੈ ਜਾਣੀ। ਕਰੈਕਟ, ਯੈਸ। ਵਾਸੂ ਜੀ ਸਾਡੇ ਨਾਲ ਸਾਡੇ ਅਗਲੇ ਕਾਲਰ ਨੇ ਗੁਰਬਚਨ ਜੀ, ਉਹਨਾਂ ਦੀ ਗੱਲ ਸੁਣਦੇ ਆ। ਗੁਰਬਚਨ ਜੀ ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ। ਸੋ ਪਹਿਲਾਂ ਤਾਂ ਕਨੈਕਟ FM ਦਾ ਬਹੁਤ ਧੰਨਵਾਦ, ਜਿਹੜਾ ਬੜੇ ਟਾਈਮ ਟੂ ਟਾਈਮ ਵਧੀਆ ਜਿਹੜਾ ਟਾਕ ਸ਼ੋ ਰੱਖ ਕੇ ਸਾਰਿਆਂ ਨੂੰ ਗਿਆਨ ਵੰਡ ਰਿਹਾ। ਸੋ ਮੇਰੀਆਂ ਬੇਨਤੀਆਂ ਇਹ ਸੀ ਕਿ ਕੋਈ ਮੁੱਦਾ ਬਚਿਆ ਨਹੀਂ, ਜਿਵੇਂ ਚਿਲਡਰਨ ਹਸਪੀਟਲ ਆ ਰਿਹਾ, ਜਿਹੜੀ ਨਵੀਂ ਪਾਰਟੀ ਗੱਲ ਕਰ ਰਹੀ ਆ, ਟਨਲ ਦਾ ਮੁੱਦਾ ਉੱਥੇ ਦਾ ਉੱਥੇ ਖੜਾ, ਪਟਿਆਲੋ ਬ੍ਰਿਜ 4 ਲਾਈਨਾਂ ਦਾ ਅੱਜ ਤੋਂ 60-65 ਸਾਲ ਪਹਿਲਾਂ ਬਣਿਆ ਸੀ, ਉਹ ਅੱਜ ਵੀ ਉਹੀ ਆ। ਸੋਜੀ ਦਾ ਜਿਹੜਾ ਬੱਚਿਆਂ ਦੇ ਵਿੱਚ ਜਿਹੜੀ ਉਹ ਚੱਲ ਰਹੀ ਆ, ਸਾਰੀਆਂ ਗੱਲਾਂ ਨੂੰ ਜੇ ਆਪਾਂ ਦੇਖਦੇ ਹਾਂ, ਇਹ ਤਾਂ ਸਭ ਨੂੰ ਲੱਗ ਰਿਹਾ ਵੀ ਇੱਕ ਟ੍ਰੇਨ ਆ ਰਹੀ ਹੈ, ਚੇਂਜ ਵਾਲੀ ਟ੍ਰੇਨ। ਪਰ ਕੀ ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਆਪਣੀ ਵੋਟ ਪਾ ਕੇ, ਆਪਣੇ ਪਰਿਵਾਰ ਦੀ ਵੋਟ ਪਾ ਕੇ ਕਰ ਰਹੇ ਹਾਂ? ਕਈ ਵਾਰੀ ਸਾਡੀ ਕਮਿਊਨਿਟੀ ਦਾ ਸੌਰੀ ਟੂ ਸੇ ਹੁੰਦਾ ਇਹ ਆ ਕਿ ਅਸੀਂ ਇਕੱਠ ਵੱਡਿਆਂ ਦੇ ਵਿੱਚ ਜਾਂਦੇ ਹਾਂ, ਇਕੱਠ ਵੱਡੇ ਹੋ ਜਾਂਦੇ ਆ, ਅਸੀਂ ਗੱਲਾਂ ਕਰਦੇ ਹਾਂ, ਟਾਕ ਸ਼ੋ ਕਰਦੇ ਹਾਂ, ਪਰ ਵੋਟ ਪਾਉਣ ਵੇਲੇ ਅਸੀਂ ਢਿੱਲ ਵਰਤ ਜਾਂਦੇ ਹਾਂ। ਤਾਂ ਇਸ ਕਰਕੇ ਮੇਰੀ ਬੇਨਤੀ ਇਹ ਆ ਵੀ ਆਪਾਂ ਸਭ ਨੂੰ ਚਾਹੀਦਾ ਵੋਟ ਕਰੀਏ। ਵੋਟ ਅਸੀਂ ਆਪਣੇ ਆਪਣੇ ਮਾਈਂਡ ਨਾਲ ਕਰਨੀ ਆ, ਜਿੱਦਾਂ ਕਿਸੇ ਨੂੰ ਠੀਕ ਲੱਗਦਾ ਵੋਟ ਜ਼ਰੂਰ ਕਰੀਏ। ਵੋਟ ਦਾ ਹੱਕ ਸਾਨੂੰ ਬੜੀ ਦੇਰ ਬਾਅਦ ਮਿਲਿਆ ਸੀ। ਤਾਂ ਜੇ ਚੇਂਜ ਵਾਲੇ ਪਾਸੇ ਦੀ ਗੱਲ ਕਰੀਏ, ਹਾਂ ਮੈਂ ਆਪਣੀ ਵੋਟ ਪਹਿਲੇ ਦਿਨ ਪਾਤੀ ਸੀ ਤੇ ਉਸ ਤੋਂ ਬਾਅਦ ਵੀ ਆਪਾਂ ਟਰਾਈ ਕਰ ਰਹੇ ਹਾਂ ਜਿੰਨੀ ਸਪੋਰਟ ਕਰ ਸਕਦੇ ਹਾਂ, ਕਿਉਂਕਿ ਇਹਨਾਂ ਨੂੰ 7 ਈਅਰ ਦੇਖ ਲਿਆ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ। ਈਵਨ ਜੇ ਕੋਈ ਅੱਜ 18 ਸਾਲ ਦਾ ਹੋ ਰਿਹਾ ਬੱਚਾ, ਕਈ ਵਾਰੀ ਮੈਨੂੰ ਲੱਗਦਾ ਨਵੇਂ ਬੱਚੇ ਜਿਹੜੇ ਅੱਜ 18 ਸਾਲ ਦੇ ਹੋ ਰਹੇ ਆ ਉਹ ਵੀ ਕੱਲ੍ਹ ਵੋਟ ਕਰ ਸਕਦੇ ਆ। ਅਸੀਂ ਅੱਜ ਜਾ ਕੇ ਵੀ ਵੋਟ ਕਰ ਸਕਦੇ ਹਾਂ। ਇਲੈਕਸ਼ਨ ਬੋਰਡ ਦਾ ਹਰ ਰਾਈਡਿੰਗ ਦੇ ਵਿੱਚ ਇੱਕ ਆਫਿਸ ਹੈਗਾ। ਜੇ ਤੁਸੀਂ ਕੱਲ੍ਹ ਲਾਈਨਾਂ ਤੋਂ ਬਚਣਾ ਚਾਹੁੰਦੇ ਆ, ਅੱਜ ਜਾ ਕੇ ਵੀ ਵੋਟ ਕਰ ਸਕਦੇ ਹਾਂ। ਸੋ ਬੇਨਤੀ ਆ, ਆਪਾਂ ਨੂੰ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ। ਤਾਂ ਮੇਰੀ ਤਾਂ ਇਹੀ ਬੇਨਤੀ ਸੀ। ਮੁੱਦੇ ਸਾਰਿਆਂ ਨੇ ਸ਼ੇਅਰ ਕਰ ਲਏ, ਸਾਰਿਆਂ ਨੇ ਗੱਲਾਂ ਬਾਤਾਂ ਕਰ ਲਈਆਂ, ਉਹਨਾਂ ਨੂੰ ਰਿਪੀਟ ਕਰਨਾ ਮੇਰਾ ਖਿਆਲ ਵਾਲਾ ਵਧੀਆ ਨਹੀਂ। ਧੰਨਵਾਦ, ਮਿਹਰਬਾਨੀ ਸਰ। ਮਿਹਰਬਾਨੀ ਗੁਰਬਚਨ ਜੀ, ਬਹੁਤ ਧੰਨਵਾਦ। ਸਾਡੇ ਅਗਲੇ ਤੇ ਆਖਰੀ ਕਾਲਰ ਇਸ ਗੱਲਬਾਤ ਦੇ ਰਾਜਵੀਰ ਜੀ ਸਾਡੇ ਨਾਲ ਆਨਲਾਈਨ ਨੇ। ਰਾਜਵੀਰ ਜੀ, ਥੈਂਕ ਯੂ ਫॉर ਹੋਲਡਿੰਗ। ਵਾਟ ਵੁੱਡ ਯੂ ਲਾਈਕ ਟੂ ਸੇ? ਹਾਂਜੀ, ਥੈਂਕ ਯੂ ਵਿਜੇ ਜੀ ਤੇ ਥੈਂਕ ਯੂ ਵਾਸੂ ਜੀ। ਯੈਸ, ਮੈਂ ਵੀ ਚੇਂਜ ਦੇ ਹੱਕ ਵਿੱਚ ਆ। ਉਹਦੇ ਮੈਂ ਤੁਹਾਨੂੰ ਰੀਜ਼ਨ ਦੱਸਦਾ। ਪਹਿਲੀ ਤਾਂ ਗੱਲ ਹੈ ਜੀ, ਜਿਹੜੇ ਮਕਾਨ ਮਾਲਕ ਤੇ ਜਿਹੜੇ ਹੈਗੇ ਆ ਕਿਰਾਏਦਾਰ, ਉਹਨਾਂ ਦੇ ਵਿੱਚ ਇੱਕ ਪਾਸੇ ਜਿਹੜੇ ਕਾਨੂੰਨ ਬਣਾਏ ਗਏ, ਅਸੀਂ ਰਵੀ ਕਾਲੋ ਸਾਹਿਬ ਨੂੰ ਬਹੁਤ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼, ਪਰ ਸਾਨੂੰ ਉਹਨਾਂ ਤੋਂ ਕੋਈ ਬਹੁਤਾ ਜਿਹੜਾ ਰਿਸਪੌਂਸ ਨਹੀਂ ਪੋਜ਼ੀਟਿਵ ਮਿਲਿਆ ਹੈਗਾ। ਉਹਦੇ ਨਾਲ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਆ ਰਹੀਆਂ। ਦੂਜੀ ਗੱਲ ਭਾਜੀ, ਸਰੀ ਹਸਪੀਟਲ ਜਿਹੜਾ ਹੁਣ ਇਹਨਾਂ ਨੇ ਕਰੇਨਾਂ ਲਿਆ ਕੇ ਰੱਖ ਦਿੱਤੀਆਂ, 7 ਸਾਲ ਵਿੱਚ ਹਸਪੀਟਲ ਨਹੀਂ ਬਣਿਆ ਹੈਗਾ। ਕੀ ਸਾਡੇ 7 MLA ਅਸੀਂ ਚੁਣ ਕੇ ਭੇਜੇ, ਕੋਈ ਇੱਕ ਨੇ ਵੀ ਖੜ ਕੇ ਕਿਹਾ ਜਦੋਂ ਬਣਨ ਲੱਗਾ ਸੀ ਹਸਪੀਟਲ ਵੀ ਸਾਨੂੰ ਜੇ ਬਣਨ ਲੱਗਾ ਤੇ ਹਸਪੀਟਲ ਫੁੱਲ ਫਲੈਜ ਚਾਹੀਦਾ? ਇਹ ਛੋਟੀ ਜਿਹੀ ਹਸਪੀਟਲ ਹੀ ਬਣਨ ਲੱਗੀ ਹੈ। ਤੀਜਾ ਮੁੱਦਾ ਮੇਰਾ ਹੈਗਾ ਜੀ, ਜਿਹੜਾ ਟਨਲ ਕਿਸੇ ਖੂੰਜੇ ਨਹੀਂ ਲੱਗਾ ਹੈਗਾ। ਆਹ 3-4 ਦਿਨ ਹੋ ਗਏ ਜਦੋਂ ਐਕਸੀਡੈਂਟ ਹੋਇਆ ਸੀ,
ਉਹਨਾਂ ਲੋਕਾਂ ਨੂੰ ਤੁਸੀਂ ਪੁੱਛੋ ਜਿਹੜੇ 3.5 ਘੰਟੇ ਉੱਥੇ ਵਿੱਚ ਫਸੇ ਰਹੇ ਹੈਗੇ। ਤੇ ਬਾਕੀ ਭਾਜੀ ਜਿਹੜਾ ਹੈਗਾ ਐਕਸਪੀਰੀਅੰਸ ਵੋਟ ਦਾ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਮਿੰਟ 2 ਲੱਗੇ ਆ। ਤੇ ਤੁਹਾਡਾ ਟਾਈਮ ਦੇਣ ਦਾ ਧੰਨਵਾਦ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਜਿਹੜੇ NDP ਦੇ ਲੀਡਰ ਆ ਜਾਂ ਸਾਡੇ MLA ਬਾਰ-ਬਾਰ ਆ ਕੇ ਕਹਿ ਰਹੇ ਇਹ ਗੱਲ ਕਿ ਜੀ ਜਿਹੜੀ ਲਿਬਰਲ ਪਾਰਟੀ ਉਹਨੇ ਜ਼ਮੀਨ ਵੇਚ ਦਿੱਤੀ ਸੀ। ਠੀਕ ਆ, ਵੇਚ ਦਿੱਤੀ, ਇਸੇ ਕਰਕੇ ਤੁਹਾਨੂੰ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ 'ਚ ਚੜਾਇਆ ਸੀਗਾ। 7 ਸਾਲਾਂ ਵਿੱਚ ਤੁਸੀਂ ਆਹੀ ਕਰ ਸਕੇ, ਉੱਥੇ ਕਰੇਨਾ ਲਿਆ ਕੇ ਰੱਖ ਦਿਓ ਤੇ ਕਰੇਨਾ ਚੁੱਕ ਕੇ ਲੈ ਜਾਓ। ਬਹੁਤ ਬੁਰਾ ਹਾਲ ਕੀਤਾ ਜੀ। ਮੈਂ ਚੇਂਜ ਦੇ ਹੱਕ ਵਿੱਚ। ਤੁਹਾਡਾ ਸਮਾਂ ਦੇਣ ਦਾ ਬਹੁਤ ਬਹੁਤ ਧੰਨਵਾਦ। ਬਹੁਤ ਮਿਹਰਬਾਨੀ। ਥੈਂਕ ਯੂ ਰਾਜਵੀਰ ਜੀ। ਅੱਛਾ ਵਾਸੂ ਜੀ, ਹੁਣ ਜਿਹੜੀ ਆਪਾਂ ਗੱਲ ਕਰਦੇ ਪਏ ਸੀ, ਜਿਹੜਾ ਆਪਾਂ ਸਾਰਾ ਸੈਗਮੈਂਟ ਇਸੇ ਹੀ ਕਰਕੇ ਡੈਡੀਕੇਟ ਕੀਤਾ ਅੱਜ BC ਦੇ ਇਲੈਕਸ਼ਨ ਸੰਬੰਧੀ ਲੋਕਾਂ ਦੀ ਕੀ ਰਾਏ ਹੈ, ਕਿਉਂਕਿ ਕੱਲ੍ਹ ਵੋਟਾਂ ਪੈਣੀਆਂ ਨੇ ਤੇ ਆਮ ਤੌਰ 'ਤੇ ਅਸੀਂ ਜਿਹੜਾ ਇੱਕ ਆਪਣੀ ਜਿਸ ਲੀ 'ਤੇ ਸੈਗਮੈਂਟ ਤੁਰਿਆ ਕਰਦਾ ਉਹ ਤੋਂ ਇਹਨੂੰ ਵੱਖਰਾ ਕੀਤਾ, ਸਪੈਸ਼ਲ ਸੈਗਮੈਂਟ ਕੀਤਾ। ਤੇ ਵਾਸੂ ਜੀ, ਜਿੰਨੀਆਂ ਸਾਨੂੰ ਕਾਲਸ ਆਈਆਂ, ਕਾਲਰਸ ਨੇ ਆਪਣੇ ਵੱਖੋ ਵੱਖਰੇ ਜਿਹੜੇ ਵਿਚਾਰ ਨੇ ਸਾਂਝੇ ਕੀਤੇ, ਪਰ ਇਹ ਗੱਲ ਸਰੀ ਦਾ ਵੋਟਰ ਜਾਂ ਇੱਕ ਜਿਹੜਾ ਸਾਊਥ ਏਸ਼ੀਅਨ ਵੋਟਰ ਆ, ਪੰਜਾਬੀ ਵੋਟਰ, ਇਹ ਗੱਲ ਦਿਖਦੀ ਪਈ ਆ ਵੀ 15 ਜਣਿਆਂ ਨੇ ਕਿਹਾ ਕਿ ਜਾਂ ਉਹ ਕੰਜ਼ਰਵੇਟਿਵ ਪਾਰਟੀ ਦੇ ਹੱਕ 'ਚ ਵੋਟ ਪਾ ਆਏ ਨੇ ਜਾਂ ਜਦੋਂ ਵੋਟ ਪਾਉਣ ਜਾਣਗੇ ਕੰਜ਼ਰਵੇਟਿਵ ਦੇ ਹੱਕ ਵਿੱਚ ਵੋਟ ਪਾਉਣਗੇ। ਸਿਰਫ ਇੱਕ ਕਾਲਰ ਅਜਿਹੇ ਆਏ ਸਨ, ਅਨੋਨਿਮਸ ਕਾਲਰ ਸੀ ਉਹ, ਜਿਨ੍ਹਾਂ ਨੇ ਕਿਹਾ ਕਿ ਉਹ NDP ਦੇ ਹੱਕ ਵਿੱਚ ਭੁਗਤਣਗੇ। ਤੇ WhatsApp ਸਾਨੂੰ ਕਈ ਮੈਸੇजेस ਵੀ ਆਏ ਨੇ ਜੀ, ਉਹਦੇ ਵਿੱਚ ਉਹ ਅਸੀਂ ਸਾਰੇ ਪੜ੍ਹ ਨਹੀਂ ਸਕੇ ਤੇ ਸੋ ਉਹਦੇ ਵਿੱਚ ਕਈ ਮੈਂ ਦੇਖ ਰਿਹਾ ਮੈਸੇजेस ਹੈਗੇ ਨੇ ਜਿਹੜੇ NDP ਨੂੰ ਸਪੋਰਟ ਕਰ ਰਹੇ ਨੇ, ਪਰ ਅਸੀਂ ਇਸ ਵੇਲੇ ਸਿਰਫ ਉਹਦੇ ਵਿੱਚ BC ਸਪੋਰਟਰਸ ਦੇ ਵੀ, BC ਕੰਜ਼ਰਵੇਟਿਵ ਸਪੋਰਟਰਸ ਦੇ ਵੀ ਮੈਸੇजेस ਹੈਗੇ ਨੇ, ਪਰ ਉਹ ਸਾਰੇ ਜਿਹੜੇ ਸਾਡੇ ਲਈ ਪੜ੍ਹਨੇ ਤੇ ਉਹਨਾਂ ਨੂੰ ਕਾਊਂਟ ਕਰਨਾ ਔਖਾ ਹੋ ਜਾਣਾ। ਸੋ ਇਸ ਕਰਕੇ ਅਸੀਂ WhatsApp ਨੂੰ ਸਾਈਡ ਤੇ ਰੱਖ ਰਹੇ ਹਾਂ, ਕਿਉਂਕਿ ਜਿਹੜੀਆਂ ਔਨ 에ਅਰ ਕਾਲਸ ਨੇ ਤੁਸੀਂ ਆਪ ਵੀ ਸੁਣੀਆਂ ਨੇ, ਸਾਰਿਆਂ ਨੇ ਸੁਣੀਆਂ ਨੇ, ਇਟਸ ਆਊਟ ਇਨ ਦ ਪਬਲਿਕ। ਸੋ ਉਹਦੇ ਕੋਈ ਨਹੀਂ ਤੇ ਸੋ ਇਸ ਵੇਲੇ 15-1 ਦੇ ਫਰਕ ਨਾਲ ਜੋ ਕਾਲਸ ਆਈਆਂ ਨੇ ਉਹਦੇ ਵਿੱਚ BC ਕੰਜ਼ਰਵੇਟਿਵ ਦੇ ਸਮਰਥਕ ਜ਼ਿਆਦਾ ਸਨ ਜੀ। ਸੋ ਵਾਸੂ ਜੀ, ਕੱਲ੍ਹ ਨੂੰ ਵੋਟਾਂ ਪੈਣੀਆਂ 8 ਵਜੇ। ਕੱਲ੍ਹ ਨੂੰ ਪੋਲਿੰਗ ਸਟੇਸ਼ਨ ਖੁੱਲ੍ਹ ਜਾਣੇ ਨੇ, ਸ਼ਾਮ 8 ਵਜੇ ਤੱਕ ਵੋਟਾਂ ਪੈਂਦੀਆਂ ਰਹਿਣਗੀਆਂ। ਅੱਜ ਵੀ ਤੁਸੀਂ 9 ਵਜੇ ਤੋਂ ਲੈ ਕੇ 5 ਵਜੇ ਵਿਚਕਾਰ ਜਿਹੜੇ ਵੀ ਹਲਕੇ ਦੇ ਵਿੱਚ ਤੁਸੀਂ ਵੋਟਰ ਹੈਗੇ ਹੋ, ਉੱਥੋਂ ਦੇ ਇਲੈਕਟੋਰਲ ਡਿਸਟ੍ਰਿਕਟ ਦਫ਼ਤਰ ਦੇ ਵਿੱਚ ਜਾ ਕੇ ਅੱਜ 9 ਤੋਂ 5 ਵਜੇ ਵਿਚਕਾਰ ਉੱਥੇ ਵੀ ਤੁਸੀਂ ਵੋਟ ਪਾ ਕੇ ਆ ਸਕਦੇ ਹੋ। ਔਨਲਾਈਨ ਜਾ ਕੇ ਚੈੱਕ ਕਰ ਲੈਣਾ ਕਿ ਤੁਹਾਡੇ ਹਲਕੇ ਦੇ ਵਿੱਚ ਇਲੈਕਟੋਰਲ ਡਿਸਟ੍ਰਿਕਟ ਆਫਿਸ, ਉਹਦਾ ਪਤਾ ਕੀ ਹੈ, ਉਹ ਕਿੱਥੇ ਹੈ। ਆਪਣੀ ID ਨਾਲ ਲੈ ਕੇ ਜਾਣਾ ਤੇ ਵੋਟ ਜ਼ਰੂਰ ਕਰਕੇ ਆਇਓ। ਜਿਹੜੇ ਇਸ਼ੂਜ਼ ਤੁਹਾਡੇ ਵਾਸਤੇ ਮਹੱਤਵਪੂਰਨ ਨੇ ਉਹਨਾਂ ਦੀ ਸਟੱਡੀ ਕਰ ਲਓ, ਕਿਹੜੀ ਪਾਰਟੀ ਨੇ ਉਸ ਬਾਰੇ ਕੀ ਕੁਝ ਆਖਿਆ ਹੈ। ਐਂਡ ਕੱਲ੍ਹ ਸ਼ਾਮੀ ਅਸੀਂ ਇੱਕ ਸਪੈਸ਼ਲ ਬ੍ਰੌਡਕਾਸਟ ਵੀ ਕਰਨੀ ਹੈ। ਬਿਲਕੁਲ। ਸੋ ਕਨੈਕਟ FM ਤੇ ਤੁਸੀਂ ਸ਼ਾਮ 7:30 ਵਜੇ ਤੋਂ ਕੱਲ੍ਹ ਤੋਂ ਸਾਡਾ ਸਪੈਸ਼ਲ ਬ੍ਰੌਡਕਾਸਟ ਸੁਣ ਸਕੋਗੇ ਤੇ ਵੋਟਾਂ ਕੱਲ੍ਹ 8 ਵਜੇ ਤੱਕ ਪੈਣੀਆਂ ਨੇ ਤੇ ਕਿਹਾ ਜਾ ਰਿਹਾ ਕਿ ਨਤੀਜੇ 1-1.5 ਘੰਟੇ ਦੇ ਅੰਦਰ ਅੰਦਰ ਆ ਜਾਣਗੇ। ਸੋ ਉਹ ਜਿਹੜਾ ਉਸ ਸਮੇਂ ਦੌਰਾਨ ਲਾਈਵ ਬ੍ਰੌਡਕਾਸਟ ਚੱਲੇਗਾ ਕਨੈਕਟ FM ਤੇ, ਤੁਸੀਂ ਸਾਡੇ ਰੇਡੀਓ ਤੇ ਸੁਣ ਸਕੋਗੇ। ਸਾਡੀ ਐਪ ਤੇ ਜਾ ਕੇ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਕਨੈਕਟ FM ਕੈਨੇਡਾ YouTube ਜਿਹੜਾ ਸਾਡਾ ਚੈਨਲ ਹੈ ਕਨੈਕਟ ਨਿਊਜ਼ ਰੂਮ, ਤੁਸੀਂ ਉੱਤੇ ਵੀ ਸਾਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਫੋਲੋ ਕਰੋ ਉਹਨੂੰ, ਉਸ ਚੈਨਲ ਨੂੰ, ਤੇ ਤੁਸੀਂ ਉਹਦੇ ਤੇ ਵੀ ਲਾਈਵ ਬ੍ਰੌਡਕਾਸਟ ਦੇਖ ਸਕੋਗੇ, ਵੀਡੀਓ ਸਟ੍ਰੀਮ ਹੋਏਗੀ। ਸੋ ਜੇ ਐਪ ਡਾਊਨਲੋਡ ਕਰਨੀ ਹੈ ਉਹ ਹੈ ਕਨੈਕਟ FM ਕੈਨੇਡਾ ਐਪ ਸਟੋਰ ਤੋਂ, ਤੇ ਜੇ ਤੁਸੀਂ YouTube ਤੇ ਚੈਨਲ ਫੋਲੋ ਕਰਨਾ ਉਹ ਹੈਗਾ ਕਨੈਕਟ ਨਿਊਜ਼ ਰੂਮ। ਉੱਥੇ ਕੱਲ੍ਹ ਵੀਡੀਓ ਲਾਈਵ ਸਟ੍ਰੀਮ ਵੀ ਅਸੀਂ ਕਰਾਂਗੇ ਜਦੋਂ ਇਲੈਕਸ਼ਨ ਦੇ ਨਤੀਜੇ ਆਉਣਗੇ। ਵਾਸੂ ਜੀ, ਇੱਕ ਦੋ ਗੱਲਾਂ ਇੱਕ ਤੇ ਸੁਣਨ ਵਾਲਿਆਂ ਨੂੰ ਦੱਸ ਦਈਏ। ਜਿਹੜਾ ਹਾਈਵੇ 1 ਤੇ ਪੋਰਟਮੈਨ ਬ੍ਰਿਜ ਤੇ ਐਕਸੀਡੈਂਟ ਹੋਇਆ, 10 ਵਹੀਕਲਸ ਦਾ ਐਕਸੀਡੈਂਟ ਹੋਇਆ, ਉਹਦੇ ਕਰਕੇ ਵੈਨਕੂਵਰ ਵਾਲੇ ਪਾਸਿਓਂ ਜਿਹੜੀ ਈਸਟ ਬਾਉਂਡ ਬੇਸਿਕਲੀ ਟ੍ਰੈਫਿਕ ਆ ਉਹ ਕਾਫੀ ਜ਼ਿਆਦਾ ਇੰਪੈਕਟ ਹੋ ਰਿਹਾ। ਸੋ ਜੇ ਤੁਸੀਂ ਐਬਟਸਫੋਰਡ ਵੱਲ ਨੂੰ ਜਾਣਾ ਸੀ ਤੇ ਤੁਸੀਂ ਵੈਨਕੂਵਰ ਬਰਨਬੀ ਵੱਲੋਂ ਆ ਰਹੇ ਹੋ, ਪੋਰਟਮੈਨ ਬ੍ਰਿਜ ਉੱਪਰ ਹੋਇਆ ਐਕਸੀਡੈਂਟ ਟ੍ਰੈਫਿਕ ਦੇ ਵਿੱਚ ਬਹੁਤ ਵੱਡੀ ਸਿਰਦਰਦੀ ਬਣਿਆ ਹੋਇਆ। ਸੋ ਰਾਹ ਬਦਲ ਲਿਓ। ਅੱਛਾ, ਤੇ ਜਿਹੜੀ ਅੱਜ ਸਾਰੀ ਗੱਲਬਾਤ ਕੀਤੀ ਹੈ ਇਲੈਕਸ਼ਨ ਬਾਰੇ, ਇਹਦਾ ਮਕਸਦ ਇੱਕੋ ਇੱਕ ਇਹ ਸੀ ਕਿ ਸਾਰਿਆਂ ਨੂੰ ਪ੍ਰੋਤਸਾਹਿਤ ਕਰਨਾ ਕਿ ਕੱਲ ਜਾ ਕੇ ਵੋਟ ਜ਼ਰੂਰ ਪਾਓ ਜੀ, ਕਿ ਇਲੈਕਸ਼ਨ ਬਾਰੇ ਗੱਲ ਹੋਏ, ਮਾਹੌਲ ਬਣੇ। ਤੇ ਜਿਨ੍ਹਾਂ ਨੇ ਮੇਬੀ ਕਈ ਸੋਚ ਰਹੇ ਹੋਣਗੇ ਯਾਰ ਵੀ ਛੱਡੋ ਵੀਕਐਂਡ ਆ, ਵੀਕਐਂਡ ਕੱਲ੍ਹ ਹੀ ਖਰਾਬ ਨਹੀਂ ਕਰਨਾ, ਆਪਣੀ ਜ਼ਿੰਮੇਦਾਰੀ ਹੈ, ਤੇ ਜ਼ਰੂਰ ਵੋਟ ਪਾਇਓ ਜਾ ਕੇ। ਤੇ ਜਿਹੜੀ ਵੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ, ਜਿਹੜਾ ਵੀ ਉਮੀਦਵਾਰ ਚੰਗਾ ਲੱਗਦਾ, ਥੋੜੀ ਰਿਸਰਚ ਕਰਕੇ ਜਾਇਓ ਤੇ ਵੋਟ ਜ਼ਰੂਰ ਪਾਇਓ ਜੀ। ਵਾਸੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਵਿਜੇ ਜੀ। ਆਲਵੇਜ਼ ਅ ਪਲੇਜ਼ਰ ਹੋਸਟਿੰਗ ਅ ਸੈਗਮੈਂਟ ਵਿਦ ਯੂ। ਅੱਜ ਤੇ ਐਕਸਟੈਂਡਡ ਸੈਗਮੈਂਟ ਹੋ ਗਿਆ। ਲਾਈਕਵਾਈਜ਼ ਵਿਜੇ ਜੀ।